ਕਿਹਾ ਸੋ ਕਰ ਕਿਹਾ ਜਿਤਵੇ ਸਰਬ ਸੰਭਾਲੇ। ਵਾਜੇ ਤੇਰੇ ਨਾਦ ਅਨੇਕ ਅਸੰਖਾਂ ਕੇਤੇ ਤੇਰੇ ਬਾਵਨ ਹਾਰੇ। ਕੇਤੇ ਤੇਰੇ ਰਾਗ ਪ੍ਰੀਸਮ ਕਹੀਐ ਕੇਤੇ ਤੇਰੇ ਗਾਵਨ ਹਾਰੇ। ਗਾਵਨ ਤੁਧਨੂੰ ਪਵਨ ਪਾਣੀ ਬੈਸੰਤਰ ਗਾਵੇ ਰਾਜਾ ਧਰਮ ਦੁਆਰੇ। ਗਾਵਨ ਤੁਧਨੂੰ ਚਿਤ ਗੁਪਤ ਲਿਖ ਜਾਣਨ ਲਿਖ ਲਿਖ ਧਰਮ ਵਿਚਾਰੇ। ਗਾਵਨ ਤੁਧਨੂੰ ਈਸ਼ਰ ਵਰਮਾ ਦੇਵੀ ਸੋਹਨ ਤੇਰੇ ਸਦਾ ਸਵਾਰੇ। ਗਾਵਨ ਤੁਧਨੂੰ ਇੰਦਰ ਇੰਦਰਾਸਣ ਬੈਠੇ ਦੇਵਤਿਆਂ ਦਾ ਨਾਲੇ। ਗਾਵਨ ਤੁਧਨੂੰ ਸਿੱਧ ਸਮਾਧੀ ਅੰਦਰ। ਗਾਵਨ ਤੁਧਨੂੰ ਸਾਧ ਵਿਚਾਰੇ। ਗਾਵਨ ਤੁਧਨੂੰ ਜਤੀ ਸਤੀ ਸੰਤੋਖੀ। ਗਾਵਨ ਤੁਧਨੂੰ ਵੀਰ ਕਰਾਰੇ। ਗਾਵਨ ਤੁਧਨੂੰ ਪੰਡਤ ਪੜਨ ਰਖੀਸੁਰ ਜੁਗ ਜੁਗ ਵੇਦਾਂ ਨਾਲੇ। ਗਾਵਨ ਤੁਧਨੂੰ ਮੋਹਣੀਆਂ ਮਨਮੋਹਨ ਸੁਰਗ ਮੱਛ ਪਿਆਲੇ। ਗਾਵਨ ਤੁਧਨੂੰ ਰਤਨੋ ਪਾਏ ਤੇਰੇ 68 ਤੀਰਥ ਨਾਲੇ। ਗਾਵਨ ਤੁਧਨੂੰ ਜੋਧ ਮਹਾਬਲ ਸੂਰਾ। ਗਾਵਨ ਤੁਧਨੂੰ ਖਾਣੀ ਚਾਰੇ। ਗਾਵਨ ਤੁਧਨੂੰ ਖੰਡ ਮੰਡਲ ਬ੍ਰਹਮੰਡਾ ਕਰ ਕਰ ਰਖੇ ਤੇਰੇ ਤਾਰੇ। ਸਹੀ ਤੁਧਨੂੰ ਗਾਵਨ ਜੋ ਤੁਧ ਭਾਵਨ ਰਤੇ ਤੇਰੇ ਭਗਤ ਰਸਾਲੇ। ਹੋਰ ਕੇਤੇ ਤੁਧਨੂੰ ਗਾਵਨ ਸੇ ਮੈਂ ਚਿਤ ਨ ਆਵਨ। ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸੱਚ। ਸਾਹਿਬ ਸਾਚਾ ਸਾਚੀ ਨਾਈ ਹੈ ਪੀ ਹੋਸੀ ਜਾਇ ਨ ਜਾਸੀ। ਰਚਨਾ ਜਿਨ ਰਚਾਈ ਰੰਗੀ ਰੰਗੀ ਭਾਂਤੀ ਕਰ ਕਾ ਜਿਨਸੀ ਮਾਇਆ ਜਨੋ ਪਾਈ। ਘਰ ਘਰ ਦੇਖੈ ਕੀਤਾ ਆਪਣਾ ਜਿਉ ਤਿਸ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ ਫਿਰ ਹੁਕਮ ਨਾ ਕਰਨਾ ਜਾਈ। ਸੋ ਪਾਤਸ਼ਾਹੋ ਸਾਂ ਪਤ ਸਾਹਿਬ ਨਾਨਕ ਰਹਿਣ ਰਜਾਈ। ਆਸਾ ਮਹੱਲਾ ਪਹਿਲਾ। ਸੁਣ ਵੱਡਾ ਆਖੈ ਸਭ ਕੋਇ ਕੀ ਵੱਡ ਵੱਡਾ ਡਿਠਾ ਹੋਏ। ਕੀਮਤ ਪਾਏ ਨਾ ਕਹਿਆ ਜਾਏ ਕਹਿਣੇ ਵਾਲੇ ਤੇਰੇ ਰੇ ਸਮਾਏ। ਵੱਡੇ ਮੇਰੇ ਸਾਹਿਬਾ ਗੈਰ ਗੰਭੀਰਾ ਗੁਣੀ ਗਹੀਰਾ ਕੋਈ ਨਾ ਜਾਣੈ। ਤੇਰਾ ਕੀਤਾ ਕੇਵੜ ਚੀਰਾ ਰਹਾਉ। ਸਭ ਸੁਰਤੀ ਮਿਲ ਸੁਰਤ ਕਮਾਈ। ਸਭ ਕੀਮਤ ਮਿਲ ਕੀਮਤ ਪਾਈ। ਗਿਆਨੀ ਧਿਆਨੀ ਗੁਰ ਗੁਰ ਹਾਈ ਕਹਿਣ ਨਾ ਜਾਈ ਤੇਰੀ ਤਿਲ ਵਡਿਆਈ। ਸਭ ਸਤ ਸਭ ਤਪ ਸਭ ਚੰਗਿਆਈਆਂ ਸਿੱਧਾਂ ਪੁਰਖਾਂ ਕੀਆਂ ਵਡਿਆਈਆਂ। ਤੁਧ ਬਿਨ ਸਿੱਧੀ ਕਿਨੈ ਨਾ ਪਾਈਆਂ। ਕਰਮ ਮਿਲੈ ਨਾ ਠਾਕਰ ਹਾਈਆਂ। ਆਖਣ ਵਾਲਾ ਕਿਆ ਵਿਚਾਰਾ ਸਿਫਤੀ ਪਰੇ ਤੇਰੇ ਭੰਡਾਰਾ। ਜਿਸ ਤੂੰ ਦੇਹ ਤਿਸੈ ਕਿਆ ਚਾਰਾ। ਨਾਨਕ ਸੱਚ ਸਵਾਰਨ ਹਾਰਾ। ਆਸਾ ਮਹੱਲਾ ਪਹਿਲਾ। ਆਖਾਂ ਜੀਵਾਂ ਵਿਸਰੈ ਮਰ ਜਾਓ। ਆਖਣੇ ਔਖਾ ਸਾਚਾ ਨਾਉ। ਸਾਚੇ ਨਾਮ ਕੀ ਲਾਗੈ ਭੂਖ। ਉਤ ਭੂਖੈ ਖਾਏ ਚਲੀਐ ਦੂਖ। ਸੋ ਕਿਉ ਵਿਸਰੈ ਮੇਰੀ ਮਾਏ। ਸਾਚਾ ਸਾਹਿਬ ਸਾਚਾ ਨਾ ਰਹਾਉ। ਸਾਚੇ ਨਾਮ ਕੀ ਤਲ ਵਡਿਆਈ। ਆਖ ਤੱਕੇ ਕੀਮਤ ਨਹੀਂ ਪਾਈ। ਜੇ ਸਭ ਮਿਲ ਕੇ ਆਖਣ ਪਾਹੇ। ਵੱਡਾ ਨਾ ਹੋਵੇ ਘਾਟ ਨਾ ਜਾਏ। ਨਾ ਹੋ ਮਰੈ ਨਾ ਹੋਵੇ ਸੋਗ। ਦਿੰਦਾ ਰਹਿ ਨਾ ਚੂਕੈ ਭੋਗ। ਗੁਣ ਇਹੋ ਹੋਰ ਨਾਹੀ ਕੋਇ। ਨਾ ਕੋਹੂ ਨਾ ਕੋ ਹੋਏ। ਜੇ ਵਡ ਆਪ ਤੇ ਵਡ ਤੇਰੀ ਦਾਤ। ਜਿਨ ਦਿਨ ਕਰਕੇ ਕੀਤੀ ਰਾਤ। ਕਸਮ ਵਿਸਾਰੇ ਤੇ ਕਮਜਾਤ। ਨਾਨਕ ਨਾਵੇ ਵਾਜ ਸਨਾਤ। ਰਾਗ ਗੁਜਰੀ ਮਹਲਾ ਚੌਥਾ। ਹਰ ਕੇ ਜਨ ਸਤਿਗੁਰ ਸਤਿਪੁਰਖਾ ਬਿਨੋ ਕਰੋ ਗੁਰ ਪਾਸ। ਹਮ ਕੀਰੇ ਕਿਰਮ ਸਤਿਗੁਰ ਸਰਨਾਈ ਕਰ ਦਇਆ ਨਾਮ ਪ੍ਰਗਾਸ। ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾਮ ਪ੍ਰਗਾਸ। ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ। ਹਰ ਕੀਤ ਹਮਰੀ ਰਹਿ ਰਾਸ ਰਹਾਉ। ਹਰ ਜਨ ਕੇ ਵਡ ਭਾਗ ਵਡੇਰੇ। ਜਿਨ ਹਰ ਹਰ ਸਰਦਾ ਹਰ ਪਿਆਸ। ਹਰ ਹਰ ਨਾਮ ਮਿਲੈ ਤ੍ਰਿਪਤਾ ਸੇ ਮਿਲ ਸੰਗਤ ਗੁਣ ਪ੍ਰਗਾਸ। ਜਿਨ ਹਰ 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 ਰਸ ਨਾਮ ਨਾ ਪਾਇਆ ਤੇ ਭਾਗਹੀਣ ਜਮ ਪਾਸ। ਜੋ ਸਤਿਗੁਰ ਸਰਣ ਸੰਗਤ ਨਹੀਂ ਆਏ ਤ੍ਰਿਗ ਜੀਵੇ ਤ੍ਰਿਗ ਜੀਵਾਸ। ਜਿਨ ਹਰ ਜਨ ਸਤਿਗੁਰ ਸੰਗਤ ਪਾਈ ਤਿਨ ਤੁਰ ਮਸਤਕ ਲਿਖਿਆ ਲਿਖਾਸ। ਧੰਨ ਧੰਨ ਸਤ ਸੰਗਤ ਜਿ ਤਰਸ ਪਾਇਆ ਮਿਲ ਜਨ ਨਾਨਕ ਨਾਮ ਪ੍ਰਗਾਸ। ਰਾਗ ਗੁਜਰੀ ਮਹੱਲਾ ਪੰਜਵਾਂ। ਕਾਹੇ ਰੇ ਮਨ ਚਿਤ ਵੇ ਉਦਮ ਜਾ ਹਰ ਹਰ ਜੀਉ ਭਰਿਆ। ਸੈਲ ਪੱਥਰ ਮੈਂ ਜੰਤੂ ਪਾਏ ਤਾ ਕਰ ਜਿਕ ਆਗੈ ਕਰ ਧਰਿਆ। ਮੇਰੇ ਮਾਧੋ ਜੀ ਸਤਸੰਗਤ ਮਿਲ ਸੁਤਰਿਆ। ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਸ਼ਟ ਹਰਿਆ ਰਹਾਉ। ਜਨਨ ਪਿਤਾ ਲੋਕ ਸੁਤਵਨਿਤਾ ਕੋਈ ਨ ਕਿਸ ਕੀ ਧਰਿਆ। ਸਿਰ ਸਿਰ ਰਿਜਕ ਸੰਭਾਏ ਠਾਕੁਰ ਕਾਏ ਮਨ ਭਉ ਕਰਿਆ। ਊਡੇ ਊਡ ਆਵੈ ਸੈ ਕੋ ਸਾਂਤ ਪਾਛੈ ਵਚਰੇ ਛਰਿਆ। ਤਿਨ ਕਵਣ ਖੁਲਾਵੈ ਕਵਣ ਚੁਗਾਵੈ ਮਨ ਮੈਂ ਸਿਮਰਨ ਕਰਿਆ। ਸਭ ਨਿਦਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ। ਜਨ ਨਾਨਕ ਬਲ ਬਲ ਸਦਵਲ ਜਾਈਐ ਤੇਰਾ ਅੰਤ ਨਾ ਪਾਰਾ ਵਰਿਆ। ਰਾਗ ਆਸਾ ਮਹੱਲਾ ਚੌਥਾ। ਸੋ ਪੁਰਖ ਏਕੋ ਓੰਕਾਰ ਸਤਿਗੁਰ ਪ੍ਰਸਾਦ। ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ। ਹਰ ਅਗਮਾ ਅਗਮ ਪਾਰਾ। ਸਭ ਧਿਆਵੇ ਸਭ ਧਿਆਵੇ ਤੂੰ ਜੀ ਹਰ ਸੱਚੇ ਸਿਰਜਣਹਾਰਾ। ਸਭ ਜੀ ਤੁਮਾਰੇ ਜੀ ਤੂੰ ਜੀਆਂ ਕਾ ਦਾਤਾਰਾ। ਹਰ ਧਿਆਵੋ ਸੰਤੋ ਜੀ ਸਭ ਦੁਖ ਵਿਸਾਰਨ ਹਾਰਾ। ਹਰਾ ਪੇ ਠਾਕੁਰ ਹਰਾ ਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ।
ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ। ਹਰੇ ਕੋ ਪੁਰਖ ਸਮਾਣਾ, ਇੱਕ ਦਾਤੇ ਇੱਕ ਭਿਖਾਰੀ ਜੀ, ਸਭ ਤੇਰੇ ਚੋਜ ਵਿਡਾਣਾ। ਤੂੰ ਆਪੇ ਦਾਤਾ ਆਪੇ ਭੁਗਤਾ ਜੀ, ਹਉ ਤੁਧ ਬਿਨ ਅਵਰ ਨ ਜਾਣਾ। ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕਿਆ ਗੁਣ ਆਖ ਵਖਾਣਾ। ਜੋ ਸੇਵੇ ਤੁਧ ਜੀ, ਜਨ ਨਾਨਕ ਤਨ ਕੁਰਬਾਨਾ। ਹਰ ਤੇ ਆਵੇ ਤੁਧ ਜੀ, ਸੇ ਜਨ ਜੁਗ ਮੈਂ ਸੁਖ ਵਾਸੀ। ਸੇ ਮੁਕਤ ਭਏ ਜਿਨ ਹਰ ਧਿਆਇਆ ਜੀ, ਤੈਨ ਟੂਟੀ ਜਮ ਕੀ ਫਾਸੀ। ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਪਉ ਸਭ ਗਵਾਸੀ। ਜਿਨ ਸੇਵਿਆ ਮੇਰਾ ਹਰ ਜੀ, ਤੇ ਹਰ ਹਰ ਰੂਪ ਸਮਾਸੀ। ਸੇ ਤਨ ਜਿਨਾ ਧਿਆਇਆ ਜੀ, ਜਨ ਨਾਨਕ ਤਿਨ ਬਲ ਜਾਸੀ। ਤੇਰੀ ਭਗਤ ਭੰਡਾਰ ਜੀ, ਪਰੇ ਬੇਅੰਤ ਬੇਅੰਤਾ। ਤੇਰੇ ਭਗਤ ਸਲਾਹਨ ਤੁਧ ਜੀ, ਹਰਿ ਅਨਕ ਅਨੇਕ ਅਨੰਤਾ। ਤੇਰੀ ਅਨਕ ਕਰਹਿ ਹਰ ਪੂਜਾ ਜੀ, ਤਬ ਤਾਪੇ ਜਪਹਿ ਬੇਅੰਤਾ। ਤੇਰੇ ਅਨੇਕ ਪੜੇ ਬਹੁ ਸਿਮਰਤ ਸਾਸਤ ਜੀ, ਕਰ ਕਿਰਿਆ ਖਟ ਕਰਮ ਕਰੰਤਾ। ਸੇ ਭਗਤ ਭਲੇ ਜਨ ਨਾਨਕ ਜੀ, ਜੋ ਭਾਵੇ ਮੇਰੇ ਹਰ ਭਗਵੰਤਾ। ਤੂੰ ਆਦਿ ਪੁਰਖ ਪਰੰਪਰ ਕਰਤਾ ਜੀ, ਤੁਝੇ ਵਡਾਵਰ ਨਾ ਕੋਈ। ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ, ਤੂੰ ਨੇ ਚਲ ਕਰਤਾ ਸੋਈ। ਤੁਦੇ ਆਪੇ ਭਾਵੈ ਸੋਈ ਵਰਤੈ ਜੀ, ਤੂੰ ਆਪੇ ਕਰਹਿ ਸੋ ਹੋਈ। ਤੁਦੇ ਆਪੇ ਸਿਰਜ ਸਭ ਉਪਾਈ ਜੀ, ਤੁਦੇ ਆਪੇ ਸਿਰਜ ਸਭ ਗੋਈ। ਜਨ ਨਾਨਕ ਗੁਣ ਗਾਵੇ ਕਰਤੇ ਕੇ ਜੀ, ਜੋ ਸਭ ਸਹਿ ਕਾ ਜਾਣੋਈ। ਆਸਾ ਮਹੱਲਾ ਚੌਥਾ। ਤੂੰ ਕਰਤਾ ਸਚਿਆਰ ਮਹਿੰਡਾ ਸਾਈ, ਜੋ ਤੂੰ ਪਾਵੈ ਸੋਈ ਥੀਸੀ। ਜੋ ਤੂੰ ਦੇ ਸੋਈ ਹੋਂ ਪਾਈ ਰਾਉ। ਸਭ ਤੇਰੀ ਤੂੰ ਸਭਨੀ ਧਿਆਇਆ, ਜਿਸਨੂੰ ਕਿਰਪਾ ਕਰਹਿ ਤਿਨ ਨਾਮ ਰਤਨ ਪਾਇਆ। ਗੁਰਮੁਖ ਲਾਦਾ ਮਨ ਮੁਖ ਗਵਾਇਆ, ਤੁਧ ਆਪ ਵਿਛੋੜਿਆ ਆਪ ਮਿਲਾਇਆ। ਤੂੰ ਦਰਿਆਉ ਸਭ ਤੁਝ ਹੀ ਮਾਹੇ, ਤੁਝ ਬਿਨ ਦੂਜਾ ਕੋਈ ਨਾਹੇ ਜੀ। ਅਜੰਤ ਸਭ ਤੇਰਾ ਖੇਲ, ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ। ਜਿਸਨੂੰ ਤੂੰ ਜਾਣਾ ਇਹ ਸੋਈ ਜਨ ਜਾਣੈ, ਹਰ ਗੁਣ ਸਾਰੀ ਆਖ ਵਖਾਣੈ। ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਸਹਿਜੇ ਹੀ ਹਰ ਨਾਮ ਸਮਾਇਆ। ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ, ਤੁਧ ਬਿਨ ਦੂਜਾ ਔਰ ਨਾ ਕੋਏ। ਤੂੰ ਕਰ ਕਰ ਵੇਖੇ ਜਾਣੇ ਸੋਏ, ਜਨ ਨਾਨਕ ਗੁਰਮੁਖ ਪ੍ਰਗਟ ਹੋਏ। ਆਸਾ ਮਹੱਲਾ ਪਹਿਲਾ। ਤਿਤ ਸਰਵਰੜੈ ਪਹਿਲੇ ਨਿਵਾਸਾ, ਪਾਣੀ ਪਾਗਤ ਨੇ ਕੀਆ ਪੰਕਜ ਮੋਹ। ਪਗ ਨਹੀਂ ਚਾਲੈ ਹਮ ਦੇਖਾਂ ਤਹਿ ਡੁਬੀਅਲੇ, ਮਨ ਏਕ ਨਾ ਚੇਤ ਸਮੂੜ ਮਨਾ। ਹਰ ਵਿਸਰਤ ਤੇਰੇ ਗੁਣ ਗਲਿਆ ਰਹਾਉ, ਨਾਹੋ ਜਤੀ ਸਤੀ ਨੀ ਪੜਿਆ। ਮੂਰਖ ਮੁਗਦਾ ਜਨਮ ਪਿਆ, ਪ੍ਰਣਵਤ ਨਾਨਕ ਤਿਨ ਕੀ ਸਰਣਾ। ਜਿਨ ਤੂੰ ਨਾਹੀ ਵਿਸਰਿਆ। ਆਸਾ ਮਹੱਲਾ ਪੰਜਵਾ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਹੈ ਤੇਰੀ ਵਰੀਆ। ਹਵਰ ਕਾਜ ਤੇਰਾ ਕਿਤੇ ਨਾ ਕਾਮ, ਮਿਲ ਸਾ ਸੰਗਤ ਭਜ ਕੇਵਲ ਨਾਮ। ਸਰੰਜਾਮ ਲਾਗ ਪਵ ਜਲ ਤਰਨ ਕੈ, ਜਨਮ ਬਿਰਥਾ ਜਾਤ ਰੰਗ ਮਾਇਆ ਕਰ ਹਾਉ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸਰਨ ਪਰੇ ਕੀ ਰਾਖੋ। ਸਰਮਾ ਪਾਤਸ਼ਾਹੀ ਦਸਵੀਂ ਕਬੀ ਬਾਚ। ਬੇਨਤੀ ਚੌਪਈ। ਹਮਰੀ ਕੁਰੂ ਹਾਥ ਦੇ ਰੱਛਾ, ਪੂਰਨ ਹੋਏ ਚਿਤ ਕੀ ਇੱਛਾ। ਤਬ ਚਰਨਨ ਮਨ ਰਹਿ ਹਮਾਰਾ, ਆਪਣਾ ਜਾਨ ਕੁਰੂ ਪ੍ਰਤਪਾਰਾ। ਹਮਰੇ ਦੁਸ਼ਟ ਸਵੈ ਤੁਮ ਕਾਵੋ, ਆਪ ਹਾਥ ਦੇ ਮੋਹਿ ਬਚਾਵੋ। ਸੁਖੀ ਵਸੈ ਮੋਰੂ ਪਰਿਵਾਰਾ, ਸੇਵਕ ਸਿਖ ਸਵੈ ਕਰਤਾਰਾ। ਮੋਰ ਅੱਛਾ ਨਿਜ ਕਰਦੈ ਕਰੀਐ, ਸਭ ਵੈਰਨ ਕੋ ਆਸੰਗਰੀਐ। ਪੂਰਨ ਹੋਏ ਹਮਾਰੀ ਆਸਾ, ਤੁਰ ਭਜਨ ਕੀ ਰਹਿ ਪਿਆਸਾ। ਤੁਮੇ ਛਾੜ ਕੋਈ ਅਵਰ ਨ ਧਿਆਉ, ਜੋ ਵਰ ਚਾਹੋ ਸੋ ਤੁਮ ਤੇ ਪਾਉ। ਸੇਵਕ ਸਿਖ ਹਮਾਰੇ ਤਾਰੀਐ ਹੈ, ਚੁਨ ਚੁਨ ਸਤਰ ਹਮਾਰੇ ਮਾਰੀਐ ਹੈ। ਆਪ ਹਾਥ ਮੁਝੇ ਵਰੀਐ, ਮਰਨ ਕਾਲ ਕਾ ਤਰਾਸ ਨਿਵਰੀਐ। ਹੂ ਜੋ ਸਦਾ ਹਮਾਰੇ ਪੱਛਾ, ਸ੍ਰੀ ਤੂਜੂ ਕਰਿਓ ਰੱਛਾ। ਰਾਖ ਲਿਓ ਮੋਹਿ ਰਾਖਨ ਹਾਰੇ, ਸਾਹਿਬ ਸੰਤ ਸਹਾਈ ਪਿਆਰੇ। ਦੀਨਵੰਦ ਦੁਸ਼ਟਨ ਕੇ ਹੰਤਾ, ਤੁਮਹੁ ਪੁਰੀ ਚਤੁਰਦਸ ਕੰਤਾ। ਕਾਲ ਪਾਏ ਬ੍ਰਹਮਾ ਬਵਤਰਾ, ਕਾਲ ਪਾਏ ਸਿਵਜੂ ਅਵਤਰਾ। ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸਾ। ਜਵਨ ਕਾਲ ਜੋਗੀ ਸਿਵ ਕੀਓ, ਬੇਦ ਰਾਜ ਬ੍ਰਹਮਾ ਜੂ ਥੀਓ। ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹੇ ਹਮਾਰਾ। ਜਵਨ ਕਾਲ ਸਭ ਜਗਤ ਬਨਾਇਓ, ਦੇਵ ਦੈਂਤ ਜਛਨ ਉਪਜਾਇਓ। ਆਦ ਅੰਤ ਇਕੈ ਅਵਤਾਰਾ, ਸੋਈ ਗੁਰੂ ਸਮਝੋ ਹਮਾਰਾ।
नमस्कार तिसी को हमारी सगल प्रजा जिन्हें आप सवारी सेवकन को सब गुण सुख दियो सतरन को पलमो वध कियो घट घट के अंतर की जानत भले बुरे की पीर पहचानत चीटी ते कुंचर सथूला सफर कृपा दृष्ट कर भूला संतन दुख पाए ते दुखी सुख पाए साधन के सुखी एक एक की पीर पहचानै कट कट के पाट पट की जानै जब उद करख करा कर तारा प्रजा तरत तब देह पारा जब वह करख कर तो हो कब हूँ तुम मैं मिलत दे तर सब हूँ जेते वदन शीर्ष अवतारै आप अपनी बूझ उचारै तुम सभी तेरे निरालम जानत वेद भेद हरियालम निरंकार निर्विकार निर्लंब आद नील नाद संभ ताका मूढ़ उचारत भेदा जाको भेव न पावत वेदा ताको कर पाहन अनुमानत महामूढ़ काछ भेद न जानत महादेव को कहत सदा सेव निरंकार का चींत न भेव आप अपनी बुद्ध है जेती बरनत बिन बिन तोय तेती तुमरा लख न जाय पसारा के विद सजा प्रथम संसारा एक रूप अनूप स्वरूपा रंग भयो राव कई पूपा अंडज जीरज से तज कीनी उदभुज खान बहुर रच दीनी कहूँ फूल राजा हवै बैठा कहूँ सिमट प्यो शंकर कैठा सिगरी सृट दिखाए चंबव आद जुगाद स्वरूप स्वयंभव अब रक्षा मेरी तुम करो सिख उबार असिख संगरो दुष्ट जिते उठवा तुत पाता सगल मलेच्छ करो रण काता जी अस्तुज तव सरनी परे तिनके दुष्ट दुख तव मरे पुरग जवन पग परे तिहारे तिनके तुम संकट सब टारे जो कल को एक बार ते है ताके काल निकट न है रक्षा होए तय सब काला दुष्ट रिट तत काला कृपा दृष्ट तन जाय न हर हो ताके ताव तनक मोहर हो रिद सिद्ध कर्मो सब होई दुष्ट चाह चवस कह न कोई एक बार जंतु मैं संवारा काल फांते ताए वारा जिन नर नाम त्यारो कहा दर्द दुष्ट दोख तिरहा खड़ग केत मैं शरण तिहारी आप हाथ दे लेहु बारी सर्व ठौर मोह सहाई दुष्ट दोख ते लेहो बचाई सोया पाए गए जाते तुमरे तब ते कौआ तेरे नहीं आने ओ राम रहीम पुराण कुरान अनेक कहमत एक न मान्यो सिमृत शास्त्र वेद सब बहु भेद कह हम एक न जान्यो श्री सपान कृपा तुमरी कर मैं ना कहयो सब तोए बखान्यो दोहरा सगल द्वार को छाड़ के गह्यो तुहारो द्वार बाहें गहे की लाज अस गोविंद दास तुहार राम कली महला तीजा आनंद को ओंकार सतगुर प्रसार आनंद पया मेरी माए सतगुरु मैं पाया सतगुर तां पाया सहज सेती मन वजियां वाधाइयां राग रतन परवार परियां शब्द गावण आईयां शब्दों तां गावो हरि केरा मन जिन्नी वसाया कहे नानक आनंद होआ सतगुरु मैं पाया ए मन मेरेया तू सदा रहो हर नाल रहो तू मन मेरे दुख सब विसारना अंगीकारो करे तेरा कार्य सब सवारना सबना गल्लां समरथ स्वामी सो क्यों मन विसारे कह नानक मन मेरे सदा रहो हर नाले साचे साहिबा क्या नहीं करते रह करता तेरा सब किछ है जिदे सो पावे सदा सिफत सलाह तेरी नाम मन वसावे नाम जिनके मन वसया वाजे शब्द कनेरे कह नानक सच्चे साहिब क्या नहीं करते रह साचा नाम मेरा आधारो साच नाम आधार मेरा जिन भुखा सब गवाइयां कर शांत सुख मनाए वसया जिन इच्छा सब हो जाइयां सदा कुर्बान कीता गुरु बिटो हो जिदियां वड्याइयां कह नानक सुनो संतो सब तरो प्यारो साचा नाम मेरा आधारो वाजे पंच शब्द तित कर सपागै कर सपागै शब्द वाजे कला जित कर धारिया पंच दूत तुद वस कीते काल कंटक मारिया तुर कर्म पाया तुद जिनको से नाम हर कै लागे कह नानक तै सुख होआ तित कर अनहद वाजे अनंद सुन हो वड भागियो हो सगल मनोरथ पूरे पार ब्रह्म प्रभ पाया उतरे सगल वसूरे दुख रोग संताप उतरे सुनी सची बाणी संत साजन भय सरसे पूरे गुर ते जानी सुनते पुनीत कहते पवित सतगुर रहया भरपूरे बिनवंत नानक गुर चरण लागे वाजे अनहर तूरे मुंदावणी महला पंजवा
थाल विच तिन वरतु पयो, सतसंतोख विचारो, अमृत नाम ठाकुर का पयो। जिसका सब सदारो, जे को खावै जे को पुंचै, तिसका होय उधारो। यह वस्त तजी न जाई, नित नित रकुर धारो। तम संसार चरण लग तरियै, सब नानक ब्रह्म प्रसारो। सलोक महला पंजवा, तेरा कीता जातो नाही, मैनो जोग की तोई। मैं निर्गुण यारे को गुण नाही, आपे तरस प्योई। तरस प्या मेहरामत होई, सतगुर सज्जन मिलया। नानक नाम मिलै तां जीवा, तन मन धीवै हरिया। पौड़ी। तिथै तू समरथ, जिथै कोय नाहे। उतै तेरी रख, अग्नि उदर माहे। सुन कै जम के दूत, नाए तेरै छड़ जाए। भौजल विकम सगाहु, गुर सबदी पर पाहे। जिनको लगी प्यास, अमृत से खाहे। कल मैं हो पुन, गुण गोबिंद गाहे। सब सैनो कृपा समाले साहे साहे। बिरथा कोई न जाए, जे आवे तुद आहे। सलोक महला पंजवा, अंतर गुर राधना, जेबा जप गुर नाम। नेत्री सतगुर पेखना, श्रवणी सुनना गुर नाम। सतगुर से तीरत्या, दरगह पईए ठाऊ। कहो नानक किरपा करे, जिनो एह वत दे। जग मह उत्तम कांडिय है, बिरले केई के। महला पंजवा, रखे रखन हार, आप वारयन गुर की पैरी पाए। काज सवारन हुआ आप दयाल, मन हो न विसारयन। साध जिना कै संग, भौजल तार्यन। साकत निनक दुष्ट, खिनमाय विदार्यन। तिस साहिब की टेक, नानक मनै माहे। जिस सिमरत सुख होए, सगले दुख जाहे। तिस साहिब की टेक, नानक मनै माहे। जिस सिमरत सुख होए, सगले दुख जाहे। वाहिगुरु जी का खालसा, वाहिगुरु जी की फतेह। सो इस वेले संध्या का दीवान कीर्तन प्रारंभ होने लगे है। सो संगतों नूं बेनती है, जो लंगर हाल ਜਾਂ ਹੋਰ ਇਸ ਕਿਸੇ ਵੀ ਥਾਂ 'ਤੇ ਇੱਧਰ ਉੱਧਰ ਫਰੀ ਟਾਈਮ ਜਾਂ ਫਰੀ ਟਾਈਮ ਨੂੰ ਪਾਸ ਕਰਦੇ। ਸੋ ਬੇਨਤੀ ਹੈ ਕਿ ਸੈਕੰਡ ਫਲੋਰ 'ਤੇ ਨਵੀਂ ਬਿਲਡਿੰਗ ਹੈ, ਜਿੱਥੇ ਦੀਵਾਨ ਹਾਲ ਦੇ ਵਿੱਚ ਗੁਰੂ ਮਹਾਰਾਜ ਦਾ ਪ੍ਰਕਾਸ਼ ਕੀਤਾ ਗਿਆ ਹੈ। ਦੀਵਾਨ ਦੀ ਪ੍ਰਾਰੰਭਤਾ ਸੋਧਾ ਰਹਿ ਰਸ ਦੇ ਪਾਠ ਤੋਂ ਹੋ ਚੁੱਕੀ ਹੈ। ਸੋ ਇਸ ਵੇਲੇ ਕੀਰਤਨ ਸ਼ੁਰੂ ਹੋਣ ਜਾ ਰਿਹਾ। ਸੰਗਤਾਂ ਨੂੰ ਬੇਨਤੀ ਹੈ ਅਤੇ ਜਲਦੀ ਤੋਂ ਜਲਦੀ ਜਿੰਨਾ ਵੀ ਹੋ ਸਕੇ ਗੁਰੂ ਦਰਬਾਰ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਵਾਹਿਗੁਰੂ ਮੈਂ ਗਰੀਬ ਸੱਚ ਟੇਕ ਤੂੰ सच टेक तू मेरे सतगुर पूरे। देख तुम्हारा दर्शनो
ਮੇਰਾ ਮਨ ਧੀਰੇ। ਸੁਣੀ ਅਰਦਾਸ ਸੁਆਮੀ ਮੇਰਾ, ਸਰਬ ਕਲਾ ਬਣ ਆਈ। ਸਰਬ ਕਲਾ ਬਣ ਆਈ। ਪ੍ਰਗਟ ਪਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਗੁਰੂ ਨਾਨਕ ਕੀ ਵਡਿਆਈ। ਗੁਰੂ ਨਾਨਕ ਕੀ ਵਡਿਆਈ। ਗੁਰੂ ਨਾਨਕ ਕੀ ਵਡਿਆਈ। ਚੜਿਆ ਸੋਧਣ ਧਰਤ ਲੁਕਾਈ। ਚੜਿਆ ਸੋਧਣ ਧਰਤ ਲੁਕਾਈ। ਚੜਿਆ ਸੋਧਣ ਧਰਤ ਲੁਕਾਈ। ਚੜਿਆ ਚੜਿਆ ਸੋਧਣ ਧਰਤ ਲੁਕਾਈ। ਪਹਿਲਾਂ ਬਾਬੇ ਪਾਇਆ ਬਖਸ਼ਦਰ, ਪਿੱਛੋਂ ਦੇ ਫਿਰ ਕਾਲ ਕਮਾਈ। ਰੇਤ ਅਕ ਆਹਾਰ ਕਰ ਰੋੜਾ, ਕੀ ਗੁਰ ਕਰੀ ਬਿਛਾਈ। ਰੇਤ ਅਕ ਆਹਾਰ ਕਰ ਰੋੜਾ, ਕੀ ਗੁਰ ਕਰੀ ਬਿਛਾਈ। ਰੋੜਾ ਕੀ ਗੁਰ ਕਰੀ ਬਿਛਾਈ। ਰੋੜਾ ਕੀ ਗੁਰ ਕਰੀ ਬਿਛਾਈ। ਚੜਿਆ ਸੋਧਣ ਧਰਤ ਲੁਕਾਈ। ਚੜਿਆ ਸੋਧਣ ਧਰਤ ਲੁਕਾਈ। ਚੜਿਆ ਸੋਧਣ ਧਰਤ ਲੁਕਾਈ। ਭਾਰੀ ਕਰੀ ਤਪੱਸਿਆ, ਵੱਡੇ ਭਾਗ ਹਰ ਸਿਉ ਬਣ ਆਈ। ਬਾਬਾ ਪੈਂਦਾ ਸੱਚ ਖੰਡ ਨੌ ਨਿਧ, ਨਾਮ ਗਰੀਬੀ ਪਾਈ। ਬਾਬਾ ਪੈਦਾ ਸੱਚ ਖੰਡ ਨੌ ਨਿਧ, ਨਾਮ ਗਰੀਬੀ ਪਾਈ। ਨੌ ਨਿਧ ਨਾਮ ਗਰੀਬੀ ਪਾਈ। ਨੌ ਨਿਧ ਨਾਮ ਗਰੀਬੀ ਪਾਈ। ਚੜਿਆ
ਸੋਧਣ ਧਰਤ ਲੁਕਾਈ ਚੜਿਆ, ਸੋਧਣ ਧਰਤ ਲੁਕਾਈ ਚੜਿਆ, ਸੋਧਣ ਧਰਤ ਲੁਕਾਈ। ਬਾਬਾ ਦੇਖੈ ਧਿਆਨ ਧਰ ਜਲਦੀ, ਸਭ ਪ੍ਰਿਥਵੀ ਦਿਸ ਆਈ। ਵਾਜੋ ਗੁਰੂ ਗੁਬਾਰ ਹੈ, ਕਰਦੀ ਸੂਣੀ ਲੁਕਾਈ। ਵਾਜੋ ਗੁਰੂ ਗੁਬਾਰ ਹੈ, ਕਰਦੀ ਸਭ ਸੂਣੀ ਲੁਕਾਈ ਹੈ, ਕਰਦੀ ਸੂਣੀ ਲੁਕਾਈ ਹੈ, ਕਰਦੀ ਸੂਣੀ ਲੁਕਾਈ ਚੜਿਆ, ਸੋਧਣ ਧਰਤ ਲੁਕਾਈ ਚੜਿਆ, ਸੋਧਣ ਧਰਤ ਲੁਕਾਈ ਚੜਿਆ, ਸੋਧਣ ਧਰਤ ਲੁਕਾਈ। ਬਾਬੇ ਭੇਖ ਬਣਾਇਆ ਉਦਾਸੀ, ਕੀ ਰੀਤ ਚਲਾਈ। ਬਾਬੇ ਭੇਖ ਬਣਾਇਆ ਉਦਾਸੀ, ਉਦਾਸੀ ਕੀ ਰੀਤ ਚਲਾਈ, ਉਦਾਸੀ ਕੀ ਰੀਤ ਚਲਾਈ ਚੜਿਆ, ਸੋਧਣ ਧਰਤ ਲੁਕਾਈ ਚੜਿਆ, ਸੋਧਣ ਧਰਤ ਲੁਕਾਈ ਚੜਿਆ, ਸੋਧਣ ਧਰਤ ਚੜਿਆ, ਸੋਧਣ ਧਰਤ ਲੁਕਾਈ ਚੜਿਆ, ਸੋਧਣ ਧਰਤ ਲੁਕਾਈ। ऐसा जोगी बड़ भागी भेट,
ऐसा जोगी बड़ भागी भेटै। ऐसा जोगी बड़ भागी भेटै। ऐसा जोगी बड़ भागी भेटै। माया के बंधन काटै। माया के बंधन काटै। ऐसा जोगी बड़ भागी भेटै। ऐसा जोगी बड़ भागी भेटै। जोग जुगत सुन आयो गुर ते। मोको सतगुर शब्द बुझायो। नौ खंड पृथ्वी इस तन में रवे। निमख निमख नमस्कारा। दीखिया गुर की मुद्रा कानी। दृढ़ो एक निरंकारा। दृढ़ो एक निरंकारा। दृढ़ो एक निरंकारा। ऐसा जोगी बड़ भागी भेटै। ऐसा जोगी बड़ भागी भेटै। माया के बंधन काटै। माया के बंधन काटै। ऐसा जोगी बड़ भागी भेटै। ऐसा जोगी बड़ भागी भेटै। पंच चेले मिल पे कतरा। एक सिकै वस की। 10 बैरागन आज्ञाकारी। तब निर्मल जोगी थी। तब निर्मल जोगी थी। तब निर्मल जोगी थी। ऐसा जोगी
भागी भेटै। ऐसा जोगी बड़ भागी भेटै। माया के बंधन काटै। माया के बंधन काटै। ऐसा जोगी बड़ भागी भेटै। ऐसा जोगी बड़ भागी भेटै। परम जराए चराई बेभूता पंथ एक कर पेखिया। सहज सुख सो कीनी भुगता सो ठाकुर मस्तक लिखिया। जह पाओ नहीं तह आसन बाध्यो सिंगी अनहत बानी। तत विचार डंडा कर रख्यो जुगत नाम मन पानी। सेवा पूज करो तिस मूरत की। नानक तिस पग चाटै। सेवा पूज करो तिस मूरत की। नानक तिस पग चाटै। नानक तिस पग चाटै। नानक तिस पग चाटै। ऐसा जोगी बड़ भागी भेटै। ऐसा जोगी बड़ भागी भेटै। माया के बंधन काटै। माया के बंधन काटै। ऐसा जोगी बड़ भागी भेटै। ऐसा जोगी बड़ भागी भेटै। परम सत्कारयोग सतगुਰਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਆਪ ਜਿੰਨੀ ਵੀ ਸੰਗਤ ਸਵਾਈਮਾਨ ਹੋਏ ਹੋ, ਸੋ ਜ਼ਿਆਦਾ ਗਿਣਤੀ ਸੰਗਤ ਜੋ ਹੈ ਬੀਬੀਆਂ ਮਾਵਾਂ ਭੈਣਾਂ ਦੀ ਹੈ। ਇਸੇ ਕਰਕੇ ਮੈਂ ਇੱਕ ਬਚਨ ਦੀ ਸਾਂਝ ਤੁਹਾਡੇ ਨਾਲ ਪਾਉਣ ਦੀ ਕੋਸ਼ਿਸ਼ ਕਰਾਂਗਾ। ਇਸ ਸਮੇਂ ਦੇ ਵਿੱਚ ਹੀ 5 ਮਿੰਟ ਰਹਿੰਦੇ ਨੇ, 6 ਮਿੰਟ। ਇਹ ਜੋ ਕੀਰਤਨ ਦੀ ਦਾਤ ਹੈ, ਇਹ ਦਾਤ ਵੀ ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਦੇ ਸਭ ਤੋਂ ਪਹਿਲਾਂ ਭਰੋਸਾ ਕਿਸ ਦਾ ਆਇਆ ਸੀ? ਦੌਲਤਾਂ ਦਾ ਹੀ। ਅੱਜ ਕੱਲ੍ਹ ਆਪਾਂ ਨਰਸ ਕਹਿ ਦਿੰਦੇ ਹਾਂ, ਡਾਕਟਰ ਜਿਹੜੇ ਹੁੰਦੇ ਨੇ। ਉਸ ਦੌਲਤਾਂ ਦਾਈ ਨੇ ਗੁਰੂ ਨਾਨਕ ਦੇਵ ਮਹਾਰਾਜ ਦੇ ਦਰਸ਼ਨ ਦੀਦਾਰ ਕੀਤੇ। ਕਿਉਂਕਿ ਸਾਰੇ ਇਤਿਹਾਸ ਨੂੰ ਪੜ੍ਹ ਲਈਏ, ਸਾਰੇ ਵਿਦਵਾਨ ਕਥਾਵਾਚਕ ਰਾਗੀ ਢਾਡੀ ਇਹੋ ਹੀ ਕਹਿੰਦੇ ਨੇ। ਕਦੇ ਸੋਚ ਕੇ ਦੇਖਿਓ ਕਿ ਇਕੱਲੀ ਦੌਲਤਾਂ ਦਾਈ ਸੀ ਉੱਥੇ ਮਾਤਾ? ਕਿਉਂਕਿ ਉਹਦੇ ਨਾਲ 2 4 5 ਭੈਣਾਂ ਬੀਬੀਆਂ ਵੀ ਤਾਂ ਹੋਣਗੀਆਂ ਨਾਲ। ਮਾਤਾ ਜੀ ਨੇ ਦਰਸ਼ਨ ਆਪ ਕੀਤੇ ਹੋਣਗੇ, ਆਪਣੇ ਸਾਹਿਬਜ਼ਾਦੇ ਦੇ ਪੁੱਤਰ ਨੇ। ਜਦੋਂ ਮਹਾਰਾਜ ਦਾ ਪ੍ਰਕਾਸ਼ ਹੋਇਆ, ਅਵਤਾਰ ਹੋਇਆ, ਗੁਰੂ ਨਾਨਕ ਦੇਵ ਮਹਾਰਾਜ ਦਾ ਜਿਹੜਾ ਦੀਦਾਰ ਸੀ ਉਹ ਮਾਤਾ ਤ੍ਰਿਪਤਾ ਨੇ ਨਹੀਂ ਕੀਤਾ ਹੋਣਾ? ਕਦੇ ਸੋਚ ਕੇ ਦੇਖੋ, ਹੈ ਛੋਟੀ ਜਿਹੀ ਵਿਚਾਰ ਹੈ। ਕੇਵਲ ਇਹੋ ਹੀ ਕਿਹਾ ਜਾਂਦਾ ਦੌਲਤਾਂ ਦਾ ਹੀ ਨਿਹਾਲ ਹੋ ਗਈ, ਉਹਨੇ ਦਰਸ਼ਨ ਕੀਤੇ ਗੁਰੂ ਨਾਨਕ ਦੇਵ ਮਹਾਰਾਜ ਨੇ। ਅਤੇ ਜਿਹੜੀ ਬਾਕੀਆਂ 4 5 ਬੀਬੀਆਂ ਭੈਣਾਂ ਨਾਲ ਹੋਣਗੀਆਂ, ਹੈਲਪ ਸਹਾਇਤਾ ਕਰਨ ਵਾਲੀਆਂ, ਉਹਨਾਂ ਨੇ ਵੀ ਦੀਦਾਰ ਕੀਤਾ ਹੋਵੇਗੀ। ਛੋਟੀ ਜਿਹੀ ਵਿਚਾਰ ਆਪਾਂ ਪਹਿਲਾਂ ਸਰਦਾ ਜਿਹੜੀ ਹੈ, ਗੁਰੂ ਨਾਨਕ ਦੇਵ ਮਹਾਰਾਜ ਨੂੰ ਅਕਾਲ ਪੁਰਖ ਪਰਮਾਤਮਾ ਦਾ ਜਿਹੜਾ ਦਰਜਾ ਦਿੱਤਾ ਨਾ, ਦੌਲਤਾਂ ਦਾ ਹੀ ਨਹੀਂ ਦਿੱਤਾ ਕਿ ਪਰਮਾਤਮਾ ਦਾ ਸਰੂਪ ਹੈ। ਦੂਸਰਾ, ਗੁਰੂ ਨਾਨਕ ਦੇਵ ਮਹਾਰਾਜ ਦਾ ਭਰੋਸਾ ਭੈਣ ਨਾਨਕੀ ਦਾ ਆਇਆ। ਤੀਸਰਾ ਆਇਆ ਸੀ ਰਾਏ ਬੁਲਾਰ ਦਾ। ਜਦੋਂ ਉਹਨੇ ਪਰਮਾਤਮਾ ਦੇ ਦਰਸ਼ਨ ਕੀਤੇ,
ਉਹ ਇਹ ਤਿੰਨਾਂ ਜਣਿਆਂ ਨੇ ਸਭ ਤੋਂ ਸਰਦਾ ਪਹਿਲਾਂ ਇਹਨਾਂ ਦੀ ਗੁਰੂ ਨਾਨਕ ਦੇਵ ਮਹਾਰਾਜ ਦੇ ਉੱਪਰ ਆਈ ਸੀ। ਸੋ ਇਸੇ ਕਰਕੇ ਜੋ ਮੈਂ ਵਿਚਾਰ ਤੋਂ ਛੱਡ ਗਿਆ ਸੀ ਕਿ ਬੀਬੀਆਂ ਭੈਣਾਂ ਮਾਤਾਵਾਂ ਦੀ ਇਹ ਮਹਾਨ ਦੇਣ ਹੈ ਸਿੱਖ ਪੰਥ ਨੂੰ। ਤਦੇ ਗੁਰੂ ਨਾਨਕ ਦੇਵ ਮਹਾਰਾਜ ਨੇ ਆਖਿਆ ਸੀ ਤੁਹਾਡੇ ਬਾਬਤ, ਤੁਹਾਡੇ ਵਾਸਤੇ ਹਾ ਦਾ ਨਾਰਾ ਮਾਰਿਆ ਸੀ ਬੁਲੰਦ ਆਵਾਜ਼ ਦੇ ਵਿੱਚ ਕਿ ਸੋ ਕਿਉਂ ਮੰਦਾ ਆਖੀ ਹੈ ਜਿਤ ਜੰਮੇ ਰਾਜਾਨ। ਮੈਂ ਕੀਰਤਨ ਦੀ ਦੇਣ ਹੈ ਜਿਹੜੀ ਇਹ ਮੈਂ ਬੀਬੇ ਨਾਨਕੀ ਜੀ ਦੇ ਉੱਪਰ ਲੈ ਕੇ ਆ ਰਿਹਾ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਮੋਦੀ ਖਾਨੇ ਨੂੰ ਛੱਡ ਦਿੱਤੀ ਨੌਕਰੀ, ਉੱਥੇ ਨੌਕਰੀ ਕਰਦੇ ਸੀ, ਉਸ ਤੋਂ ਬਾਅਦ ਭਾਈ ਮਰਦਾਨਾ ਜੀ ਗੁਰੂ ਨਾਨਕ ਦੇਵ ਮਹਾਰਾਜ ਦੇ ਚਰਨਾਂ ਦੇ ਵਿੱਚ ਆਉਂਦੇ ਨੇ। ਕੁਝ ਸਮਾਂ ਬਤੀਤ ਹੋਇਆ, ਫਿਰ ਇੱਕ ਦਿਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਖਿਆ ਭਾਈ ਮਰਦਾਨੇ ਨੂੰ, ਭਾਈ ਮਰਦਾਨਿਆਂ ਸਰੰਦੇ ਤੋਂ ਕੋਲੋਂ ਜਾ ਕੇ ਆਪਾਂ ਕੀਰਤਨ ਕਰਿਆ ਕਰਾਂਗੇ, ਰਬਾਬ ਲੈ ਕੇ ਆ। ਤੇ ਹੁਣ ਭਾਈ ਮਰਦਾਨਾ ਕਹਿਣ ਲੱਗਿਆ ਗੁਰੂ ਨਾਨਕ ਦੇਵ ਮਹਾਰਾਜ ਨੂੰ, ਮਹਾਰਾਜ ਜੀ ਮੇਰੇ ਕੋਲ ਤਾਂ ਕੋਈ ਪੈਸਾ ਦੌਲਤ ਕੋਈ ਧਨ ਐਸਾ ਹੈ ਨਹੀਂ। ਗੁਰੂ ਨਾਨਕ ਦੇਵ ਮਹਾਰਾਜ ਨੂੰ ਕਹਿਣ ਲੱਗਿਆ ਭਾਈ ਮਰਦਾਨਾ ਕਿ ਮਹਾਰਾਜ ਮੈਨੂੰ ਪੈਸੇ ਦਿਓ ਤਾਂ ਹੀ ਸਰੰਦੇ ਤੋਂ ਮੈਂ ਰਬਾਬ ਹੈ ਜਿਹੜੀ ਕੀਰਤਨ ਕਰਨ ਵਾਲੀ ਲੈ ਕੇ ਆਵਾਂਗਾ। ਤਾਂ ਉਸ ਵਕਤ ਗੁਰੂ ਨਾਨਕ ਦੇਵ ਮਹਾਰਾਜ ਜੀ ਉਹ ਕਹਿੰਦੇ ਮੈਨੂੰ ਵੀ ਕਹਿੰਦੇ ਕਾਫੀ ਦੇਰ ਹੋ ਗਈ ਨੌਕਰੀ ਛੱਡੇ ਨੂੰ, ਕੰਮ ਮੈਂ ਵੀ ਨਹੀਂ ਕਰਦਾ, ਮੇਰੇ ਕੋਲ ਵੀ ਕੋਈ ਪੈਸਾ ਨਹੀਂ, ਫਿਰ ਸਰੰਦੇ ਨੂੰ ਕੀ ਕਹਾਂਗੇ ਜਾ ਕੇ ਕਿ ਮੈਨੂੰ ਰਬਾਬ ਦੇ। ਹੁਣ ਦੋਨੇ ਖਾਲੀ ਨੇ, ਕੋਈ ਪੈਸਾ ਨਹੀਂ ਕੋਈ ਕੋਲ। ਤਾਂ ਹੁਣ ਗੁਰੂ ਨਾਨਕ ਦੇਵ ਮਹਾਰਾਜ ਨੇ ਜਿਹੜੀ ਸ਼ਰਧਾ ਸਭ ਤੋਂ ਪਹਿਲਾਂ ਬੀਬੀ ਦੀ ਆਈ ਭੈਣ ਨਾਨਕੀ ਦੇ ਉੱਪਰ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ ਭਾਈ ਮਰਦਾਨਿਆਂ ਜਾ ਕੇ ਮੇਰੀ ਭੈਣ ਨਾਨਕੀ ਨੂੰ ਕਹਿ ਕਿ ਅਸੀਂ ਰਬਾਬ ਲੈਣੀ ਹੈ ਕੀਰਤਨ ਕਰਨ ਵਾਸਤੇ, ਕੁਝ ਮਾਇਆ ਪੈਸੇ ਦੇ ਦੇ। ਹੁਣ ਦੇਖੋ ਬਚਨ ਬੇਬੇ ਨਾਨਕੀ ਦੇ ਇਹ ਸਾਰਾ ਉਧਰ ਕੀਤਾ। ਭਾਈ ਮਰਦਾਨਾ ਗੁਰੂ ਨਾਨਕ ਦੇਵ ਮਹਾਰਾਜ ਦੇ ਕੋਲ ਬੈਠੇ ਨੇ। ਉੱਠਿਆ ਭਾਈ ਮਰਦਾਨਾ ਵਿਸ਼ਵਾਸ ਭਰੋਸਾ ਲੈ ਕੇ, ਜਦੋਂ ਆਇਆ ਭੈਣ ਨਾਨਕੀ ਜੀ ਦੇ ਨਮਸਕਾਰ ਕੀਤੀ, ਜੋ ਵੀ ਉਸ ਸਮੇਂ ਦੀ ਸਤਿ ਸ੍ਰੀ ਅਕਾਲ ਜਾਂ ਕੁਛ ਵੀ ਸੀ, ਨਮਸਕਾਰ ਕਰਨੀ ਜਾਂ ਫਤਿਹ ਬੁਲਾਉਣੀ। ਭਾਈ ਮਰਦਾਨਾ ਜਾ ਕੇ ਕਹਿਣ ਲੱਗਿਆ ਮੈਂ ਗੁਰੂ ਨਾਨਕ ਦੇਵ ਮਹਾਰਾਜ ਦੇ ਕੋਲੋਂ ਆਇਆ ਹੈ, ਦੱਸ ਭਾਈ ਮਰਦਾਨਾ ਕੀ ਗੱਲ ਹੈ। ਉਸ ਸਮੇਂ ਮਰਦਾਨਾ ਕਹਿਣ ਲੱਗਿਆ ਬਾਬੇ ਨਾਨਕ ਨੇ ਗੁਰੂ ਨਾਨਕ ਦੇਵ ਜੀ ਮੈਨੂੰ ਪੈਸੇ ਲੈਣ ਵਾਸਤੇ ਭੇਜਿਆ, ਤੁਸੀਂ ਕੁਝ ਪੈਸੇ ਦਿਓ, ਅਸੀਂ ਅੱਜ ਤੋਂ ਬਾਅਦ ਕੀਰਤਨ ਦੀ ਜਿਹੜੀ ਸ਼ੁਰੂਆਤ ਹੈ ਇਹ ਦਾਤ ਸਾਰੇ ਸੰਸਾਰ ਨੂੰ ਦੇਣੀ ਹੈ। ਕੀਰਤਨ ਦੀ ਅਸੀਂ ਸਰੰਦੇ ਦੇ ਕੋਲੋਂ ਰਬਾਬ ਲੈ ਕੇ ਆਉਣੀ ਹੈ। ਉਹ ਪੈਸਿਆਂ ਤੋਂ ਬਿਨਾਂ ਤਾਂ ਹੁਣ ਰਬਾਬ ਨਹੀਂ ਦੇਵੇਗਾ। ਤਾਂ ਉਸ ਵਕਤ ਫਿਰ ਜਦੋਂ ਭੈਣ ਨਾਨਕੀ ਜੀ ਨੇ ਪੁੱਛੀ ਸਾਰੀ ਵਿਚਾਰ ਕਿ ਕਿੰਨੇ ਪੈਸਿਆਂ ਦੀ ਆਵੇਗੀ, ਤੁਸੀਂ ਦੇਖਿਓ ਭੈਣ ਨਾਨਕੀ ਦੇ ਕੋਲ ਦਾ ਆ ਚੁੰਨੀ ਜਿਹੜੀ ਪੱਲਾ ਸੀ ਉਹਦੇ ਪੱਲੇ ਕੁਝ ਪੈਸੇ ਬੰਨੇ ਹੋਏ ਸੀ, ਥੋੜ੍ਹੀ ਜਿਹੀ ਮਾਇਆ ਜਿੰਨੀ ਵੀ ਉਸ ਸਮੇਂ ਦੀ ਸੀ, 10-12 ਰੁਪਈਏ ਜਾਂ 11-12 ਉਸ ਸਮੇਂ ਦਾ ਪੈਸਾ, ਕਿਉਂਕਿ 20 ਰੁਪਇਆਂ ਦਾ ਜਿਹੜਾ ਸੌਦਾ ਕੀਤਾ ਸੀ ਜਿੰਨਾ ਸੱਚਾ ਸੌਦਾ ਗੁਰੂ ਨਾਨਕ ਦੇਵ ਮਹਾਰਾਜ ਨੇ ਭੁੱਖੇ ਸਾਧੂ ਨੂੰ ਲੰਗਰ ਖਿਲਾਇਆ। ਇਹ ਅੱਜ ਦੇ ਕੋਈ 20 ਰੁਪਏ ਨਾ ਗਿਣ ਲਿਓ, ਉਸ ਸਮੇਂ ਦਾ 20 ਰੁਪਏ ਪਤਾ ਨਹੀਂ ਕਿੰਨੀਆਂ ਲੋਰੀਆਂ ਭਰ ਕੇ ਆ ਗਈਆਂ ਹੋਣਗੀਆਂ। ਉਦੋਂ ਤਾਂ ਬਹੁਤ ਸਸਤਾ ਹੁੰਦਾ ਸੀ ਰਾਸ਼ਨ, ਤੇ ਗੱਡੇ ਕਿਉਂਕਿ ਗੱਡੇ ਚੱਲਦੇ ਹੁੰਦੇ ਸੀ ਉਸ ਸਮੇਂ ਗੁਰੂ ਨਾਨਕ ਦੇਵ ਮਹਾਰਾਜ ਦੇ ਵੇਲੇ। ਕਿੰਨਾ ਹੀ ਸਮਾਨ ਕਿੰਨੇ ਗੱਡਿਆਂ ਦੇ ਵਿੱਚ ਰੱਖ ਕੇ ਲੈ ਕੇ ਆਏ ਸੀ। ਲੰਗਰ ਕਈ ਦਿਨ ਚੱਲਿਆ ਖੁੱਲ੍ਹਾ, ਉਹਨੂੰ ਅੱਜ ਦਾ 20 ਰੁਪਏ ਨਾ ਮੰਨ ਲਿਓ ਕਿਤੇ 20 ਰੁਪਏ ਕਿ ਥੋੜ੍ਹੀ ਜਿਹੀ ਕੋਈ ਚੀਜ਼ ਆ ਗਈ ਉਹਨੇ ਸਭ ਭੁੱਖੇ ਸਾਧੂ ਨੂੰ ਲੰਗਰ ਖਿਲਾਤਾ, ਨਹੀਂ। ਸੋ ਉਸ ਵਕਤ ਭੈਣ ਨਾਨਕੀ ਨੇ ਆਪਣੀ ਚੁੰਨੀ ਆ ਪੱਲੇ ਦੇ ਲੜ ਬੰਨੇ ਹੋਏ ਥੋੜ੍ਹੇ 10-12 ਰੁਪਏ ਉਸ ਸਮੇਂ ਦੇ ਦਿੱਤੇ। ਇਹ ਮਹਾਨ ਦੇਣ ਭੈਣ ਨਾਨਕੀ ਦੀ ਹੈ। ਅੱਜ ਸੁਬਾਹ ਤੋਂ ਲੈ ਕੇ ਜਿੰਨੇ ਵੀ ਆਲ ਵਰਲਡ ਦੇ ਵਿੱਚ ਗੁਰਦੁਆਰੇ ਨੇ, ਜਿੱਥੇ ਵੀ ਗੁਰੂ ਨਾਨਕ ਨਾਮ ਸਿੱਖ ਰਹਿੰਦਾ ਹੈ, ਸਭ ਤੋਂ ਪਹਿਲਾਂ ਬੇਬੇ ਨਾਨਕੀ ਦੀ ਦੇਣ ਜਿਹੜੀ ਕੀਰਤਨ ਦੀ ਦਾਤ ਸਾਰੀ ਸਿੱਖ ਜਗਤ ਨੂੰ ਨਹੀਂ ਬਲਕਿ ਸਾਰੇ ਸੰਸਾਰ ਨੂੰ ਇਹ ਕੀਰਤਨ ਦੀ ਦਾਤ ਇਹ ਭੈਣ ਨਾਨਕੀ ਦੀ ਬਖਸ਼ੀ ਹੋਈ ਕਿਰਪਾ ਹੈ। ਜੇ ਨਾ ਪੈਸੇ ਤੇ ਨਹੀਂ ਸ਼ਾਇਦ ਹੋ ਸਕਦਾ ਅਸੀਂ ਰਬਾਬ ਨਾਮ ਪ੍ਰਾਪਤ ਕਰਦੇ ਗੁਰੂ ਨਾਨਕ ਦੇਵ ਮਹਾਰਾਜ ਜੀ। ਇਹ ਆਸਾ ਦੀ ਵਾਰ ਜਾਂ ਉਸ ਸਮੇਂ ਦਾ ਜੋ ਕੀਰਤਨ ਮਹਾਰਾਜ ਨੇ ਸ਼ੁਰੂ ਕੀਤਾ ਹੈ ਭੈਣ ਨਾਨਕੀ ਦੇ ਆਪਾਂ ਚਰਨਾਂ 'ਤੇ ਨਮਸਕਾਰ ਕਰੀਏ, ਜਿਨ੍ਹਾਂ ਨੇ ਪਰਮਾਤਮਾ ਦਾ ਸਰੂਪ ਸਭ ਤੋਂ ਪਹਿਲਾਂ ਪਹਿਚਾਣਿਆ। ਤੇ ਅੱਜ ਸਾਰੇ ਸੰਸਾਰ ਵਿੱਚ ਜਦੋਂ ਕਿਸੇ ਸਮੇਂ ਵੀ ਕੀਰਤਨ ਸ਼ੁਰੂ ਹੁੰਦਾ ਹੈ ਇਹ ਭੈਣ ਨਾਨਕੀ ਦੀ ਦਾਤ ਹੈ। ਸੋ ਆਓ, ਮਹਾਨ ਵਿਚਾਰਾਂ ਬਹੁਤ ਨੇ, ਸਮਾਂ ਸਮਾਪਤ ਹੈ, 6:45 ਹੋ ਚੁੱਕੇ ਨੇ, 10 ਦਾ ਸਮਾਂ ਸਮਾਪਤ ਹੈ। ਸੋ 10 ਕੋਲੋਂ ਕੀਰਤਨ ਕਰਦੇ ਥੋੜ੍ਹੀ ਜਿਹੀ ਵਿਚਾਰ ਦੀ ਸਾਂਝ, ਇਤਿਹਾਸ ਦੀ ਆਪ ਜੀ ਦੇ ਨਾਲ ਸਾਂਝ ਪਾਈ ਹੈ। ਬਾਕੀ ਰਹਿੰਦਾ ਸਮਾਂ ਆਪਣੇ ਸਤਿਕਾਰਯੋਗ ਜੀ ਵੀਰ ਜੀ ਭਾਈ ਗਿਆਨੀ ਬਲਵਿੰਦਰ ਸਿੰਘ ਜੀ ਗੁਰੂ ਮਹਾਰਾਜ ਦੇ ਹਜ਼ੂਰੀ ਵਿੱਚ ਆ ਚੁੱਕੇ ਨੇ। ਬਾਕੀ ਇਹਦਾ ਸਮਾਂ ਜੋ ਹੈ ਤਕਰੀਬਨ 1 ਘੰਟਾ ਸ਼ਾਇਦ ਉਹਨਾਂ ਨੇ ਸੰਗਤਾਂ ਨੂੰ ਨਿਹਾਲ ਕਰਨਾ ਹੈ। ਬਲਵਿੰਦਰ ਸਿੰਘ ਜੀ, ਹਾਂਜੀ ਸਤਿ ਸ਼੍ਰੀ ਅਕਾਲ। ਅਤੇ ਆਪਾਂ ਇਹਨਾਂ ਦਾ ਧੰਨਵਾਦ ਕਰੀਏ ਜੋ ਗੁਰੂ ਘਰ ਦੀ ਮਰਿਆਦਾ ਹੈ। ਜੈਕਾਰਾ ਬੁਲਾ ਕੇ ਆਪਾਂ ਨੇ ਸਾਰਿਆਂ ਨੇ ਫਤਿਹ ਦੀ ਸਾਂਝ ਪਾਉਣੀ ਹੈ। ਸਾਰੀ ਸੰਗਤ ਗੱਜ ਕੇ ਆਖੋ ਵਾਹ ਬੋਲੇ ਸੋ ਨਿਹਾਲ ਸਤਿ
ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਾਕੀ ਇਹਨਾਂ ਦਾ ਸਮਾਂ ਇਹਨਾਂ ਨੇ ਆਪ ਸੰਗਤਾਂ ਨੂੰ ਨਿਹਾਲ ਕਰਨਾ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਦਾ ਪਤਾ ਤਬਲਾ ਹੈ ਨਹੀਂ, ਤੁਹਾਡੇ ਕੋਲ ਤਬਲੇ ਵਾਲਾ ਹੈਗਾ ਜੀ? ਹੈਗਾ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਰੀ मैं मूर्ख की के तक बात है, कोट पर दी तरया रे। गुरु नानक जिन सुनिया पेखिया, से फिर गर्बासना परिया रे। जाग सलोनड़िए
बोले गुरबानी राम जिन सुन मनेड़ी अकत कहानी राम अकत कहानी राम आनंद गुण निधान गुरु गरीब निवाज गरीब निवाज गरीब निवाज शरणी आयो नाथ निधान शरणी आयो नाथ निधान शरणी आयो नाथ निधान शरणी आयो नाथ निधान नाम प्रीत लागे मन पीतर नाम प्रीत लगी मन पीतर मांगन को हर नाम शरणी आयो नाथ निधान शरणी आयो नाथ निदान शरणी आयो सुखदाई पूर्ण परमेश्वर सुखदाई पूर्ण परमेश्वर कर कृपा राखो मान कर कृपा राखो मान कर कृपा राखो मान देहो प्रीत साधु संग स्वामी देहो प्रीत साधु संग स्वामी हर गुण रसन बखान हर गुण रसन बखान शरणी आयो नाथ निधान शरणी आयो नाथ निधान नाम प्रीत लागे मन पीतर नाम
को हर के रंग रागो नानक को हर के रंग रागो नानक को हर के रंग रागो चरण कमल संग ध्यान चरण कमल संग ध्यान शरणी आयो नाथ निधान शरणी आयो नाथ निधान नाम प्रीत लागे मन भीतर नाम प्रीत लागे मन भीतर मगन गो हरदान शरणी आयो नाथ निधान शरणी आयो शरणी आयो शरणी आयो नाथ निधान शरणी आयो नाथ निधान नाम प्रीत लागे मन भीतर नाम प्रीत लागे मन भीतर मांगन को हरदान शरणी आयो नाथ निधान शरणी आयो शरणी आयो शरणी आयो नाथ जो तो पावे सोई थी सी जो तू दे सोई हो पावे साईं तू करता सचियार मेंढा साईं साईं तू करता सचियार मेंढा साईं साईं तू करता सचियार मेंढा साईं जो तो पावे सोई तीसी जो तो पवे सोई दिसी जो तू दे सोई हो पाई साईं तू करता सचियार मेंढा साईं साईं तू करता सचियार मेंढा साईं सब तेरी तू सब नीत्याया सब तेरी तू सब नीत्याया जिसनो कृपा करे तिन नाम रतन पाया जिसनो कृपा करे तिन नाम रतन पाया गुरमुख लादा मनमुख गवाया गुरमुख लादा मनमुख गवाया तुझे आप विछोड़िया
ਤੂੰ ਕਰਤਾ ਸਚਿਆਰ ਮੈਂਡਾ ਸਾਈਂ। ਸਾਈਂ ਤੂੰ ਕਰਤਾ ਸਚਿਆਰ ਮੈਂਡਾ ਸਾਈਂ। ਤੂੰ ਦਰਿਆ ਸਭ ਤੁਝ ਹੀ ਮਾਏ। ਤੂੰ ਦਰਿਆ ਸਭ ਤੁਝ ਹੀ ਮਾਏ। ਤੁਝ ਬਿਨ ਦੂਜਾ ਕੋਈ ਨਹੀਂ। ਤੁਝ ਬਿਨ ਦੂਜਾ ਕੋਈ ਨਹੀਂ। ਤੁਝ ਬਿਨ ਦੂਜਾ ਕੋਈ ਨਾਹੀਂ। ਤੁਝ ਬਿਨ ਦੂਜਾ ਕੋਈ ਨਾਹੀਂ। ਜੀ ਜੰਤ ਸਭ ਤੇਰਾ ਖੇਲ। ਜੀ ਜੰਤ ਸਭ ਤੇਰਾ ਖੇਲ। ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ। ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ। ਜੋ ਤੋ ਪਾਵੇ ਸੋਈ ਥੀਸੀ। ਜੋ ਤੋ ਪਾਵੇ ਸੋਈ ਥੀਸੀ। ਜੋ ਤੂੰ ਦੇ ਸੋਈ ਹੋ ਪਾਈ। ਸਾਈਂ ਤੂੰ ਕਰਤਾ ਸਚਿਆਰ ਮੈਂਡਾ ਸਾਈਂ। ਸਾਈਂ ਤੂੰ ਕਰਤਾ ਸਚਿਆਰ ਮੈਂਡਾ ਸਾਈਂ। ਜਿਸਨੂੰ ਤੂੰ ਜਾਣਾ ਏ ਸੋਈ ਜਨ ਜਾਣੇ। ਜਿਸਨੂੰ ਤੂੰ ਜਾਣਾ ਏ ਸੋਈ ਜਨ ਜਾਣੇ। ਹਰ ਗੁਣ ਸਦਹੀ ਆਖ ਵਖਾਣੇ। ਹਰ ਗੁਣ ਸਦਹੀ ਆਖ ਵਖਾਣੇ। ਜਿਸਨੂੰ ਤੂੰ ਜਾਣਾ ਏ ਸੋਈ ਜਨ ਜਾਣੇ। ਹਰ ਗੁਣ ਸਦਹੀ ਹਰ ਗੁਣ ਸਦਹੀ ਆਖ ਵਖਾਣੇ। ਜਿਨ ਹਰ ਸੇਵਿਆ ਤਿਨ ਸੁਖ ਪਾਇਆ। ਜਿਨ ਹਰ ਸੇਵਿਆ ਤਿਨ ਸੁਖ ਪਾਇਆ। ਸਹਜੇ ਹੀ ਹਰ ਨਾਮ ਸਮਾਇਆ। ਸਹਜੇ ਹੀ ਹਰ ਨਾਮ ਸਮਾਇਆ। ਜੋ ਤੋ ਪਵੇ ਸੋਈ ਥੀਸੀ। ਜੋ ਤੋ ਪਵੇ
करता तेरा किया सब होए, तू आपे करता तेरा किया सब होए, तुझ बिन दूजा अवर न कोए, तुझ बिन दूजा अवर न कोए, तू कर कर वेखे जाने सोए, तू कर कर वेखे जाने सोए, जन नानक गुरमुख प्रगट होए, जन नानक गुरमुख प्रगट होए, जो तो पावे सोई थीसी, जो तो पावे सोई थीसी, जो तू दे सोई हो पाई, साईं तू करता सचियार मेंढा, साईं साईं तू करता सचियार मेंढा, साईं सचियार मेंढा, करता सचियार मेंढा, साईं तू करता सचियार मेंढा, साईं तू करता सचियार मेंढा, साईं। करो किरपा साहब संगत जी, जो तो पावे जी वासना सोई थीसी, जो तो पावे सोई थीसी, जो तू दे सोई हो पाई, साईं तू करता सचियार मेंढा, साईं साईं तू करता सचियार मेंढा, जो हर नाम ते आए दे, ते जन परवाना, तिन बिटो नानक वारिया, सदा सदा कुर्बाना, जो हर नाम ते आए जे जन परवाना, तिन बिटो नानक वारिया, सदा सदा कुर्बाना, जो हर नाम ते आए दे, ते जन परवाना, तिन बिटो नानक वारिया, सदा सदा कुर्बाना।
हर किया कथा कहानियाँ गुरमीत सुनाइया। हर किया कथा कहानियाँ गुरमीत सुनाइया। बलहारी गुर आपने गुर को बल जाइया। बलहारी गुर आपने गुर को बल जाइया। गुर को बल जाइया। गुर को बल जाइया। जो हर नाम ते आएंगे ते जन परवाना। तिन बेटो नानक वारिया सदा सदा कुर्बाना। जो हर नाम ते आएंगे ते जन परवाना। तिन बेटो नानक वारिया सदा सदा कुर्बाना। आए मिल गुर सिख आए मिल। तू मेरे गुरु के प्यारे। आए मिल गुर सिख आए मिल। तू मेरे गुरु के प्यारे। तू मेरे गुरु के प्यारे। प्यारे प्यारे प्यारे। तू मेरे गुरु के प्यारे प्यारे प्यारे। आए मिल गुर सिख आए मिल। तू मेरे गुरु के प्यारे। हर के गुण हर पाप दे से गुरु ते पाए। हर के गुण हर पाप दे से गुरु ते पाए। से गुरु ते पाए। जो हर नाम ते आएंगे सारी किरपा करो जी। ते जन परवाना। तिन बिटो नानक वारिया सदा सदा कुर्बाना। जो हर नाम ते आएंगे ते जन परवाना। तिन बिटो नानक वारिया सदा सदा कुर्बाना।
ਜਿਨ ਗੁਰ ਕਾ ਪਾਣਾ ਮੰਨਿਆ, ਤਿਨ ਗੁਮ ਗੁਮ ਜਾਏ। ਜਿਨ ਗੁਰ ਕਾ ਪਾਣਾ ਮੰਨਿਆ, ਤਿਨ ਗੁਮ ਗੁਮ ਜਾਏ। ਜਿਨ ਸਤਿਗੁਰ ਪਿਆਰਾ ਦੇਖਿਆ, ਤਿਨ ਕੋ ਵਾਰੀ। ਜਿਨ ਸਤਿਗੁਰ ਪਿਆਰਾ ਦੇਖਿਆ, ਤਿਨ ਕੋ ਵਾਰੀ। ਜਿਨ ਸਤਿਗੁਰ ਪਿਆਰਾ ਦੇਖਿਆ, ਤਿਨ ਕੋ ਵਾਰੀ। ਤਿਨ ਕੋ ਤਿਨ ਕੋ ਵਾਰੀ। ਤਿਨ ਕੋ ਵਾਰੀ। ਤਿਨ ਕੋ ਵਾਰੀ। ਜਿਨ ਸਤਿਗੁਰ ਪਿਆਰਾ ਦੇਖਿਆ, ਤਿਨ ਕੋ ਜਿਨ ਗੁਰ ਕੀ ਕੀਤੀ ਚਾਕਰੀ, ਤਿਨ ਸਦ ਬਲਿਹਾਰੀ। ਜਿਨ ਗੁਰ ਕੀ ਕੀਤੀ ਚਾਕਰੀ, ਤਿਨ ਸਦ ਬਲਿਹਾਰੀ। ਤਿਨ ਸਦ ਬਲਿਹਾਰੀ। ਤਿਨ ਸਦ ਬਲਿਹਾਰੀ। ਜੋ ਹਰ ਨਾਮ ਤੇ ਆਏ ਦੇ ਕਰੋ ਕਿਰਪਾ, ਤੇ ਜਨ ਪਰਵਾਨਾ। ਤਿਨ ਬਿਟੋ ਨਾਨਕ ਵਾਰਿਆ, ਸਦਾ ਸਦਾ ਕੁਰਬਾਨਾ। ਜੋ ਹਰ ਨਾਮ ਤੇ ਆਇਂਦੇ, ਤੇ ਜਨ ਪਰਵਾਨਾ। ਤਿਨ ਬਿਟੋ ਨਾਨਕ ਵਾਰਿਆ, ਸਦਾ ਸਦਾ ਕੁਰਬਾਨਾ। ਹਰ ਹਰ ਤੇਰਾ ਨਾਮ ਹੈ, ਦੁੱਖ ਮਿਟਨ ਹਾਰਾ। ਹਰ ਹਰ ਤੇਰਾ ਨਾਮ ਹੈ, ਦੁੱਖ ਮਿਟਨ ਹਾਰਾ। ਗੁਰ ਸੇਵਾ ਤੇ ਪਾਈਏ, ਗੁਰਮੁਖ ਨਿਸਤਾਰਾ।
ਇਹ ਜਨ ਪਰਵਾਨਾ ਤਿਨ ਬੇਟੋ ਨਾਨਕ ਵਾਰਿਆ ਸਦਾ ਸਦਾ ਕੁਰਬਾਨਾ ਗੁਰ ਨਾਮ ਤੇ ਆਏ ਇਹ ਜਨ ਪਰਵਾਨਾ ਤਿਨ ਬੇਟੋ ਨਾਨਕ ਵਾਰਿਆ ਸਦਾ ਸਦਾ ਕੁਰਬਾਨਾ ਸਦਾ ਸਦਾ ਕੁਰਬਾਨਾ ਸਦਾ ਸਦਾ ਕੁਰਬਾਨਾ ਕਰੋ ਕਿਰਪਾ ਸਾਧ ਸੰਗਤ ਜੀਓ ਜੋ ਹਰ ਨਾਮ ਤੇ ਆਇਂਦੇ ਇਹ ਜਨ ਪਰਵਾਨਾ ਤਿਨ ਵਿਟੋ ਨਾਨਕ ਵਾਰਿਆ ਸਦਾ ਸਦਾ ਕੁਰਬਾਨਾ ਸਦਾ ਸਦਾ ਕੁਰਬਾਨਾ ਸਦਾ ਸਦਾ ਕੁਰਬਾਨਾ ਵਾਹਿਗੁਰੂ ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ ਆਓ ਰਲ ਮਿਲ ਕੇ ਜੋ ਅਗਲਾ ਸ਼ਬਦ ਹੈ ਮੋਕੋ ਤੂੰ ਨਾ ਵਿਸਾਰ ਤੂੰ ਨਾ ਵਿਸਾਰ ਤੂੰ ਨਾ ਵਿਸਾਰੇ ਰਾਮਈਆ। ਭਗਤ ਨਾਮਦੇਵ ਜੀ ਦਾ ਇਹ ਬਹੁਤ ਹੀ ਪਿਆਰਾ ਸ਼ਬਦ ਹੈ ਲਾਗ ਮਲਹਾਰ ਦੇ ਵਿੱਚ। ਆਓ ਸਾਰੇ ਰਲ ਮਿਲ ਕੇ ਉੱਚੀਆਂ ਆਵਾਜ਼ਾਂ ਦੇ ਵਿੱਚ ਸਾਰਿਆਂ ਨੇ ਸ਼ਬਦ ਗਾਇਨ ਕਰਨਾ ਜੀ। ਬਹੁਤ ਹੀ ਸੌਖੀ ਰੀਤ ਹੈ, ਕੋਈ ਰਸਨਾ ਖਾਲੀ ਨਾ ਰਹੇ। ਮੁਕੋ ਤੂੰ ਨਾ ਬਿਸਾਰ ਤੂੰ ਨਾ ਬਿਸਾਰ ਤੂੰ ਨਾ ਬਿਸਾਰੇ ਰਾਮਈਆ। ਮੁਕੋ ਤੂੰ ਨਾ ਬਿਸਾਰ ਤੂੰ ਨਾ ਬਿਸਾਰ ਤੂੰ ਨਾ ਬਿਸਾਰੇ ਰਾਮਈਆ। ਤੂੰ ਨਾ ਬਿਸਾਰੇ ਰਾਮਈਆ। ਤੂੰ ਨਾ ਬਿਸਾਰੇ ਰਾਮਈਆ। ਤੂੰ ਨਾ ਬਿਸਾਰੇ ਰਾਮਈਆ। ਤੂੰ ਨਾ ਬਿਸਾਰੇ ਰਾਮਈਆ।
बीठला मुको तू ना बिसार, तू ना बिसार, तू ना बिसारे रामैया। मुको तू ना बिसार, तू ना बिसार, तू ना बिसारे रामैया। मुए हुए जो मुक्त दे होंगे, होए होए जो मुक्त दे होगे। मुए हुए जो मुक्त दे होंगे, होए होए जो मुक्त दे होगे। मुक्त न जाने कोयला, मुक्त न जाने कोयला मुक्त ना जाने कोयला मुक्त ना जाने कोयला कोयला मुए हुए जो मुक्त दे होंगे, होए होए जो मुक्त दे होगे। मुक्त न जाने कोयला, मुक्त न जाने कोयला। ए पंडिया मुको टेढ़ कहत, ए पंडिया मोको डेट कहत। ए पंडिया मुको टेढ़ कहत, ए पंडिया मुको डेट कहत। तेरी पैज पछोंडी होएला, तेरी पैज पछोंडी होएला, तेरी पैज पछोंडी होएला। मुको तू ना बिसार, तू ना बिसार, तू ना बिसारे रामैया, तू ना बिसारे रामैया। तू ना बिसारे, तू ना बिसारे, तू ना बिसारे, तू ना बिसारे, तू ना बिसारे रामैया। मुको तू ना बिसार, तू ना बिसार, तू ना बिसारे रामैया, तू ना बिसार, तू ना बिसार, तू ना बिसारे रामैया।
दयाल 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 कृपाल कहियत है कृपाल कहियत है तू जो दयाल कृपाल कहियत है तू जो दयाल कृपाल कहियत है अत पुज पयो अपार लाल अत पूज भयो अपार लाल फेर दिया देहुरा नामे को फेर दिया देहुरे नामे को फेर दिया देहुरा नामे को पंडियान को पिछवार ला पंडियान को पंडियान को पिछवार ला पंडियान को पिछवार ला मुख तू ना बिसार तू ना बिसार तू ना बिसारे रामैया ना बिसार तू ना बिसार तू ना बिसारे रामैया तू ना बिसारे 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 रामैया तू ना बिसारे रामैया मुख तू ना बिसार तू ना बिसार तू ना बिसारे रामैया मुख तू ना बिसार तू ना बिसार तू ना बिसारे रामैया ना बिसारे रामैया ना बिसारे रामैया वाहे गुरु ਗੁਰੂ ਗੁਰਸਵਾਰੀ ਸਾਧ ਸੰਗਤ ਜੀਓ ਅਸੀਂ ਸਾਰੇ ਨੇ ਰਲ ਮਿਲ ਕੇ ਬਹੁਤ ਹੀ ਪਿਆਰਾ ਸ਼ਬਦ ਭਗਤ ਨਾਮਦੇਵ ਜੀ ਮਹਾਰਾਜ ਜੀ ਦਾ ਮੁਕੋ ਤੂੰ ਨਾ ਬਿਸਾਰ ਤੂੰ ਨਾ ਬਿਸਾਰ ਤੂੰ ਨਾ ਬਿਸਾਰੇ ਰਾਮਈਆ If you look at the English translation of the Shabad on the screen, it conveys a particular meaning of this Shabad. But let us examine whether that meaning is acceptable in accordance with Gurmat principles. It appears as if Bhai Bhagat Namdev Ji is pleading to God to save him because he is being oppressed by the Brahmins. He goes to the mandir and they do not let him enter the mandir. Andar nahi jaan dende mandir de. ਤੇ ਭਗਤ ਨਾਮਦੇਵ ਜੀ ਨੂੰ ਪਿੱਛੇ ਜਾਣਾ ਪਿਆ ਤੇ ਭਗਤ ਨਾਮਦੇਵ ਜੀ ਪਰਮਾਤਮਾ ਦੇ ਦਰਗਾਹ ਦੇ ਉੱਤੇ ਤਰਲੇ ਕਰਦੇ ਹਨ ਵੀ ਮੈਨੂੰ ਅੰਦਰ ਆਉਣ ਦੇ ਵੀ ਹੇ ਪਰਮਾਤਮਾ ਮੈਨੂੰ ਦਰਸ਼ਨ ਦੇ ਸਮਥਿੰਗ ਟੂ ਥਿੰਕ ਅਬਾਊਟ ਭਗਤ ਨਾਮਦੇਵ ਜੀ ਦਾ ਜੋ ਖਿਆਲ ਹੈ ਭਗਤ ਨਾਮਦੇਵ ਜੀ ਦੇ ਜੋ ਪ੍ਰਿੰਸੀਪਲਸ ਹਨ ਬਿਲੀਫਸ ਹਨ they are exactly the same as our Guru Sahibans. That is why Bhagat Namdev Ji's Bani is in Guru Granth Sahib Maharaj Ji. Guru Arjan Dev Ji accepted his Bani and put it in Guru Granth Sahib Maharaj. And none of our Gurus believed in idol worship. We do not believe in idol worship. So Bhagat Namdev Ji, who is enlightened, who is as very close to divinity, would he even go to a mandir?
and seek the darshan of Vaheguru Paramatma from idols, something to think about. So what really is the meaning of this Shabad? What is being conveyed by Bhagat Namdev Ji? Bhagat Namdev Ji is talking to us about how the Pandits oppress the masses by telling them that only they can pray Vaheguru Paramatma in the mandars. So Bhagat Namdev Ji rejects the entire philosophy of the Brahmins, of the Pandits. Very interestingly, Bhagat Ji says, "Muए हुए जो मुक्त करोगे, मुक्त देहोगे, मुक्त न जाने कोयला." Because the Brahmins preach that you pray to us, pay obeisance to us, we are the clergy, and through us we will connect you to Vaheguru Paramatma, the gods, the various gods, and you will attain Nirvana. So the masses go to the Pandits, Dakshina dinde han, aur bahut tar੍ਹਾਂ ਦੀਆਂ ਚੀਜ਼ਾਂ ਦਿੰਦੇ ਹਨ, for the promise of Nirvana after death. ਪਰ ਭਗਤ ਨਾਮਦੇਵ ਜੀ ਕੀ ਮੰਨਦੇ ਹਨ? ਜੀਵਨ ਮੁਕਤ, ਵੀ ਇਹ ਜਨਮ ਦੇ ਵਿੱਚ ਹੀ ਮੁਕਤੀ ਪ੍ਰਾਪਤ ਕਰਨੀ। ਭਗਤ ਜੀ says, I reject all your philosophies, all your principles, whatever your teachings are. As far as I am concerned, I am connected to Ram. That Ram ਜਿਹੜਾ ਰਮਿਆ ਹੋਇਆ ਹੈ ਸਾਰੀ ਸ੍ਰਿਸ਼ਟੀ ਦੇ ਵਿੱਚ, ਮੈਨੂੰ ਕੋਈ ਉਸ ਨੂੰ ਕਿਸੇ ਦੇਹਤਾਰੀ ਦੇ ਵਿੱਚ ਜਾਂ ਕਿਸੇ ਆਈਡਲ ਦੇ ਵਿੱਚ ਲੱਭਣਾ ਮਨਜ਼ੂਰ ਨਹੀਂ। I do not need to seek him from there. I am connected to him throughout, at all times. So this is a wonderful Shabad. Shabad de akhir diyan panktiyan bahut hi interesting and it's very interesting because Bhagat Ji says, "Tu jo dayal kripal kahiyat hai at puj payo parla." Oh Lord, you are kind, compassionate. Your status is unrivaled. अत पुज पयो अपारला, बहुत ही अपार परमात्मा है। ते अगलियां पंक्तियां, फेर दिया देहोरा नामे को पंडियन को पिछवारला। कहते हैं भी भगत नामदेव जी पिछे खड़े सन मंदिर दे विच, अकॉर्डिंग टू द ट्रांसलेशंस, एंड द टेंपल टर्नड, देयर वाज अ मिरेकल। जिहड़ा दरवाजा सी मंदिर दा वो टर्न होके भगत नामदेव जी वाल वो जो आइडल है वो दर्शन दे रही है। So we have to think for ourselves whether we would want to accept such a translation. How I would translate it, or how, according to Gurmat, according to the principles of Gurbani, as we get it from Guru Granth Sahib Ji Maharaj, ऐसी कहने हैं भई भगत नामदेव जी ने सारे दी सोच बदलती। फेर दिया देहुरा नामे को पंडियन को पिछवार ला। भई ओ परमात्मा the Paramatma himself, Vaheguru Paramatma himself rejects the teachings of this Pandit. And I have rejected their teachings. And he tells the masses to follow suit. फेर दिया देहुरा नामे को पंडियन को पिछवार ला। ਤੁਸੀਂ ਉਸ ਪਰਮਾਤਮਾ ਦੇ ਧਿਆਨ ਨੂੰ ਧਿਆਨ ਕਰੋ ਜੋ ਸਾਰੀ ਸ੍ਰਿਸ਼ਟੀ ਦੇ ਵਿੱਚ ਹੈ, ਸਾਰੀ ਕਾਇਨਾਤ ਦੇ ਵਿੱਚ ਹੈ। ਆਓ ਅਸੀਂ ਇਹਨਾਂ ਪੰਕਤੀਆਂ ਨੂੰ ਫਿਰ ਦੁਬਾਰਾ ਦੁਹਰਾਈਏ। We have to start interpreting Gurbani from within Gurbani itself. ਜਿਵੇਂ ਕਿ ਗੁਰਬਾਣੀ ਦੇ ਵਿੱਚ एक पंक्ति आती है, सतगुर के चरण धोए धोए पीवा, गुर नानक जप जप सद जीवा। Is Guruji telling us to wash the feet of the Satguru? Our Satguru is Shabad. Our real Guru is Shabad. Shabad de koi charan hunde han. So ਅਸੀਂ ਗੁਰਬਾਣੀ ਨੂੰ ਖੋਜ ਕੇ we have to understand what is charan, and Gurbani tells us what is charan, Satgur de charan. Hirday charan Shabad Satgur ko ਨਾਨਕ ਬੰਦਿਓ ਪਾਰ। ਵੀ ਤੁਸੀਂ ਉਸ ਪਰਮਾਤਮਾ ਦੇ ਚਰਨ ਜੋ ਸ਼ਬਦ ਹਨ, ਸ਼ਬਦ ਹੈ, ਪਰਮਾਤਮਾ ਦੇ ਚਰਨ ਸ਼ਬਦ ਹਨ, ਸਤਿਗੁਰ ਦੇ ਚਰਨ ਸ਼ਬਦ ਹਨ, ਉਸ ਸ਼ਬਦ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਉਸ ਪਰਮਾਤਮਾ ਦੇ ਦਰਸਾਏ ਮਾਰਗ 'ਤੇ ਚੱਲੋ। A wonderful Shabad by Bhagat Namdev Ji. In a nutshell, what Bhagat Ji is saying, that take control of your own lives and move towards divinity. Move towards acquisition of virtues. बिन गुण कीते भगत ना होए। परमात्मा की भगती यही है। आओ अखीर दे विच जो ये पंक्तियां असीं सारे रल मिल के फिर उच्ची आवाज़ दे विच कोई संगत वांझी ना रहे।
बिसार, तू ना बिसार, तू ना बिसारे रामैया, तू ना बिसारे रामैया, तू ना बिसारे, तू ना बिसारे, तू ना बिसारे, तू ना बिसारे, तू ना बिसारे रामैया, तू ना बिसारे रामैया। सारी कृपा करो मुझको तू ना बिसार, तू ना बिसार, तू ना बिसारे रामैया, तू ना बिसारे रामैया। वाहेगुरु। आओ गुरु रूप गुरु सारी साध संगत जी, इत्थे ਕੀਰਤਨ ਦੀ ਸਮਾਪਤੀ ਹੈ। ਕੀਰਤਨ ਕਰਦਿਆਂ ਵਿਚਾਰਾਂ ਕਰਦਿਆਂ ਬੇਅੰਤ ਭੁੱਲਾਂ ਗਲਤੀਆਂ ਬੇਅਦਬੀਆਂ ਹੋ ਗਈਆਂ ਹੋਣਗੀਆਂ, ਆਪ ਜੀ ਨੇ ਅਣਜਾਣ ਬੱਚੇ ਸਮਝ ਕੇ ਮੁਆਫ ਕਰਨਾ ਜੀ। ਆਓ ਸਾਡੇ ਤੋਂ ਬਾਅਦ ਬਹੁਤ ਹੀ ਸੁੰਦਰ ਪ੍ਰੋਗਰਾਮ ਜੋ ਆਪ ਬੜੀ ਚਿਰਾਂ ਤੋਂ ਉਡੀਕ ਰਹੇ ਸਨ, ਭਾਈ ਹਰਿੰਦਰ ਸਿੰਘ ਜੀ ਨਿਰਵੈਰ ਖਾਲਸਾ ਜਥਾ, ਜੋ ਗੁਰਮਤਿ ਦੇ ਅਨੁਸਾਰ ਆਧਾਰ 'ਤੇ ਪ੍ਰਚਾਰ ਕਰਦੇ ਹਨ। We have to support such ਪ੍ਰਚਾਰਕਸ who talk, who connect us to Guru Granth Sahib Maharaj. I am amazed ਕਿ ਜਦੋਂ ਅਸੀਂ ਛੋਟੇ ਹੁੰਦੇ ਸੀ, ਜੋ ਢੋਲਕੀ ਚਮਟੇ ਵਾਲੇ ਹੁੰਦੇ ਸਨ ਬਾਬੇ ਜਾਂ ਡੇਰੇ ਤੋਂ ਆਏ, ਉਹ ਆਪਣੇ ਨਾਲ ਜੋੜਦੇ ਸੀ। ਗੁਰੂ ਗ੍ਰੰਥ ਸਾਹਿਬ ਦੀਆਂ ਕੁਝ ਪੰਕਤੀਆਂ ਲੈ ਕੇ they connect us to themselves, that they are the middlemen, that through them you will be connected to Guru Granth Sahib Maharaj and Akal Purkh Paramatma. But no, today I am amazed that the same kind of Kirtan style is connecting us to through Gurmat. आओ इतनी सेवा आप जी ने प्रवान करनी जी। फतेह बुलाओ। वाहिगुरु जी का खालसा, वाहिगुरु जी की फतेह। वाहिगुरु गुरु रूप
ਸ੍ਰੀ ਵਾਹਿਗੁਰੂ ਜੀ। Can everyone sing along with me? ਇੱਕ ਵਾਰੀ ਸਾਰੇ ਬੋਲਿਓ ਨਾਲ। ਸ੍ਰੀ ਵਾਹਿਗੁਰੂ ਜੀ। ਸਾਰੀਆਂ ਟੈਨਸ਼ਨਾਂ ਛੱਡ ਦਿਓ। ਜਿਵੇਂ ਜੋੜਾ ਲਾ ਕੇ ਆਏ ਆ ਹਨਾ ਬਾਹਰ, ਇੱਦੀ ਟੈਨਸ਼ਨ ਵੀ ਬਾਹਰ ਛੱਡ ਜਿਓ। ਇੱਥੇ ਆਏ ਆ ਟੈਨਸ਼ਨਾਂ ਬਾਹਰ ਛੱਡਣੀਆਂ ਸੀ, ਪਰ ਨਾਲ ਲੈ ਕੇ ਆ ਗਏ ਮਹਾਰਾਜ ਮੈਨੂੰ ਆਹ ਪ੍ਰੋਬਲਮ ਆਹ ਪ੍ਰੋਬਲਮ ਆਹ ਪ੍ਰੋਬਲਮ। ਜੇ ਇੱਥੇ ਆ ਕੇ ਮੰਗਣਾ ਹਨਾ ਪਿਆਰਿਓ, ਤਾਂ ਪਾਤਸ਼ਾਹ ਕਹਿੰਦੇ ਮੰਗਣਾ ਮੰਗਣ ਨੀਕਾ ਹਰ ਜਸ ਗੁਰ ਤੇ ਮੰਗਣਾ। Ask for that understanding, ask for that wisdom, ask for that intellect, ask for that right mat. So the day you get that right understanding, ਤੇਰੀ ਅੰਦਰਲੀ ਜਿਹੜੀ ਟੈਨਸ਼ਨ ਆ, ਤ੍ਰਿਸ਼ਨਾ ਆ, ਭੁੱਖ ਆ, ਉਤਰ ਜੇ। ਦੇਹੋ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ, ਵਿਨ ਤੁਧ ਹੋਰ ਜੇ ਮੰਗਣਾ। If I forsaken you and ask for anything else, ਸਿਰ ਦੁੱਖਾਂ ਕੇ ਦੁੱਖ। ਮਾਫ ਕਰਿਓ ਪਿਆਰਿਓ, ਆਪਾਂ ਕਹਿੰਦੇ ਆ ਦੁੱਧ ਮਿਲ ਜੇ ਪੁੱਤ ਮਿਲ ਜੇ। ਠੀਕ ਆ ਪੁੱਤ ਮਿਲ ਗਿਆ, ਸਿਰ ਦੁੱਖਾਂ ਕੇ ਦੁੱਖ ਘਟ ਗਿਆ ਦੁੱਖ। ਫਿਰ ਕਹਿਣਾ ਮੁੰਡਾ ਪੜ੍ਹਦਾ ਨਹੀਂ ਹੈ, ਹੋ ਗਿਆ ਸਿਰ ਦੁੱਖਾਂ ਕੇ ਦੁੱਖ। ਪੜ੍ਹਦਾ ਨਹੀਂ, ਫਿਰ ਕਹਿੰਦੇ ਵਿਆਹ ਨਹੀਂ ਹੁੰਦਾ ਮੁੰਡੇ ਦਾ, ਸਿਰ ਦੁੱਖਾਂ ਕੇ ਦੁੱਖ। ਵਿਆਹ ਹੋ ਗਿਆ, ਨੌ ਚੰਗੀ ਨਹੀਂ ਮਿਲੀ, ਸਿਰ ਦੁੱਖਾਂ ਕੇ ਦੁੱਖ। ਗਾਂ ਫਿਰ ਹੁਣ ਪੋਤਾ ਨਹੀਂ ਹੋ ਰਿਹਾ, ਸਿਰ ਦੁੱਖਾਂ ਕੇ ਦੁੱਖ। But Maharaj says, give me your understanding. ਨਾਮ ਮਿਲ ਜੇ, ਨਾਮ ਮਿਲ ਗਿਆ ਤਾਂ ਮੇਰੀ ਭੁੱਖ ਉਤਰ ਜੇਗੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਾਰੇ ਆਖੋ ਵਾਹਿਗੁਰੂ। ਸ੍ਰੀ ਵਾਹਿਗੁਰੂ ਜੀ। ਬੋਲੋ ਸ੍ਰੀ ਵਾਹਿਗੁਰੂ ਜੀ। ਵਾਹਿਗੁਰੂ। Everyone, don't be shy. ਵਾਹਿਗੁਰੂ। ਬੋਲੋ ਵਾਹਿਗੁਰੂ। ਸੰਗੋ ਨਾ ਵਾਹਿਗੁਰੂ। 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 ਲਾਊਡਰ। ਆਹਾ ਹਾ। ਵਾਹਿਗੁਰੂ। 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 ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ। ਹਉ ਤਿਸ ਪੈ ਆਪ ਵਿਚਾਈ, ਦਰਸ਼ਨ ਹਰ ਦੇਖਨ ਕੈ ਤਾਈ। ਕਿਰਪਾ ਕਰੇ ਤਾ ਸਤਿਗੁਰ ਮਿਲੈ। ਬੋਲੋ ਕਿਰਪਾ ਆਹਾ ਹਾ ਤਾ ਸਤਿਗੁਰ ਮਿਲੈ। ਹਰ ਹਰ ਨਾਮ ਧਿਆਈ, ਹਰ ਹਰ ਨਾਮ ਧਿਆਈ। So, oh, everyone together, let's sing the Shabad. I doubt
There will be sangat that doesn't know this shabad. Mil mere preetama jiyo hon tudh bin khadi nimani. Everyone sange ho na please. The sangat that's sitting in the langar hall downstairs, menu benti main aap ji de charana ch kar raha. Please come and sit in the presence of Guru Granth Sahib ji. मैं इत्थे भी कह रहा कि जे मत्था टेकन वाली लैन ये भी इत्थे भी बह जियो तुसी सो जे थल्ले बैठे हो बेनती है कि प्लीज़ कम अपस्टैर्स इनटू द दरबार हॉल बिकॉज द आनंद यू विल गेट सिटिंग हियर इन द प्रेजेंस ऑफ गुरु ग्रंथ साहिब जी दैट वाइब दैट वाइब्रेशन यू विल फील विल बी डिफरेंट थल्ले बैठे टीवी ते वेख रहे हैं पर घर भी टीवी ते वेख सकते हैं इत्थे बैठ के संगत विच बैठो एक बार एंड कभी को सोभा नहीं देखा ही परवान जदों आप कीर्तन विच जुड़ोगे तो कहांगे यार मैनू इदां दा आनंद रोज रोज मिलदा रहे गज के बोले मिल मेरे प्रीतमा जियो तुद बिन खड़ी निमाड़ी मिल मेरे प्रीतमा जियो तुद बिन खड़ी निमाड़ी करो कृपा सारी संगत करो कृपा मिल मेरे प्रीतमा मिल मेरे प्रीतमा जियो तुद बिन खड़ी निमाणी करो कृपा नींद ना आवे जियो मैं नैनी नींद ना आवे जियो पावे अन्न ना पानी पावे अन्न ना पानी मिल मेरे प्रीतमा जियो तुद बिन खड़ी निमाणी Everybody together gaj ke mil पानी अन्न न पावे मरिए हावे बिन फिर क्यों सुख पाइए पानी अन्न न पावे मरिए हावे बिन फिर क्यों सुख पाइए गुर आगे करो विनंती जे गुर पावे गुर आगे करो विनंती जे गुर पावे
ज्यों मिलै तिवै मिलाइए, ज्यों मिलै तिवै मिलाइए। मिल मेरे प्रीतमा जियो तुद बिन खड़ी निमाणी हो। सारी संगत गज के मिल मेरे वाहेगुरु। वाहेगुरु जी वाहेगुरु। वाहेगुरु जी वाहेगुरु। वाहेगुरु वाहेगुरु जपो प्यारे सारे एक बारी गज के। हाँ जी वाहेगुरु वाहेगुरु आपे मेल लए सुख दाता आप मिलिया घर आए नानक कामण सदा सुहागण मरे ना जाए ना फिर मरे ना जाए ना फिर मरे ना जाए। वाहेगुरु जपो वाहे everyone together
Don't be shy, youngest to the oldest. करो कृपा सारे गज के प्यारिओ गज के कोई आवे कोई जावे इधर उधर ना वेखियो ध्यान नाल बोलो सारे हाँ जी वाहे गाहा वाहे गुरु वाहे गुरु वाहे गुरु वाहे गुरु वाहे गुरु वाहेगुरु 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 ਵਾਹਿਗੁਰੂ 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 वाहेगुरु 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 ਵਾਹਿਗੁਰੂ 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 बोलो बोलो वाहेगुरु ਵਾਹਿਗੁਰੂ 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 जी वाहेगुरु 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 ਵਾਹਿਗੁਰੂ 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 Everyone together. बोलो बोलो सारी संगत वाहेगुरु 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 वाहे जपी जाओ वाहेगुरु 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 ਸਾਤੇ ਸਾਚ ਸ੍ਰੀ ਨਿਵਾਸ ਆਦਿ ਪੁਰਖ ਸਦਾ ਤੋਹੀ ਵਾਹਿਗੁਰੂ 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 ਵਾਹਿ ਜੀਓ वाहेगुरु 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 जपो वाहेगुरु
ਵਾਹਿਗੁਰੂ ਵਾਹਿਗੁਰੂ ਸਾਰੀ ਸੰਗਤ ਮਿਲ ਮੇਰੇ ਪ੍ਰੀਤਮਾ ਜਿਓ ਤੁਧ ਬਿਨ ਖੜੀ ਨੇ ਮਾਣੀ ਮਿਲ ਮੇਰੇ ਪ੍ਰੀਤਮਾ ਜਿਓ ਤੁਧ ਬਿਨ ਖੜੀ ਨੇ ਮਾਣੀ ਮੈਂ ਨੈਣੀ ਨੀਂਦ ਨਾ ਆਵੇ ਜੀਓ ਨੀਂਦ ਨਾ ਆਵੇ ਪਾਵੇ ਅੰਨ ਨਾ ਪਾਣੀ ਪਾਵੇ ਅੰਨ ਨਾ ਪਾਣੀ ਮਿਲ ਮੇਰੇ ਪ੍ਰੀਤਮਾ ਜਿਓ ਤੁਧ ਬਿਨ ਖੜੀ ਨਿਮਾਣੀ ਕਰੋ ਕਿਰਪਾ ਸਾਰੀ ਸੰਗਤ ਬੋਲੋ ਮਿਲ ਮੇਰੇ ਵਾਹਿਗੁਰੂ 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 ਆਹਾ ਵਾਹਿਗੁਰੂ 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 ਜਪੋ ਵਾਹਿਗੁਰੂ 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 ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ ਬੋਲੋ ਨਾਹੀ ਦਾਤਾਰ ਆਪਣਾ ਆਪਣਾ ਨਾਮ ਦੇਹੋ ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ ਵਿਸਰ ਨਾਹੀ ਦਾਤਾਰ ਆਪਣਾ ਬੋਲੋ ਵਿਸਰ ਨਾਹੀ ਦਾਤਾਰ ਆਪਣਾ ਨਾਹੀ ਦਾਤਾਰ ਆਪਣਾ ਗੁਣ ਗਾਵਾਂ ਦਿਨ ਰਾਤ ਗੁਣ ਗਾਵਾਂ ਦਿਨ ਰਾਤ ਗੁਣ ਗਾਵਾਂ ਦਿਨ
ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ। ਹਾਂਜੀ ਗੁਣ ਗਾਵਾਂ ਦਿਨ ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ। ਗੁਣ ਗਾਵਾਂ ਦਿਨ ਗੁਣ ਗਾਵਾਂ ਗੁਣ ਗਾਵਾਂ ਦਿਨ ਰਾਤ, ਨਾਨਕ ਜਾ ਹੋਏ ਹੋ। ਗੁਣ ਗਾਵਾਂ ਦਿਨ ਰਾਤ, ਨਾਨਕ ਜਾ ਹੋਏ ਹੋ। ਦਿਨ ਰਾਤ ਨਾਨਕ ਜਾਓ, ਗੁਣ ਗਾਵਾਂ ਦਿਨ ਰਾਤ, ਨਾਨਕ ਜਾਓ। ਬੋਲੋ ਗੁਣ ਗਾਵਾਂ ਦਿਨ ਰਾਤ ਹੋਏ ਹੋ। ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ। ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ। ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ। ਨਾਨਕ ਜਾ ਹੋਏ ਹੋ, ਨਾਨਕ ਜਾ ਹੋਏ ਹੋ। ਨਾਨਕ ਜਾ ਹੋਏ ਹੋ, ਨਾਨਕ ਜਾ ਹੋਏ ਹੋ। ਨਾਨਕ ਜਾ ਹੋਏ ਹੋ, ਨਾਨਕ ਜਾ ਹੋਏ ਹੋ। ਵਿਸਰ ਨਾਹੀਂ ਦਾਤਾਰ ਆਪਣਾ ਨਾਮ ਦੇਹੋ। ਵਿਸਰ ਨਾਹੀਂ ਦਾਤਾਰ ਆਪਣਾ ਨਾਮ ਦੇਹੋ। ਵਿਸਰ ਨਾਹੀਂ ਦਾਤਾਰ ਆਪਣਾ ਨਾਮ ਦੇਹੋ। ਵਿਸਰ ਨਾਹੀਂ ਦਾਤਾਰ ਆਪਣਾ ਨਾਮ ਆਪਣਾ ਨਾਮ ਦੇਹੋ। ਆਪਣਾ ਨਾਮ ਦੇਹੋ। ਨਾਮ ਦੇਹੋ, ਆਪਣਾ ਨਾਮ ਦੇਹੋ। ਨਾਮ ਦੇਹੋ, ਆਪਣਾ ਨਾਮ ਦੇਹੋ। ਵਿਸਰ ਨਾਹੀਂ ਦਾਤਾ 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 ਆਪਣਾ ਨਾਮ ਦੇਹੋ। ਕਲਗੀਧਰ ਪਾਤਸ਼ਾਹ ਜੀ ਦੀ ਬਖਸ਼ਿਸ਼ ਦੁਆਰਾ ਆਈਏ। ਫॉर the purity of the tongue and for the full concentration of the mind। ਇੱਕੋ ਵਾਰ ਕਹਿਣ ਤੇ ਗੱਜ ਕੇ ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ। ਇੱਦਾਂ ਸੋਚ ਕੇ ਬੈਠੋ ਕਿ ਆਪਾਂ ਐਕਟਿਵ ਹੋ ਕੇ ਬਹਿਣਾ। ਇੱਦਾਂ ਸੋਚ ਕੇ ਬੈਠੋ ਕਿ ਆਪਾਂ ਕੁਝ ਸਿੱਖਣ ਵਾਸਤੇ ਬੈਠੇ ਆ। ਇੱਦਾਂ ਬੈਠੋ ਕਿ ਆਪਾਂ ਅੱਜ ਕੁਝ ਮੰਗਣ ਨਹੀਂ ਆਏ, ਸਮਾਂ ਕਿ ਆਪਾਂ ਕੁਝ ਲੈਣ ਆਏ ਆ। ਲੈਣਾ ਮਤਲਬ the way ਭਾਈ ਲਹਿਣਾ ਜੀ went to ਗੁਰੂ ਨਾਨਕ ਮਹਾਰਾਜ and said, ਪਾਤਸ਼ਾਹ ਮੇਰਾ ਨਾਂ ਹੈ ਲਹਿਣਾ। When Guru Nanak Dev Ji Maharaj asked Bhai Lehna, what is your name? And he turns around and says, I'm Lehna. And Maharaj turns around and says, Je tu lehna ta main fir dena. ਜੇ ਆਪਾਂ ਇਦਾਂ ਦੀ ਬਿਰਥੀ ਲੈ ਕੇ ਆਵਾਂਗੇ ਗੁਰੂ ਚਰਨਾਂ ਵਿੱਚ ਕਿ ਮੈਂ ਸੋਝੀ ਲੈਣੀ ਆ, the way we said on Thursdays Diwan, ਕਿ I want to learn the right understanding to overcome my inner stress. ਮਾਂ ਨੂੰ ਪੁੱਛ ਲਓ, ਪਿਓ ਨੂੰ ਪੁੱਛ ਲਓ, ਬੱਚੇ ਨੂੰ ਪੁੱਛ ਲਓ, ਹਰੇਕ ਨੂੰ ਪੁੱਛ ਲਓ, ਬਸ ਸਟ੍ਰੈਸ ਸਟ੍ਰੈਸ ਸਟ੍ਰੈਸ, ਦੁਖੀ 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 ਦੁਖੀ। ਸੁਖੀ ਕੌਣ ਆ? ਗੁਰੂ ਜੀ ਨੂੰ ਪੁੱਛ ਕੇ ਵੇਖੀਏ। ਮਹਾਰਾਜ ਸਹਿਜ ਨਾਨਕ ਦੁਖੀਆ ਸਭ, ਸੋ ਸੁਖੀਆ ਜਿਸ ਨਾਮ ਆਧਾਰ। ਆਧਾਰ means support.
Guru Pasha in Bani says that person is sukhi, that person is happy, that has the right understanding. Jede andar naam ya nijam jede samjhda. Appa nijama to dur ho gaye hain. We're running away from the equation that gives us happiness, and then we're wanting happiness. It's like going to the doctor and saying to the doctor, I've got an infection. What does the doctor say? Have this antibiotics, do this 1 month course or a week course, and your infection will go. Appa kahiye theek a dwai vi le aaye, we bring the tablets home and we sit there, look at the tablets, keep looking at the tablets, keep looking at the tablets. Will your infection go, guys? What do you have to do? Take that tablet. You have to fill that course. Khatam karniyan painiyan goliyan apniyan. Fir infection theek hoega. Naal naal parhej vi rakhna paina. Doctor kahega, don't eat these certain types of foods. And then your infection will get less. Fir holi holi, drink a lot of fluids. They will tell you what to do, the methods they will give you, the instructions they will give you. And who has to implement those instructions? We do. You yourself has to. And the way Gurbani is, Gurbani gives us instructions. You want happiness? Here's the instructions. And maaf karyo, what do? We just keep reading the instructions, but we don't implement them. Akho satnam. ठीक है गल के नहीं? जपजी साहिब दा पाठ करते हैं, पढ़ी चलो पढ़ी चलो पढ़ी चलो पढ़ी चलो, मेरा इलाज हो जाएगा इलाज हो जाएगा इलाज हो जाएगा, इलाज हुंदा नहीं क्योंकि आपां समझदे नहीं. You go to the doctor and you go and get a prescription and you keep reading the prescription, keep reading the prescription. Will your pain go? Will your dard go? Will your dukh go? No. ਗੋਲੀ ਲੈਣੀ ਪਏਗੀ. ਤਾਂ ਹੀ ਆਪਾਂ ਆਖਦੇ ਆ ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ. ਹਰ ਹਰ ਨਾਮ ਔਖਦ ਮੁਖ ਦੇਵੈ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੇ ਜਮ ਕੀ ਫੰਦਾ, ਕਾਟੇ ਜਮ ਕੀ ਫੰਦਾ, ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ, ਵੈਦ ਗੁਰੂ ਗੋਬਿੰਦਾ. That's the Ved, the Gobind that gives us the instructions. And we have to take those instructions into our life. ਆਪਾਂ ਨੂੰ ਸਮਝਣਾ ਪੈਣਾ. And ਜਦੋਂ ਆਪਾਂ ਸਮਝ ਆਵਾਂਗੇ ਤਾਂ ਹਰ ਹਰ ਨਾਮ, as we understand that wisdom that Guru gives us, that godly qualities, har har, ਜਦੋਂ those godly qualities come into our life, as we keep bringing them into our life, implementing them, ਘਾਟੇ ਜਮ ਕੀ ਫੰਦਾ. ਮਾਫ ਕਰਿਓ ਪਿਆਰਿਓ, we're saying after we die, Jamdoots will come. But Guruji says, what about the Jamdoots that have got you now in this life? When Guru Granth Sahib Ji talks about future, and when Gurbani talks about the past, is not your past lives or when you die what's going to happen. This was spoken about before Guru Nanak Dev Ji Maharaj came 550 odd years ago. Guru Nanak Pasha ਜਦੋਂ ਆਏ ਤਾਂ ਵੇਖਿਆ ਇਸਲਾਮ, ਵੇਖਿਆ ਹਿੰਦੂ ਧਰਮ, ਵੇਖਿਆ ਤਾਂ ਗੁਰੂ ਨਾਨਕ ਪਾਸ਼ਾ ਕਹਿੰਦੇ ਕੋਈ ਪਿਛਲੇ ਜਨਮਾਂ ਦੀ ਗੱਲ ਕਰ ਰਿਹਾ, ਕੋਈ ਮਰਨ ਤੋਂ ਬਾਅਦ ਦੀ ਗੱਲ ਕਰ ਰਿਹਾ, ਪਰ ਮੈਂ ਗੱਲ ਕਰਨੀ ਆ ਉਹਨਾਂ ਦੇ ਐਗਜ਼ਾਮਪਲ ਵਰਤ ਕੇ, using the examples that they give, I'm gonna teach my Sikh how to live his life when he's born. Yes, so after he's born and before he dies. This. Pyareo, you make your state negative, mindset negative. You don't need to wait for hell, your life becomes hell. Yes or no, guys? You make your state of mind positive, you don't need to wait for Swarg, Sachkhand. Sachkhand means Sach da hissa, Khand means part, Sach means truth.
The day you connect yourself to the truthful qualities, the right virtues, and guess what? You are part of the truth. You live in Sachkhand. Pasha says in Gurbani, Kal Jug Main Kirtan Pradhana, Gurmukh Japiya Laye Dhyana. In the dark age of Kal Yug, the Hindu Dharma said this is the era of Kal Yug. But try and think this, guys. Soch ke vekho. Gurbani is Aad Sach, Jugad Sach, Happy Sach, Nanak Hosi Pi Sach. Sare akho Dhan Sri Guru Granth Sahib Ji. Dhan Sri Guru Granth Sahib Ji. So if this Pangati that Maharaj says Kal Jug Main Kirtan Pradhana is such, and people say Kal Jug will go, Sat Jug will come, then what will we have to do in Sat Jug to improve ourselves? But no, there's no era. It's what your state of mind is in Gurbani. The way Bhai Balwinder Singh was saying before us, he was saying to understand your Guru, you need to ask your Guru. We read Harry Potter, okay? You read Lord of the Rings. To understand the next chapter, will you start reading another book to understand the chapter? Or will you carry on reading Harry Potter? Bolo yaar. Carry on reading Harry Potter. Appa dasa ki karde hain? I read one chapter of Harry Potter, then I will go to Lord of the Rings to understand Harry Potter. Appa Gurbani nu samjhan vaste, Dhan Sri Guru Granth Sahib Ji nu samjhan vaste ਹੋਰ ਗ੍ਰੰਥਾਂ ਤੋਂ ਪੁੱਛਦੇ ਆ ਕਿ ਮੈਨੂੰ ਦੱਸੋ, what does my Guru say? But you know what Gurbani says? To understand your Guru, you need to ask your Guru. Gur ki bani, gur te jati. Jati means jani jandi. To understand. So let's ask Guru Granth Sahib Ji, what is Kal Yug? And you know what Guru Ji says? Kali ka janam chandal ke kar hoi. Janam means birth. Kali means Kal Yug. Maharaj says, you know, in your mind, when you bring negative thoughts, Kal Yug isn't outside. That dark yug, Kal Yug, is not outside. Bahar nahi Kal Yug. Jado andar galt furne aunde ne, you give birth to those thoughts inside. Kali ka janam, that is the point, that is the time Kal Yug is born. Akho Satnam. Dhyan idhar rakhiyo pyareo. Please stay active. I know it's late, but let's try and concentrate. Kal Yug isn't outside. Let me give another example. Someone is going around killing people. What do we turn around and say? Kal Yug da pehra aaya bhai. Kal Yug da pehra. Mada bara ho reha. You know, when COVID was happening, what was people saying? Vaheguru Kal Yug da pehra aaya, bach ke raho. Kal Yug, Kal Yug. Yes or no, guys? But where did that virus come from? ਇਹ ਨਹੀਂ ਸੋਚਿਆ ਕਿੱਥੋਂ ਆਇਆ, ਕਿਉਂਕਿ ਜਿਨ੍ਹਾਂ ਨੇ ਲੱਭ ਲਿਆ ਕਿਉਰ, ਉਹਨਾਂ ਨੂੰ ਪਤਾ ਵੀ ਲੱਗ ਗਿਆ ਕਿੱਥੋਂ ਆਇਆ, ਕਿਵੇਂ ਖਤਮ ਕਰਨਾ, ਕਿਵੇਂ ਟੀਕੇ ਲਾਉਣੇ ਨੇ, ਕਿਵੇਂ ਕੁਛ ਕਰਨਾ, ਕਿਵੇਂ ਕੁਛ ਕਰਨਾ। ਕੰਸਪੀਰਸੀਆਂ ਬਹੁਤ ਹੋਣਗੀਆਂ, ਪਰ ਮੇਰਾ ਕਹਿਣ ਦਾ ਮਤਲਬ ਇਹ ਆ ਕਿ where that virus came from, that thought came in that mind, didn't it? ਕਲੀ ਕਾ ਜਨਮ ਚੰਡਾਲ ਕੇ ਘਰ ਹੋਈ, that negative thought came, ਵਾਇਰਸ ਤਿਆਰ ਹੋਇਆ, ਜਿੱਥੋਂ ਵੀ ਆਇਆ। ਕੋਈ ਕਹਿੰਦਾ ਕਿਸੇ ਨੇ ਬੈਟ ਖਾ ਲਈ ਤਾਂ ਵਾਇਰਸ ਹੋ ਗਿਆ ਸੀ, ਠੀਕ ਹੈ ਜੀ। someone said they ate bats and then from the bats the virus came into the humans and it spread. ਪਰ ਜਿਹਦੀ ਮੱਤ ਇਦਾਂ ਦੀ ਹੋਏਗੀ, ਯਾਰ ਬੈਟ ਕੌਣ ਖਾਂਦਾ? ਕਲੀ ਕਾ ਜਨਮ ਚੰਡਾਲ ਕੇ ਘਰ ਹੋਈ। I don't know how people think. I wouldn't sit there on the dining table thinking to myself, I'm going to eat a bat today. It's not my appetite. But what I want to say is, those thoughts are the Kal Yug. And then when you work on that thought, when you take action on that thought, and that's when Kal Yug happens around you. So Maharaj says, sort your inner self out. Je sach nal jud gaya ta Sat Yug ban gaya. Kal Yug main Kirtan Pradhana. Kirtan is singing the praises. Yes? ਆਪਾਂ ਸੋਚਦੇ ਹਾਂ ਵਾਜਾਂ ਆਉਂਦਾ, ਕੀਰਤਨ ਆਉਂਦਾ, ਤਬਲਾ ਆਉਂਦਾ, ਕੀਰਤਨ ਆਉਂਦਾ, ਪਰ ਗੁਰੂ ਜੀ says no. Kirtan is singing the praises, guna gaune. When you fall in love with someone, you carry on talking about them day and night, don't you? ਆਪਾਂ ਕਹਿੰਦੇ ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਹੋ ਹੋਏ ਹੋ। ਚਾਹ, excitement. When you fall in love with someone, ਮਾਂ ਅੱਗੇ ਬਸ ਗੱਲਾਂ ਕਰੀ ਜਾਣੀਆਂ। ਮਾਂ ਕਹਿੰਦੀ ਯਾਰ ਇਹੀ ਬੋਲੀ ਬੋਲੀ ਜਾਣੀ ਆ, ਗੁਣ ਗਾਈ ਜਾ ਰਹੀ ਆ, ਕੋਈ ਚੱਜ ਦੀ ਗੱਲ ਕਰ ਯਾਰ।
Gun gai ja rahi hai. It doesn't mean that you're saying the person's name repeatedly. You're talking about that person that you love. And the day you love your Guru Sikhya, inside you, what will happen? Kirtan, gun gane. You will say to yourself, my Guru says this, my Guru says this. Bring truthful into your life, honesty into your life, bring compassion into your life, spread love out there, be a good human being. Respect one another, love one another. If I can't see God in all, I can't see God at all. And the day you keep repeating these inside, simmer, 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 this is remembering, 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 then ki hoega pyareo? Ta ki hoega? That Kaljug, the negative thoughts inside, Kirtan Pradhana, Pradhan is the highest supreme. And Pasha says, Gurmukh japiya laye dhyana. Dhyan is concentration. Gurmukh is the one who has his mukh, his understanding towards his Guru. Gurmukh. Mukh is the face. And Guru is your wisdom of your Gurus. When your face is towards your Guru, your understanding is towards your Guru's mat, then you're a Gurmukh. And Pasha says those Gurmukhs understand this. By repeating and singing the praises of Vaheguru from inside those qualities, kande aap tare, sagale kol tare. Tarna means saved. Apani kande yaar tar gaya banda, bach gaya, bach gaya, bach gaya. Accident ho jana sega. Gaddi right off ho gayi par tar gaya, he bach gaya. And Guruji says ke Gurmukh japiya laye dhyana. They saved themselves. Meaning their thoughts are saved from the negative thoughts. Aap tare, sagale kul tare. And some people may translate this point at this Shabad, sagale kul tare means if he is saved, that means his children are saved. Sagale kul tare, kul means your lineage. Acha, if he is saved, that means his wife is saved. If he is saved or she is saved, that means the whole family is saved. Par nahi pyareo, karmi apo. We read this every day, don't we? From your own actions, you're the one that faces the consequences. From your own actions, when you do well, you're the one that gets the credit, no one else. So what are the kuls that are saved? Aap tare, when your mind goes on the right track, what happens? Your hands go on the right track. Humne bol ke dasso, when sitting at a bar, does your hand say, yaar bottle chak le? Thode hun bolde hi nahi. Kaun keh reha bottle chak yaar? Kaun kehda cigarette chak? Kaun kehda drugs kar? It's the mind, isn't it? Not the hands. When talking bad about people, guys, we love gossiping. We have nothing good to say. We love saying so much bad about people. Yes or no? Be honest, guys. We're sitting in the presence of Guru Sahib. It's true, isn't it? Be honest, because if you don't go to the doctor and tell your bamari, then how are you going to be saved? Ithe aake na je sach bolne, tab bolange vi kithe yaar? The whole concept of your Guru is to understand that we speak the truth here. When you go into society, you learn from the school and you implement that out there. Because if Guru is with you, that means Guru's darbar is everywhere as well. This darbar gives you the concept that Guru's understanding is there. And then when you go outside, we say, Gur mere sang sada hai, naale Guru tere nala. That means the universal darbar is everywhere as well. Understand, guys? So, ਜਦੋਂ ਆਪਾਂ ਆਪਣਾ ਕਹਿ ਰਹੇ ਹਾਂ ਕਿ ਮੈਂ ਚੁਗਲੀ ਕਰਾਂ, the tongue doesn't say to speak bad about people, does it? Who says it? ਬੋਲੋ ਪਿਆਰਿਓ, the mind. When you want to sit there, a father or somebody comes over, a relative, and you know this person has a khajana of gossip. ਹੁੰਦੇ ਆ ਨਾ ਥੋੜੇ ਪੰਡ ਬਣ ਕੇ ਲੈ ਕੇ ਆਉਂਦੇ ਨੇ. You wait for that phone call, ਵੀਰ ਮੈਂ ਆ ਰਿਹਾ ਘਰੇ. And you think, ਆਏ ਹਾਏ ਹਾਏ ਸਵਾਦ ਆ ਜਾਏਗਾ. You know, people that talk about gossip are the people that have nothing happening in their own lives. Jedi jindagi ch maada hunda hove, try and understand this point, guys, it's the truth. When your own life is messed up, you want to hear bad about other people just to make yourself feel better. It's true, isn't it, guys? ਆਪਾਂ ਚਾਹੁੰਦੇ ਆ ਫਲਾਣੇ ਦਾ ਇਦਾਂ ਹੋਵੇ, ਫਲਾਣੇ ਦਾ ਇਦਾਂ ਹੋਵੇ. ਮੇਰਾ ਮੁੰਡਾ ਥੋੜੋ ਮਾੜਾ, ਉਹਦਾ ਦੇਖਿਆ? ਮੇਰੀ ਕੁੜੀ ਥੋੜੋ ਮਾੜੀ, ਉਹਦਾ ਪਤਾ ਲੱਗਾ? This is how we've become. And what we don't understand is ਕਿ ਗੁਰਬਾਣੀ ਵਿੱਚ ਪਾਤਸ਼ਾਹ ਕਹਿੰਦੇ ਨੇ ਕਿ ਮੂੰਹ ਕਾਲੇ ਤਿੰਨਾਂ ਨਿੰਦਕਾਂ, ਮੂੰਹ ਕਾਲੇ ਤਿੰਨਾਂ ਨਿੰਦਕਾਂ. When someone makes a sin,
Back in the days, what used to happen was their face was blackened. And Guruji says in Gurbani, when we go around gossiping, nothing happens to the person that you're gossiping about or making rumors about. They're carrying on. But people start looking at you in a way, in a horrible way, thinking, do you not have anything better to do with your life instead of talking bad about people? तू ओदा मुंह नहीं काला कर रहा, तू अपना मुंह काला कर रहा when you're going around talking bad about people, because you know your energy is going negative, guys. You know your vibe is going negative. You're going low. Your self-esteem is going low because you're thriving on other people's downfalls. It's true. ਆਪਾਂ ਲੋਕਾਂ ਦਾ ਮਾੜਾ ਵੇਖ ਕੇ ਚਾਹ ਚੜਦਾ, ਪਰ ਪਿਆਰਿਓ ਜੇ ਸਿੱਖ ਹੋਵੇਂ ਗੁਰੂ ਦਾ, what should we be saying? ਨਾਨਕ ਨਾਮ ਤੇਰੇ ਭਾਣੇ. This is the Sikh of the Guru. Whether they have more or whether they have less, whether they have bad times, whether they have good times, whether they've lost in their business, they've become bankrupt, or liquidations happened, doesn't matter, they still wish better on others. They don't think bitter, they think better. Appa maaf kariyo pyareo, when we understand Gurbani, is not the tongue that says talk bad about people, is not the ears that say let's listen to bad about people, it's the mind. And soch ke vekho, ਇੱਥੇ ਟ੍ਰੇਨਾਂ ਦਾ ਮੈਨੂੰ ਹਿਸਾਬ ਪਤਾ ਨਹੀਂ ਹੈਗਾ. I don't know about the train system here, but I just want to give a quick example. We're sitting in Kajang. From Kajang you want to go to KL city. If you sit on the train, the engine is going to KL. The passengers, where will they go, guys? Bolo pyareo. KL. Idda thoda ho sakda that the engine goes to KL and we go to Saramban. Idda thoda ho sakda. Jithe train jayegi, that's where the passengers one by one will go. And that's the same with your mind. This is the engine, and wherever this engine goes, your hands, your feet, your eyes, your ears, your mouth, your senses, the way Gurbani says, Gyan Indre, Karma Indre, evi uddari turnoge. And je a mind parvar bach gaya, tar gaya, then all the other things around you will be saved as well. ਹੱਥ ਪੁੱਠੇ ਕਰਦੇ ਸੀ, ਹੁਣ ਸਹੀ ਕੰਮ ਕਰਨ ਲੱਗ ਗਏ. ਅੱਖਾਂ ਮਾੜੀਆਂ ਵੇਖਦੀਆਂ ਸੀ, ਹੁਣ ਚੰਗੀਆਂ ਵੇਖਣ ਲੱਗ ਗਈਆਂ. ਅੱਗੇ with your tongue you were gossiping about people, now you started talking better. Or if someone comes in front of you and starts talking about someone, you stop them saying, yaar, were you there? Remember these three things. Before somebody starts gossiping about someone, ਜੇ ਕੋਈ ਕਿਸੇ ਦੀ ਨਿੰਦਿਆ ਕਰ ਲੱਗਿਆ ਨਾ ਤੁਹਾਡੇ ਸਾਹਮਣੇ, ਉਹਨਾਂ ਨੂੰ 3 ਸਵਾਲ ਪੁੱਛਿਆ ਕਰੋ. ਜਿਹੜੀ ਗੱਲ ਕਰ ਲੱਗਾ ਮੇਰੇ ਵਾਸਤੇ ਫਾਇਦੇ ਵਾਲੀ ਆ? Is it beneficial for me? ਜੇ ਨਹੀਂ ਤਾਂ ਬੋਲੀ ਨਾ. Secondly, were you there when this happened? Well, if you wasn't, if you didn't see it with your own eyes, if you didn't see it, then don't talk about it. And the third thing, can you vouch this is concrete, meaning guarantee that this happened? Je nahi, don't talk about it, because I don't want to waste my time. My life is short as it is and I want to do something beneficial. Pyareo soch ke vekho, 20 years, 30 years, 40 years is not a lot. Kuch nahi hai. You know, when we think on average, I don't know what the death rate here is in Malaysia, but back in UK on average is about 70 now. Koi hoega jara 70 tap je. Back in UK I'm talking about. 80 tak chal je, banda da kanda kamal kar gaya oye. Kamal kar gaya. 100 saal tak ta koi janda, sade buzurg jande si 100 saalan tak. Yes, but now you don't see people reaching age of 100. You don't, do you? Just imagine to yourselves, ਅੱਜ ਆਪਾਂ ਬੈਠੇ ਆ 100 ਸਾਲਾਂ ਦੀ ਐਨੀਵਰਸਰੀ ਵਰੇਗੰਢ ਖਜੰਗ ਗੁਰਦੁਆਰਾ ਸਾਹਿਬ ਦੀ ਮਨਾ ਰਹੇ. Just imagine, ਜਦੋਂ ਗੁਰਦੁਆਰਾ ਖੁੱਲਾ ਹੋਏਗਾ ਉਦੋਂ ਕੌਣ ਸੀ? ਉਹਨਾਂ ਨੇ ਸੋਚਿਆ ਹੋਣਾ ਯਾਰ 100 ਸਾਲਾਂ ਨੂੰ ਤਾਂ ਸੰਗਤ ਵੇਖੋ ਕਿਵੇਂ ਵਿਹੜੇ 'ਚ ਬੈਠੀ ਹੋ ਗਈ ਆ, ਦਰਬਾਰ ਨਵਾਂ ਬਣਿਆ ਆ. This is the first ਸਮਾਗਮ in this ਦਰਬਾਰ hall and it looks beautiful when it's full to the rim. ਮੈਂ ਕਹਿੰਦਾ ਗੁਰੂ ਦਾ ਦਰਬਾਰ ਇਦਾਂ ਹੀ ਭਰਿਆ ਹੋਣਾ ਚਾਹੀਦਾ, ਇਦਾਂ ਹੀ ਸੰਗਤ ਰਲ ਕੇ ਬਹਿਣੀ ਚਾਹੀਦੀ ਆ. And just think, now we're celebrating the 100 years. We're not going to be here for the 200 years. Or are you? ਅੱਜ ਕੱਲ ਤਾਂ ਬਾਬੇ ਇਦਾਂ ਦੇ ਹੈਗੇ ਨੇ ਜਿਹੜੇ ਦੱਸ ਦਿੰਦੇ ਨੇ ਕਿ ਇੰਨੇ ਸਾਲ ਜੀ ਲੂੰਗਾ, ਆਹ ਕਰ ਲੂੰਗਾ. ਨਹੀਂ ਭਾਈ, it's all a business. All a business.
People have made religion a fraud. People have made religion a business. Give us this much money, we will come and do Kirtan. Give us this, we will do this. Give us this much money, we will do your part for you. You give us this much money, and we will do your havan for you. We will do the pa for you. But Guruji says, do it yourself. Everything, do it yourself. Make yourself so wise. Guru Nanak Pasha was going to these types of people and saying to them, don't get looted by people. You are individual. As I said on Thursday, Guru Nanak Pasha motivates us, guys. We listen to motivational speakers. Why? Because we want to be motivated. But the day we understand what Guru Nanak Pasha is teaching us, people would say to God, God, do this for me. Rabba mere liye aa kaam kar di. And Guru Nanak Pasha says, God isn't anywhere, God is within you. Man tu jot swaroop hai, apna mool pashan. So don't look up there. Look within, do it yourself. Isn't that the biggest motivation you can have? We say have belief on God. Where's God within you? What does that mean? Have belief on yourself. ਆਪਾਂ ਕਹਿੰਦੇ ਆ ਰੱਬ ਤੇ ਭਰੋਸਾ ਰੱਖੋ, ਪਰ ਜੇ ਰੱਬ ਸਾਡੇ ਵਿੱਚ ਆ ਤਾਂ ਭਰੋਸਾ ਕਿਤੇ ਰੱਖਣਾ? ਆਪਣੇ ਆਪ ਤੇ ਕਿ ਮੈਂ ਇਹ ਕਰ ਸਕੂੰਗਾ. And Guru Nanak Pasha, when we listen to the Sakhis of Guru Nanak Pasha, ਬੰਦਾ ਕਮਾਲ ਹੁੰਦਾ. The whole point of understanding Gurbani is to change your own mindset, not anybody else's. Not anybody else's. Guru Nanak Pasha went to those people that people said were untouchables. Let's come to a Sakhi, guys, now. ਜਿਹੜੇ ਲੋਕੀ ਕਹਿੰਦੇ ਸੀਗੇ ਕਿ ਇਹਦੇ ਕੋਲ ਜਾਣਾ ਨਹੀਂ, this is untouchable person, this person doesn't have any qualities. Guru Nanak Pasha said, no, I will go to them. ਭੂਮੀਆਂ ਚੋਰ ਸੱਜਣ ਠੱਗ, ਇੱਦਾਂ ਦੇ ਬੰਦੇ that people said they're full of downfalls. Let's reflect, guys. Let's look at ourselves and let's look at Guru Nanak Pasha. ਧਿਆਨ ਇੱਧਰ ਰੱਖਿਓ. Guru Nanak Maharaj, they're saying that I'm gonna go to those people that people call untouchables. ਜਦੋਂ ਦੁਨੀਆ ਕਹਿੰਦੀ ਸੀ this person doesn't have any qualities, Guru Nanak Pasha went and found that 1% quality in that person. ਜਦੋਂ ਦੁਨੀਆ ਕਹਿ ਰਹੀ ਸੀ ਇਹਦੇ ਵਿੱਚ ਮਾੜਾ ਮਾੜਾ ਮਾੜਾ, ਸੱਜਣ ਠੱਗ ਵਿੱਚ ਮਾੜਾ, ਭੂਮੀਏ ਚੋਰ ਵਿੱਚ ਮਾੜਾ, ਤਾਂ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨਹੀਂ, ਮੈਂ percent ਵੇਖ ਰਿਹਾ ਜਿਹੜਾ ਚੰਗਾ ਆ. And you know us, what we do, guys, if someone's got 99% good in them, we pull them down because of that 1% downfall. Why are they like this? For the rest of their life, we keep pulling them down because of that 1% downfall. But Guru Nanak Maharaj, ਨਾਲ ਭਾਈ ਮਰਦਾਨਾ ਜੀ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ, ਤੁਰੇ ਜਾ ਰਹੇ ਨੇ. ਬਾਬਾ ਮਰਦਾਨਾ ਜੀ plays the rabab and Guru Nanak Dev Ji Pasha sings. Think to yourself, we love Kirtanis, we have so many favorites, don't we? ਬਾਣੀ ਨਾਲ ਜੁੜਨਾ ਆਪਾਂ. We listen to Kirtanis, but just imagine when Guru Nanak Dev Ji Maharaj must have sang. ਕਿੱਦਾਂ ਦਾ ਮਾਹੌਲ ਬਣ ਜਾਂਦਾ ਹੋਵੇਗਾ. Could just imagine, can't we? But the beauty of Gurbani, when you sing it yourself, I say this, you know, when you read Gurbani, don't rush it. It's not a mantra. We read Gurbani as a mantra. मैं बाणी पढ़ूंगा मेरा सिर ठीक हो जाए, मैं बाणी पढ़ूंगा मेरे गोडे ठीक हो जाना. No प्यारे हो, गुरबाणी पढ़, तेरे गोडे दुखदे भी रहन, तू चढ़दी कला च हो जाए. कहना कोई ना, गोडे जे दुखदे रहन, 40 साल मैं टपदी भी रही हाँ. ਸਹੀ ਗੱਲ ਆ ਪਿਆਰਿਓ. This is the positivity that Gurbani gives. We do ਅਰਦਾਸ, don't we? ਸਾਡੀ ਸਿੱਖ ਰਹਿਤ ਮਰਿਆਦਾ ਦੀ ਅਰਦਾਸ ਆਪਾਂ ਜਦੋਂ ਪੜ੍ਹਦੇ ਹਾਂ, what do we say? ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ, ਬੋਲੋ ਪਿਆਰਿਓ, ਦਿੱਤੇ ਬੰਦ ਬੰਦ ਕਟਾਏ, ਖੋਪੜੀਆਂ ਲੋਹਾਈਆਂ, ਚੜਖੜੀਆਂ ਤੇ ਚੜੇ, ਤਨ ਆਰਿਆਂ ਨਾਲ ਚੜਾਏ ਗਏ. ਤਿਨਾਂ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ, ਬੋਲੋ ਜੀ. We say this, don't we? And then when it comes to our turn in the ardas, hey Pasha, मैं जपजी साहिब दा पाठ करके हटी हाँ. अच्छा, शाम ਨੂੰ मैं ਰਾਸ ਦਾ ਪਾਠ ਕਰਕੇ ਹਟੀ हाँ. We remembered Bhai Taru Singh, we remembered Bhai Mani Singh, ਬੰਦ ਕਟਾਇਆ. We remember those great Gursikhs that were on the Charkhdi. Okay? We remember those great Gursikhs that had their scalps removed. Bhai Taru Singh ਵਰਗੇ. And when it comes to our bit, ਹੇ ਪਾਤਸ਼ਾਹ, ਮੈਂ ਰਹਿ ਰਸ ਦਾ ਪਾਠ ਕੀਤਾ, ਕਿਰਪਾ ਕਰਿਓ ਮੇਰਾ ਸਿਰ ਠੀਕ ਹੋ ਜੇ. ਸੋਚ ਕੇ ਵੇਖੋ ਪਿਆਰਿਓ,
ਉਹ ਸੂਰਮਿਆਂ ਨੇ ਕਿੰਨਾ ਕੁਝ ਕਰ ਲਿਆ, and we're just worried about our head hurting. They had their limb by limb chopped up and said, we are motivated from inside by reading Gurbani that we're positive. यार मार दोगे फिर की हो गया, बंद कटा दोगे, but they can't take our principle out of us, can they? The principle of Gurbani, the Sikhya of Gurbani, Sikhi Sikhya Gur Vichar, they can't take that away, can they? And when it comes to our turn, we just say sir mode gode pair bas, head shoulders knees and toes. Ehi reh gaya sada sikho, ehi reh gaye dukh sade. But when you understand Gurbani, Gurbani kendi dukh jassa keda lagga hoya, sir dard wala nahi. You know the pain that's in your life, the dukh that's in your life. Nanak homme rog bure, homme ego rog, that's the rog that Gurbani talks about. Trishna vadda rog lagga. Trishna is tension. Trishna tension is the biggest rog dukh that's attached to us, and Guruji takes those dukh away. And yes, sir theek ho gaya bani pad ke. Why? Is because you kept yourself motivated कि मैं बाणी पढ़िया, my self esteem is चढ़दी कला now. Even doctors say by keeping yourself positive you can cure yourself from cancer. Even doctors say that. But you keep giving to yourself signal कि I'm चढ़दी कला, I'm चढ़दी कला, I'm चढ़दी कला. रोज क्या करो सवेर ਨੂੰ ਉੱਠ ਕੇ मैं कहंदा ਹੁੰਦਾ प्यारियो, when you wake up in the morning, don't just sit there thinking हाय मेरा आ काम नहीं होया, हाय मेरा आ काम नहीं होया, क्योंकि you can make a big list. Take this method with you now. Sit down in the morning, make a list of your great things that you have in life. And I bet that will be hard. Because if I ask you to make a list of what you don't have, ਆਪਾਂ ਲੰਮੀ ਲਿਸਟ ਬਣਾ ਦਾਂਗੇ, ਆਨੀ ਹੈਗਾ, ਆਨੀ ਹੈਗਾ, ਆਨੀ ਹੈਗਾ, ਆਨੀ ਹੈਗਾ, ਆਨੀ ਹੈਗਾ. But just imagine you've got a car, haven't you? Just imagine you've got a car. Be grateful that you can drive. Because there's people out there that don't have legs that can't drive. If you can drive, just think what you can do by driving. ਇਹ ਨਾ ਕੱਲੀ ਸੋਚ ਕੇ ਗੱਡੀ ਖੜੀ ਆ. Now you can drive to work. Before you had to go on the trams. Now you can drive. Before you had to catch a lift by someone, now you can drive. You can go and pick your kids up. You can drive. They were going to walk in the rain. Now you can go and pick them up. सोच के देखो कितने benefits ने यार. Instead of just looking at the downfalls, think of the benefits that you have in life. And ਜਦੋਂ ਆਪਾਂ ਇਹ ਕਵਾਂਗੇ ਮੈਂ ਚੜ੍ਹਦੀ ਕਲਾ ਵਿੱਚ ਹਾਂ, ਬਸ ਵੱਡਾ ਦੁੱਖ ਆ ਜੇ ਮੈਂ ਚੜ੍ਹਦੀ ਕਲਾ ਵਿੱਚ ਰਹਿਣਾ ਹਾਂ. Your pain's there, but you're controlling your mind. Because you know what? You know when you stress, guys, try and understand this point. When you stress, your breathing starts going heavily. Yes or no? We all must stress. Come on. ਇੱਦਾਂ ਤਾਂ ਕੋਈ ਹੈ ਨਹੀਂ ਜਿਹੜਾ ਨਾ stress ਕਰਦਾ ਹੋਵੇ. We stress when there's nothing to stress about. That's the way we've become. Our human psyche's become. सोच के देखो, you know when you stress, your breathing starts going heavily. And you know when you start breathing heavily, your body wants to control your body. Your mind is working, your brain is working to keep you relaxed. So to relax you, a stress chemical cortisone is released. And what happens? It starts controlling your breathing. And let me just tell you one thing, guys. सोच के देखो, जिवें आपां कहंदे आ ना कोई नशा करदा नशैरी बन जांदा. By taking drugs, taking them, you become an addict, a drug addict. Your body, once it starts stressing so much, when you're aware that you're stressing, ਇੱਕ ਤਾਂ ਹੁੰਦਾ ਕਿ ਮੈਨੂੰ ਪਤਾ ਮੈਂ stress ਕਰ ਰਿਹਾ, ਠੀਕ ਆ? ਇੱਕ ਹੁੰਦਾ ਕਿ ਪਤਾ ਨਹੀਂ ਮੈਂ stress subconsciously ਕਰ ਰਿਹਾ, ਅਚੇਤ mind ਵਿੱਚ. I'm stressing, but I don't even know that I'm stressing. And you know why that happens? Is because your body becomes used to that cortisone chemical when it keeps getting released from your brain. So even when you don't have anything to stress about, your body's become an addict. And to control that breathing pattern, you need to start controlling your breath every day. Every day focus karo कि मेरा साह आ रहा, साह जा रहा. माफ करियो, we don't even do that. You know the main base is your breath. Because if you don't have breath, you don't have anything, guys.
सोच के देखो, in COVID time, people were on ventilators. People were paying so much to get the oxygen machines. And if we didn't realize then, I don't think when we will realize how valuable our breath is. And hence why in Gurbani, Guruji talks about your breath all the time. Everywhere in Gurbani, you will find a shabad that says, Sa Sa Simro Govind, meaning your breath. Dam Dam Sada Samalata, Dam na birtha jai. Birtha means wasting. Don't let it go wasted. Saam it, control it. And ਜਦੋਂ ਆਪਾਂ ਸਾਂਭ ਲਾਂਗੇ, ਫਿਰ ਪਿਆਰਿਓ ਆਪਾਂ ਦਮ ਆ ਰਿਹਾ ਤਾਂ ਆਦਮੀ, ਜਦੋਂ ਦਮ ਚਲੇ ਗਿਆ ਤਾਂ ਬੰਦੇ ਦੀ ਲਾਸ਼। ਹਮ ਆਦਮੀ ਹਾਂ ਇੱਕਦਮੀ, ਮੋਲਤ ਮੋਲ ਨਾ ਜਾਣਾ। Coming back to the Sakhi of Guru Nanak Maharaj, Guru Nanak Pasha ਆਪਣੀਆਂ ਉਦਾਸੀਆਂ ਤੇ ਜਾ ਰਹੇ ਨੇ। ਬਾਬਾ ਮਰਦਾਨਾ ਜੀ, ਭਾਈ ਮਰਦਾਨਾ ਜੀ with them. They go to an udasi, they go to a Sikh, see that person, and Maharaj asks him, what's your name? He turns around and says, Mera na hai Bhumiya. Bhumiya. Maharaj ਕਹਿਣ ਲੱਗੇ, ਅੱਛਾ ਕੰਮ ਕੀ ਕਰ ਰਹੇ ਆ? What do you do? And he turns around and says, Maharaj, ਕੰਮ ਕੀ ਕਰਨੇ? ਮੈਂ ਤਾਂ ਚੋਰ ਹਾਂ, ਚੋਰੀਆਂ ਕਰਦਾ, ਲੁਟੇਰਾ ਆ। I go around stealing. Concentrate guys now please. Okay, ਮੈਂ ਚੋਰੀਆਂ ਕਰਦਾ। ਅੱਛਾ, ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਅੱਛਾ ਚੋਰੀਆਂ ਕਰਦਾ, ਠੀਕ ਆ, ਨਾ ਕੀ ਤੇਰਾ ਭੂਮੀਆ ਚੋਰ। ਚਲੋ, Maharaj says, I'm going to tell you 3 things that I want you to implement into your life. And he sits there thinking, hope they don't say stop stealing, because that's my life. मैं चोरी करदा आ, because of my stealing I feed my children. ਇਹ ਨਾ ਮਹਾਰਾਜ ਕਹਿ ਦੇਣ ਕਿ ਚੋਰੀ ਨਾ ਕਰੀ। ਮਹਾਰਾਜ ਨੇ ਪਹਿਲੇ ਨੰਬਰ ਤੇ ਕਿਹਾ, ਭੂਮੀਆ ਝੂਠ ਨਹੀਂ ਬੋਲਣਾ। What did Guru Nanak Pasha say? ਬੋਲੋ ਸੰਗਤ, ਝੂਠ ਹਾਂ ਨਹੀਂ ਬੋਲਣਾ। Second ਬਚਨ ਮਹਾਰਾਜ ਨੇ ਕਿਹਾ, so the first one was don't lie, ਝੂਠ ਨਹੀਂ ਬੋਲਣਾ। The second thing Guru Nanak Pasha said, ਕਿ ਲੂਣ ਖਾ ਕੇ ਹਰਾਮ ਨਹੀਂ ਕਰਨਾ, meaning whoever's hands you eat from, don't backstab them or don't do anything against them. Meaning that if someone's helped you in life, don't go around backstabbing people. Yaad rakho pyareo, your back is the one thing that needs to be the strongest. Your back. I don't mean go to the gym and start doing lat pull downs. What I mean is your back needs to be the strongest. Why? Because when people talk about you, they talk behind your and when people stab you, they stab you in your back. That's why your back needs to be strong. Meaning your inner back needs to be strong. Because when people stab you, ਸ਼ੁਰਾ ਵੀ ਪਿੱਠ ਪਿੱਛੇ ਮਾਰਦੇ ਨੇ, ਤਾਂ ਜਦੋਂ ਕੋਈ ਤੁਹਾਡੀਆਂ ਗੱਲਾਂ ਕਰਦਾ ਉਦੋਂ ਵੀ ਪਿੱਠ ਪਿੱਛੇ ਹੀ ਗੱਲਾਂ ਕਰਦੇ। ਆਪਣੀ ਪਿੱਠ ਨੂੰ ਮਜ਼ਬੂਤ ਰੱਖੋ। And Maharaj says, ਲੂਣ ਖਾ ਕੇ ਹਰਾਮ ਨਹੀਂ ਕਰਨਾ। ਜਿਹਨੇ ਤੇਰੀ ਮਦਦ ਕੀਤੀ ਹੋਵੇ ਉਹਦਾ ਮਾੜਾ ਕਿਉਂ ਤੱਕ ਰਿਹਾ ਯਾਰ? ਜਿਹਦਾ ਹੱਥੋਂ ਖਾਦਾ ਹੋਵੇ, why are you going against that person now ਯਾਰ? ਇਦਾਂ ਦੇ ਘਿਰਤਕਣ ਹੋ ਗਏ ਆਪਾਂ। Someone that's helped you in life, you're going around and talking bad about them. What is your status? How have we become? And the third thing Guru Nanak Pasha said, Greeb maar nahi chalni. If innocent people are getting killed because of you or beaten up or punished because of you, don't just sit back, take a stand. Accept your wrongdoings and take and face the consequences. If you've done good, take the credit. If you've done bad, and then face the consequences. And you know what Bhumiya Chor thinks? Maharaj ne kiha ਝੂਠ ਨਹੀਂ ਬੋਲਣਾ, ਲੂਣ ਖਾ ਕੇ ਹਰਾਮ ਨਹੀਂ ਕਰਨਾ, ਗਰੀਬ ਮਾਰ ਨਹੀਂ ਚੱਲਣੀ. They didn't even say to me ਚੋਰੀ ਨਹੀਂ ਕਰਨੀ. That means I can go and steal. So you know what he thinks? Guru Nanak Pasha says those 3 things. ਚੱਲ ਮਰਦਾਨਿਆ ਚਲੀਏ, ਬੋਲ ਮਰਦਾਨਿਆ ਸਤ ਕਰਤਾਰ. Let's go now. Maharaj ji goes on and he thinks to himself, before I used to go to small houses to steal, but today I met a saintly person. He had such a good vibe to him. So he didn't stop me. So today I'm going to go to a king's castle and steal. Aaj main raje de darbar jaake chori karunga. He gets ready, prepares himself, goes to the Raja's court. Raje de darbar gaya, goes and stands in front. The bodyguards, peredar khalote ne khade. They ask him, who are you? What are you here for? And you know what Bhumiya says? The first bachan, everyone say it out loud. Jhoot नहीं बोलना. Guru Nanak Pasha said, ਝੂਠ नहीं बोलना. Bhumiya कहने लगा, need to man the bachan. I said, sat bachan to Maharaj. Whatever you say is true. I will implement. As I said at the start, let's implement what Guruji says. And he says, you know what? I'm a chor and I've come to steal.
The Peredar look at one another thinking, you know what, if someone comes to steal, they won't come and stand here and say that. Being dictatorship, you'll be hung. ਰਾਜੇ ਦੇ ਦਰਬਾਰ ਵਿੱਚ ਆ ਕੇ ਕਹਿਣਾ ਮੈਂ ਚੋਰੀ ਕਰਨ ਆਇਆ, ਇਹ ਕੋਈ ਖਾਸ ਬੰਦਾ ਹੋਣਾ, ਰਾਜੇ ਦਾ ਕੋਈ ਮਿੱਤਰ ਹੋਣਾ. He must be a true friend. He's just pranking us. He must be a true friend. Let him in. ਉਹ ਭੂਮੀਆ ਕਹਿਣ ਲੱਗਾ ਅੱਗੇ ਕੋਠਾ ਟੱਪਣਾ ਪੈਂਦਾ ਸੀ, ਹੁਣ ਸਿੱਧਾ ਅੰਦਰ. Before I had to jump over walls, now go straight in. Look at this. This is amazing. ਮੈਂ ਇੱਕ ਬਚਨ ਮੰਨਿਆ ਗੁਰੂ ਦਾ. Goes inside, picks up his rucksack. ਜੋ ਮਿਲਿਆ ਅੱਗੇ ਉਹ ਚਾਂਦੀ, ਹੀਰੇ, ਜਵਾਹਰਾਤ, whatever he found, gems, gold, whatever. ਪੰਡ ਬੰਨ ਲਈ, puts it into his sack and then ties it up. As he's about to leave, ਹੁਣ ਸਵੇਰਾ ਚੜ ਰਿਹਾ ਆ. ਹੁਣ ਸੋਚ ਰਿਹਾ ਘਰ ਜਾ ਕੇ ਸੌਣਾ ਆ. He looks over at the table in the ਰਸੋਈ in the kitchen. ਮੇਜ਼ ਤੇ ਹੁਣ ਖਾਣਾ ਪਿਆ ਸੀ, left over from the day before. He says, I'm gonna go home, going sleep. I'm hungry now. ਹੁਣ ਭੁੱਖਾ ਥੋੜ੍ਹਾ ਸੌਵਾਂਗਾ. Might as well eat something. He puts a bite in his mouth. He swallows it. And what does he remember? The second bachan, whoever hands you eat from, ਮਾੜਾ ਨਹੀਂ ਕਰਨਾ, ਲੂਣ ਖਾ ਕੇ ਹਰਾਮ ਨਹੀਂ ਕਰਨਾ. He leaves the rucksack there. ਉੱਥੇ ਹੀ ਪੰਡ ਰਹਿਣ ਤੀ. ਘਰ ਪਹੁੰਚ ਗਿਆ. ਸਵੇਰ ਜਦੋਂ ਹੋਈ ਹਲਾ ਹਲਾ ਮੱਚ ਗਈ. ਉਹ ਰਾਜੇ ਦੇ ਦਰਬਾਰ ਚੋਰੀ ਹੋ ਗਈ, ਲੁੱਟੇ. ਪਰ ਹੈਰਾਨਗੀ ਦੀ ਗੱਲ ਆ, ਕੁਝ ਲੈ ਕੇ ਵੀ ਨਹੀਂ ਗਿਆ. ਇਕੱਠਾ ਕਰ ਲਿਆ ਸਾਰਾ ਕੁਝ, ਪਰ ਲੈ ਕੇ ਵੀ ਨਹੀਂ ਗਿਆ. ਚੋਰ ਕਿੱਦਾਂ ਦਾ? The Raja says, who had that authority? Who feels that they can come to my house, my castle, my court, and mere greh vich aa ke chori karan? So what does he do? The list of thieves that were caught in the past, list laati sareyan di, and said, get each person, arrest them, and beat them up until they tell the truth who actually stole. And whilst that is happening, Bhumia sitting at home finds out from someone that this is happening at the Raja's darbar. Now what was the third bachan? Greeb maar nahi chalani. If innocent people are getting beaten up because of your doings, then you need to take a stand. And he goes into the Raja's darbar and says, Rajan, chor lab reha, tere samne chor khalota. You're looking for the thief? I stand in front of you. The Raja's shocked. He stands up from his throne, walks down the stairs. As he's walking down his stairs from his throne, he looks over and says, what do you mean you're the chor? He says, main jhoot nahi bolya. My Guruji's sikhya ki you don't lie. And I never lied. Ask your bodyguards. I told them that I'm the thief. ਹੁਣ bodyguard ਦੱਸਾਂ ਕੀ ਸੋਚਦੇ ਨੇ ਪਹਿਰੇਦਾਰ? ਉਹ ਵੀ ਕਹਿੰਦੇ ਯਾਰ ਇਹਨੇ ਤਾਂ ਮਰਨਾ, ਸਾਨੂੰ ਵੀ ਮਾਰੂ. ਇੱਦਾਂ ਹੀ ਹੁੰਦਾ ਹੈ ਨਾ ਜੀ, ਬੰਦੇ ਦੇ ਕੰਮਾਂ ਕਰਕੇ ਦੂਜਾ ਵੀ ਵਿੱਚ ਫਸ ਜਾਂਦਾ ਆ. It happens, doesn't it, guys? Be honest, when you're friends, sometimes your friend guides you onto the wrong path and you think, ਯਾਰ ਮੈਂ ਚੰਗਾ ਭਲਾ ਸੀ, ਮੈਨੂੰ ਪੁੱਠੇ ਪਾਸੇ ਇਹਨੇ ਲਾਤਾ, ਆਪ ਤਾਂ ਇਹਨੇ ਡੁੱਬਣਾ ਸੀ, ਮੈਨੂੰ ਵੀ ਡੋਬਤਾ ਨਾਲ, ਮੈਨੂੰ ਵੀ ਹੁਣ ਫਾਹੇ ਚਾੜੇਗਾ. And ਮਹਾਰਾਜ ਨੇ ਮੈਨੂੰ ਬਚਨ ਦਿੱਤਾ ਸੀ ਕਿ ਝੂਠ ਨਹੀਂ ਬੋਲਣਾ. I never lied. And the king was so intrigued, was so amazed. Is this a Sikh, a true believer of his guru? What was the second bachan? He said, yes, they said to me, whoever's hands you eat from, don't backstab them. So Rajan, I ate from your house, I left everything there. Raja ਹੋਰ ਚਾਹ ਚੜ ਗਿਆ. ਉਹਨਾਂ ਨੂੰ ਲੱਗਦਾ ਕਿ ਇਹਨੂੰ ਮਾਰੂਗੇ, ਉਹ ਖੁਸ਼ ਹੋਈ ਜਾ ਰਿਹਾ. And the third thing was, why are you here today then? My third bachan of my guru was, if innocent people are getting beaten up because of you, don't just sit back. Take that responsibility, hence why I'm here. Raja ne jappa pa liya ਉਹਨੂੰ, hugs him and says, you know what? If I need people in my kingdom, I need honest people like you. Trustworthy people like you. If you eat from my kingdom and you don't backstab me, you're truthful, you don't lie, you live according to your principle, you live according to your morals, to your values, I need people like you. Oh, ਭੂਮੀਆ ਚੋਰ ਵੀ ਸੋਚਦਾ ਹੋਣਾ ਯਾਰ ਮੇਰੀ ਜ਼ਿੰਦਗੀ ਕਿੱਦਾਂ ਦੀ ਸੀ, by bringing Guru's teachings into my life ਕਿੱਦਾਂ ਦੀ ਬਣ ਗਈ. ਆਖੋ ਸਤਨਾਮ. ਭਾਈ ਬਲਵਿੰਦਰ ਸਿੰਘ ਜੀ ਕੀਰਤਨ ਕਰਕੇ ਗਏ ਨੇ, and they were saying Guru's charan, Guru's form. You know, when we ask Guru Granth Sahib Ji, where's your charan? Maaf kariyo pyareo, a lot of people do this. When it comes rakhdiyan, people come to the Gurudwara and start tying rakhdiyan, don't they? To the pillars. Some people start tying rakhdi to the bottom manji side. Okay, that's Maharaj's arm. I'm tying a rakhdi to Maharaj. Okay, my brother.
ਇੱਦਾਂ ਹੁੰਦਾ, ਮੈਂ ਇੰਗਲੈਂਡ 'ਚ ਵੇਖਿਆ ਹੁੰਦਾ, I don't know about Malaysia. People tie ਰੱਖੜੀਆਂ, okay, the thread. Okay, Guruji, you're my brother, you will protect me. But then where's Guruji's, when you ask Guru Granth Sahib Ji, where is your hand, where's your arm, where's your feet, charan, where's your netar, ਅੱਖਾਂ ਕਿੱਥੇ ਨੇ? Nanak nadari, nadar nihal, nadar means your vision. Where is it, Maharaj? How can I come into your vision? And you know what Guruji says? Guruji says in Gurbani, Gur Murat Gur Shabad hai. Murat means form. ਹੁਣ ਇੱਥੇ ਕੋਈ ਬੈਠਾ ਹੋਵੇ ਸੁਰਜੀਤ ਸਿੰਘ, ਠੀਕ ਆ, ਕੋਈ ਬੈਠਾ ਹੋਵੇ, in Surjit Singh's form, his eyes come in there, his head comes there, his hand comes there, his feet comes in the form. And the way Guruji says, my form is Gurbani, so that means Guru's charan is, bolo, Guru's charan is Gurbani. Guru's eyes are Gurbani. If you want to be in the Guru's nadar, then you need to implement Guru's Bani. The way we say, Lakh Khushiyan Paatshaiyan, Je Satgur Nadar Kare. Let's sing this Shabad together. Charan Kamal Tere, Toye Toye Pima. And then we'll do Samapti, guys. Koi utth ke na jave, rush na karyo. Guru Granth Sahib Maharaj is still sitting here. Maharaj will go. Appa sare ral ke, like a small Nagar Kirtan, will take Maharaj back down. ਮਹਾਰਾਜ ਜੀ ਜਾਣਗੇ, ਫਿਰ ਆਪਾਂ ਘਰਾਂ ਨੂੰ ਚਾਲੇ ਪਾਵਾਂਗੇ ਪ੍ਰਸ਼ਾਦਾ ਛਕ ਕੇ। ਸਾਰੇ ਨਾਲ ਬੋਲੇ, ਮੇਰੇ ਸਤਿਗੁਰ ਦੀਨ ਦਿਆਲਾ, ਸਤਿਗੁਰ ਦੀਨ ਦਿਆਲਾ, ਮੇਰੇ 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 ਸਤਿਗੁਰ ਦੀਨ ਦਿਆਲਾ, ਚਰਨ ਕਮਲ ਤੇਰੇ ਤੋਏ ਤੋਏ ਪੀਵਾ, ਚਰਨ ਕਮਲ ਤੇਰੇ ਤੋਏ ਤੋਏ ਪੀਵਾ, ਮੇਰੇ ਸਤਿਗੁਰ ਦੀਨ ਦਿਆਲਾ, ਮੇਰੇ ਸਤਿਗੁਰ ਦੀਨ ਦਿਆਲਾ, ਬੋਲੋ ਸਤਿਗੁਰ ਦੀਨ ਦਿਆਲਾ, everyone together, ਮੇਰੇ ਸਤਿਗੁਰ ਦੀਨ ਦਿਆਲਾ, ਚਰਨ ਕਮਲ ਤੇਰੇ ਤੋਏ ਤੋਏ ਪੀਵਾ, ਚਰਨ ਕਮਲ ਤੇਰੇ ਤੋਏ ਤੋਏ ਪੀਵਾ, ਪਾਰ ਬ੍ਰਹਮ ਪਰਮੇਸ਼ਰ ਸਤਿਗੁਰ ਆਪੇ ਕਰਨੇ ਹਾਰਾ, ਆਪੇ ਕਰਨੇ ਹਾਰਾ, ਚਰਨ ਧੂੜ ਤੇਰੀ ਸੇਵਕ ਮੰਗ, ਤੇਰੇ ਦਰਸ਼ਨ ਕੋ ਬਲਹਾਰਾ, ਤੇਰੇ ਦਰਸ਼ਨ ਕੋ ਬਲਹਾਰਾ, ਤੇਰੇ ਦਰਸ਼ਨ ਕੋ ਬਲਿਹਾਰਾ, ਮੇਰੇ ਸਤਿਗੁਰ ਦੀਨ ਦਿਆਲਾ, ਮੇਰੇ ਸਤਿਗੁਰ ਦੀਨ ਦਿਆਲਾ, ਬੋਲੋ ਸਤਿਗੁਰ ਦੀਨ ਦਿਆਲਾ, ਮੇਰੇ ਸਤਿਗੁਰ ਦੀਨ ਦਿਆਲਾ, ਚਰਨ ਕਮਲ ਤੇਰੇ ਤੋਏ ਤੋਏ ਪੀਵਾ, ਬੋਲੋ ਚਰਨ ਕਮਲ ਤੇਰੇ ਤੋਏ ਤੋਏ ਪੀਵਾ, ਸਤਿਗੁਰ ਦੀਨ ਦਿਆਲਾ, ਮੇਰੇ ਸਤਿਗੁਰ ਦੀਨ ਦਿਆਲਾ, ਕਰੋ ਕਿਰਪਾ ਸਤਿਗੁਰ ਦੀਨ ਦਿਆਲਾ, ਮੇਰੇ ਸਤਿਗੁਰ ਦੀਨ ਦਿਆਲਾ, ਮੇਰੇ RAM ਰਾਏ, ਮੇਰੇ RAM ਰਾਏ, ਜਿਉ
राखो त्यों रहिए, ज्यों राखो त्यों रहिए, हांज ज्यों राखो त्यों रहिए। तुध पावे ता नाम जपावे, सुख तेरा दिता लईए, सुख तेरा दिता लहिए, सुख तेरा दिता लहिए। मेरे सतगुर दीन दयाला, मेरे सतगुर दीन दयाला, मेरे सतगुर दीन दयाला, मेरे सतगुर दीन दयाला। चरण कमल तेरे तोए तोए बीमा, चरण कमल तेरे वाह वाह वाह, तोए तोए बीमा। मुखत पुगत जुगत तेरी सेवा, जिस तू आप कराए, जिस तू आप कराए, जिस तू आप कराए। ताहा बैकुंठ जे कीर्तन तेरा, तू आपे शरदा लाए, तू आपे शरदा लाए, तू आपे शरदा लाए। मेरे सतगुर दीन दयाला, मेरे सतगुर दीन दयाला, मेरे सतगुर दीन दयाला, मेरे सतगुर दीन दयाला। चरण कमल तेरे तोए तोए बीमा, बीमा। चरण कमल तोए तोए बीमा। कुर्बान जाई उस वेला, सुहावी जित तुमरे द्वारे आया, जित तुमरे द्वारे आया, जित तुमरे द्वारे आया। नानक को प्रभ पे कृपाला, सतगुर पूरा पाया, सतगुर पूरा पाया जी, सतगुर पूरा पाया। मेरे सतगुर दीन दयाला, मेरे सतगुर दीन दयाला जी, मेरे सतगुर दीन दयाला, मेरे सतगुर दीन दयाला। चरण कमल तेरे तोए तोए बीमा, बीमा। चरण कमल तेरे तोए तोए बीमा, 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 तोए तोए बीमा। तोए तोए पीवा, तोए तोए पीवा। Let my mind wash the charan shabad and let me drink it like Bhumiya Jor did. He understood what Guruji said, Chim Chim Varsai Amrit Dhara. When Guruji spoke, it was like chim chim, like raindrops. And as Maharaj gave their bachans to him, the teaching to him, his mind drank that teaching. And when the mind drank that sikhya, ਧੋ ਕੇ ਚਰਨ ਜਦੋਂ ਪੀਤੇ ਤਾਂ ਉਹ ਵੀ ਕਹਿੰਦਾ ਸਤਿਗੁਰ ਕੇ ਚਰਨਾਂ ਤੋਂ ਮੈਂ ਬਲਹਾਰੇ ਜਾਵਾਂ, I'm a sacrifice। ਆ ਗੱਜ ਕੇ ਧਾਰਨਾ ਰੂਪੀ ਵਿੱਚ ਸ਼ਬਦ ਪੜ੍ਹੀਏ, ਗੱਜ ਕੇ ਬੋਲਿਓ ਸਾਰੇ, everyone together। ਚਿਮ ਚਿਮ ਵਰਸੈ ਅੰਮ੍ਰਿਤ ਧਾਰਾ,
ਚਿਮ ਚਿਮ ਵਰਸੈ ਅੰਮ੍ਰਿਤ ਧਾਰਾ ਜਿਮ ਵਰਸੈ ਅੰਮ੍ਰਿਤ ਧਾਰਾ ਜਿਮ ਜਿਮ ਵਰਸੈ ਅੰਮ੍ਰਿਤ ਧਾਰਾ ਬੋਲੋ ਸੰਗਤ ਤੇ ਚਿਮ ਚਿਮ ਵਰਸੈ ਅੰਮ੍ਰਿਤ ਧਾਰਾ ਜਿਮ ਜਿਮ ਵਰਸੈ ਜਿਮ ਜਿਮ ਵਰਸੈ ਅੰਮ੍ਰਿਤ ਧਾਰਾ ਜਿਮ ਜਿਮ ਵਰਸੈ ਅੰਮ੍ਰਿਤ ਧਾਰਾ ਜਿਮ ਵਰਸੈ ਅੰਮ੍ਰਿਤ ਧਾਰਾ ਜਿਮ ਜਿਮ ਵਰਸੈ ਅੰਮ੍ਰਿਤ ਧਾਰਾ ਸਾਰੀ ਸੰਗਤ ਜਿਮ ਜਿਮ ਵਰਸੈ ਅੰਮ੍ਰਿਤ ਧਾਰਾ ਜਿਮ ਜਿਮ ਵਰਸੈ ਅੰਮ੍ਰਿਤ ਧਾਰਾ ਮਨ ਪੀਵੈ ਸੋਹਣੇ ਸ਼ਬਦ ਵਿਚਾਰਾ ਮਨ ਪੀਵੈ ਸੋਹਣੇ ਸ਼ਬਦ ਵਿਚਾਰਾ ਸੁਣ ਸ਼ਬਦ ਵਿਚਾਰਾ ਮਨ ਪੀਵੈ ਸੁਣ ਸ਼ਬਦ ਵਿਚਾਰਾ ਬੋਲੋ ਮਨ ਪੀਵੈ ਸੋਹਣੇ ਸ਼ਬਦ ਵਿਚਾਰਾ ਅੰਮ੍ਰਿਤ ਬਾਣੀ ਹਰ ਹਰ ਤੇਰੀ ਅੰਮ੍ਰਿਤ ਬਾਣੀ ਹਰ ਹਰ ਤੇਰੀ ਬਾਣੀ ਹਰ ਹਰ ਤੇਰੀ ਅੰਮ੍ਰਿਤ ਬਾਣੀ ਹਰ ਹਰ ਤੇਰੀ ਅੰਮ੍ਰਿਤ ਬਾਣੀ ਸੁਣ ਸੁਣ ਹੋਵੇ ਪਰਮ ਗਤ ਮੇਰੀ ਸੁਣ ਸੁਣ ਹੋਵੇ ਪਰਮ ਗਤ ਮੇਰੀ ਹੋਵੇ ਪਰਮ ਗਤ ਮੇਰੀ ਸੁਣ ਸੁਣ ਹੋਵੇ ਪਰਮ ਗਤ ਮੇਰੀ ਬੋਲੋ ਸੁਣ ਸੁਣ ਜਿਮ ਜਿਮ ਵਰਸੈ ਅੰਮ੍ਰਿਤ ਧਾਰਾ ਜਿਮ ਜਿਮ ਵਰਸੈ ਅੰਮ੍ਰਿਤ ਧਾਰਾ ਜਿਮ ਵਰਸੈ ਅੰਮ੍ਰਿਤ ਧਾਰਾ ਜਿਮ ਜਿਮ ਵਰਸੈ ਅੰਮ੍ਰਿਤ ਧਾਰਾ ਬੋਲੋ ਜਿਮ ਜਿਮ ਵਰਸੈ ਅੰਮ੍ਰਿਤ ਧਾਰਾ ਸਾਰੀ ਸੰਗਤ ਮਨ ਪੀਵੈ ਸੋਹਣੇ ਮਨ ਪੀਵੈ ਸੋਹਣੇ ਗੱਜ ਕੇ ਮਨ ਪੀਵੈ ਸੋਹਣੇ ਜਿਮ ਜਿਮ ਵਰਸੈ ਜਿਮ ਜਿਮ ਵਰਸੈ ਅੰਮ੍ਰਿਤ ਧਾਰਾ ਜਿਮ ਜਿਮ ਵਰਸੈ ਅੰਮ੍ਰਿਤ ਧਾਰਾ ਜਿਮ ਵਰਸੈ ਅੰਮ੍ਰਿਤ ਧਾਰਾ ਜਿਮ ਜਿਮ ਵਰਸੈ ਅੰਮ੍ਰਿਤ ਧਾਰਾ ਜਿਮ ਜਿਮ ਵਰਸੈ ਜਿਮ ਜਿਮ ਵਰਸੈ ਅੰਮ੍ਰਿਤ ਧਾਰਾ ਮਨ ਪੀਵੈ ਸੁਣ ਸ਼ਬਦ ਵਿਚਾਰਾ Before finishing off, I just want to say my last ਬੇਨਤੀ in your ਚਰਨ ਮੈਂ ਬੇਨਤੀ ਕਰਨੀ ਚਾਹੁੰਦਾ ਪਿਆਰਿਓ you cannot be changed if you don't want to be. Everyone say this because no one can change you, it's only you. One person that will live with you is yourself for the rest of your life. ਸੋਚ ਕੇ ਵੇਖੋ Is you yourself that will live with yourself for the rest of your life. ਸੋਚ ਕੇ ਵੇਖੋ if your life isn't the way it is, think to yourself, would you like your child's life to be like the way yours is? ਸੋਚ ਕੇ ਵੇਖੋ ਜੇ ਨਹੀਂ then you need to change your ways. ਮੈਂ ਬਾਪੂ ਨੂੰ ਪੁੱਛਦਾ ਤੂੰ ਸ਼ਰਾਬ ਪੀ ਰਿਹਾ ਡਰੱਗ ਕਰ ਰਿਹਾ do you want your son to go on that direction? And he says no. Why? Because we love our children. You know, in life is always about pleasing people, make people happy. Yes or no, guys? Be honest. Come on, thoda active ho ke bolo. Yes or no? ਇਹਨੂੰ ਖੁਸ਼ ਕਰਨਾ ਇਹਦੇ ਪਿੱਛੇ ਕਰੋ ਆਦੇ ਪਿੱਛੇ ਕਰੋ ਕਰਦੇ ਆ ਕਿ ਨਹੀਂ ਕਰਦੇ But when you look at your children, you love your children. Instead of you wanting good for yourself, you always want better for your child. Yes or no? Bring that pyar into your own self. If you don't want to see your child going into the wrong company, then why do you let yourself? If you don't want your daughter to going into the wrong company, why do you go yourself?
If you don't want your sons to go into that kind of company, then why do you go in that company yourself? And guess what, guys? ਥੋੜੇ ਮੈਨੂੰ ਕਹਿੰਦੇ ਆ ਮੈਂ ਕੀ ਕਰਾਂ ਵੀਰ, ਕੀ ਕਰਾਂ ਭਾ ਦੱਸ ਮੈਨੂੰ. I go to work and there's my manager that smokes. I can't just leave my job and come home. I need to live in that environment. I need to work in that environment. And I say, yes, work there. If someone drinks alcohol near you, that doesn't mean you will change. If someone smokes near you or in your work environment, that doesn't mean you will have an influence on you. The only day that influence will take over you is when you allow that influence to affect you. Yes or no, guys? ਮੈਂ ਕਹਿੰਦਾ ਮੇਰੇ ਮੋਰੇ 5 ਬੰਦੇ ਸ਼ਰਾਬ ਪੀਂਦੇ ਹੋਣ ਕੋਈ ਨਾ, ਪਰ ਜੇ ਮੇਰਾ ਮਨ ਚਾਹੇਗਾ ਪੀਣ ਵਾਸਤੇ ਉਦੋਂ ਮਾੜੀ ਸੰਗਤ ਹੋ ਗਈ. ਮਾੜੀ ਸੰਗਤ happens when you want it to happen. It doesn't just happen. It doesn't just happen. You know how we say, yaar, my friends are like this, I've become like this. My friends go casino, I go casino. My friends gamble, so I put my house on gamble. ਇੱਦਾਂ ਹੁੰਦਾ ਯਾਰ. ਲੋਕੀ ਆਪਣੀਆਂ ਜ਼ਮੀਨਾਂ ਕਰ ਦਿੰਦੇ ਨੇ ਗੈਂਬਲ. ਲੋਕੀ ਆਪਣਾ ਘਰ-ਬਾਰ ਗੈਂਬਲ ਕਰ ਦਿੰਦੇ. ਮੈਨੂੰ ਪਰਿਵਾਰ ਮਿਲੇ ਨੇ ਇੱਦਾਂ ਦੇ. ਮੇਰੇ ਬੱਚੇ ਨੇ ਸਾਡੇ ਪਿੱਠ ਪਿੱਛੇ ਸਾਰਾ ਕੁਝ ਲਾ ਗਿਆ, ਸਾਡੇ ਦਾ ਕੱਖ ਨਹੀਂ ਰਿਹਾ, ਰੈਂਟ ਤੇ ਰਹਿ ਰਹੇ ਆ ਹੁਣ. There's families like that cry saying that negative thought came into his head and he turns around and says, well, my friends peer pressured me. No one can peer pressure you if you don't pressure yourself. That influence only takes place when you allow that influence to take place. And when Gurbani says, Sakat sang na kijiye dure jaye pag kabir. Sakat sang na kijiye साकत संग ना कीजिए. साकत संग ना कीजिए. साकत संग ना कीजिए. दूर जाए भाग, दूर जाए भाग कबीर. साकत संग ना कीजिए कबीर. साकत संग ना कीजिए. Bhagat Kabir ji says, Sakat sang, bad company, meaning bad thoughts. Don't let them enter you. Don't let those negative influences affect your mind. When they try and come inside you, can they bhaj pa? The way you run away from doing something, andron vi bhaj. Ina sakat sangan to bhaj. Dure jaiye bhag. And the way we read in Sodar every evening, ਆਪਾਂ ਪੜ੍ਹ ਕੇ ਫਿਰ ਸਮਾਪਤੀ ਵੱਲ ਤੁਰੀਏ. then we'll do ਆਨੰਦ ਸਾਹਿਬ. ਆਨੰਦ ਸਾਹਿਬ ਫਿਰ ਅਰਦਾਸ ਹੋਏਗੀ, ਗੁਰੂ ਸਾਹਿਬ ਤੋਂ ਹੁਕਮਨਾਮਾ ਸਰਵਣ ਕਰਾਂਗੇ. ਮਹਾਰਾਜ will go down and then we will follow. ਮੈਂ ਬੇਨਤੀ ਕਰਾਂ ਪਿਆਰਿਓ, tomorrow is the last ਦੀਵਾਨ here in Kajang Gurudwara Sahib. We've only come for a short trip. ਸੰਗਤ ਕਹਿ ਰਹੀ ਆ ਕਿ why only 4 days? You normally come for like 3 weeks. Our Gurudwara here, there, why just 3-4 days? It was a last minute planning. Ranjit Singh called us, messaged us in England and said, we want you guys to come here. ਬਲਵਿੰਦਰ ਸਿੰਘ ਨੂੰ ਮਿਲੇ, ਇੱਥੇ ਆ ਕੇ ਆਪਾਂ ਕਮੇਟੀ ਮੈਂਬਰਾਂ ਨੂੰ ਮਿਲੇ. And they were like 100-year anniversary. I just want to say one ਬੇਨਤੀ. Organizing programs is hard, guys. Making the langar prabandh, all the sangat coming, organizing everything. We come for the 3 days, but organizers have to start organizing, preparing the risk assessments, everything. So many months beforehand. ਹੁਣ ਆਪਾਂ ਮਲੇਖਾ ਵੀ ਜਾਂਦੇ ਆ, ਕਿੰਨਾ ਵੱਡਾ ਸਮਾਗਮ ਹੁੰਦਾ. Organizers start organizing 6 months before. We just go on the day and eat langar and go home. ਪਰ ਜਿਨ੍ਹਾਂ ਨੇ organize ਸਮਾਗਮ ਕੀਤੇ ਹੁੰਦੇ ਆ, it takes them time, guys. And ਮੈਂ ਬੇਨਤੀ ਕਰਨੀ ਚਾਹੁੰਦਾ, even this ਦਰਬਾਰ, ਸੰਗਤ collectively, ਪ੍ਰਬੰਧਕ committee along with the support of ਸੰਗਤ has got this building made. ਅੱਜ ਪਹਿਲੀ ਵਾਰ ਸਮਾਗਮ ਹੋ ਰਿਹਾ. In the time to come, ਇਹ ਵੀ ਦਰਬਾਰ ਹਾਲ ਬਣ ਜਾਏਗਾ. ਪਰ ਮੈਂ ਬੇਨਤੀ ਕਰਾਂ, 4.2 million ringgits were spent to make this building. This is what the committee members spoke to me today. 4.2 million.
The loan is being paid off. Another 900,000 ringgit is left. And I'm going to say today, whatever the peta today, Sangat, put more peta down. Not for me, for the Gurdwaras. The loan that's on the Gurdwara, whatever it is, 900,000 ringgit, if you want to give some seva downstairs, feel free. I never ask for money for ourselves, but for the Gurdwara Sahib, for this Sangat Dihara Kajang Gurdwara, why not, Pyareo? This is the peta. Whatever you give today and whatever you give tomorrow will be given to the Gurdwara Sahib. The Kirtan peta will be left here. मैं बेनती करनी चाहता कि there's so many successful business people out there in our Sikh community. जे गुरुद्वारिਆਂ ਦੇ ਲੋਨ ਪੇ ਆਫ ਕਰਨ ਵਾਲੇ ਆ ਇਕੱਠੇ ਹੋ ਕੇ ਆਪਾਂ ਮੋਢੇ ਨਾਲ ਮੋਢਾ ਲਾ ਕੇ ਕਰੀਏ ਯਾਰ. Let's all get together as brothers and sisters. ਮੋਢੇ ਨਾਲ ਮੋਢਾ ਲਾ ਕੇ. And ਮੈਂ ਬੇਨਤੀ ਕਰਾਂਗਾ ਕਿ the last ਧਾਰਨਾ we're going to sing before ਸਮਾਪਤੀ ਮੇਰੇ ਮਾਧੋ ਜੀ ਸਤ ਸੰਗਤ ਮਿਲੈ ਸੋ ਤਰਿਆ. ਗੱਜ ਕੇ ਬੋਲਿਓ ਫਿਰ ਸਮਾਪਤੀ ਕਰੀਏ. ਕੱਲ ਨੂੰ ਦੀਵਾਨ ਹੈ ਆਪਣਾ ਲਾਸਟ ਖਜੰਗ ਗੁਰਦੁਆਰਾ ਸਾਹਿਬ 10 ਤੋਂ ਲੈ ਕੇ 12 ਵਜੇ 10 to 12 and that is in the downstairs Darbar Sahib. In the evening we're in Saramban and that program Gurdwara Sahib Saramban. Diwan utthe a, if you know family friends that are local, menu dasya janda there's only one Gurdwara in Saramban and there's 1,000 families, probably over now. So then tell your friends, families local in the area, okay, let's get together and sing the Guna of Gurbani. Let's sing the praises of Guru Sahib. Let's sit in the Sangha together. So tomorrow's Diwan in the evening is 6 till 8 in Gurdwara Sahib Saramban. And also Monday 7 to 9 the Diwan is in Saramban Gurdwara Sahib. And then after that we will be going back to UK. Next time Maharaj Kirpa Kare we will come and do your darshan. January vich samagam book ho gaye ne for Thailand and Indonesia Medan as well. ਉੱਥੇ ਵੀ ਜਾ ਰਹੇ ਹਾਂ in January. ਗੱਜ ਕੇ ਸ਼ਬਦ ਧਾਰਨਾ ਵਿੱਚ ਬੋਲਿਓ. ਸਤ ਸੰਗਤ ਮਿਲੈ ਸੋ ਤਰਿਆ ਮੇਰੇ ਮਾਧੋ ਜੀ. ਸਤ ਸੰਗਤ ਮਿਲੈ ਸੋ ਤਰਿਆ ਮੇਰੇ ਮਾਧੋ ਜੀ. ਸਤ ਸੰਗਤ ਮਿਲੈ ਸੋ ਤਰਿਆ ਮੇਰੇ ਮਾਧੋ. ਸਾਰੀ ਸੰਗਤ ਸਤ ਸੰਗਤ ਗੱਜ ਕੇ ਇੱਕ ਵਾਰੀ ਗੱਜ ਕੇ ਮਾਧੋ ਜੀ. ਸਤ ਸੰਗਤ ਮਿਲੈ ਸੋ ਤਰਿਆ ਮਿਲੈ ਸੋ ਤਰਿਆ ਮਿਲੈ ਮਿਲੈ ਸੋ ਤਰਿਆ ਮੇਰੇ ਮਾਧੋ ਜੀ. ਸਤ ਸੰਗਤ ਮਿਲੈ ਸੋ ਤਰਿਆ ਮੇਰੇ ਮਾਧੋ ਜੀ. ਸੰਗਤ ਸਤ ਸੰਗਤ ਸੋ ਤਰਿਆ ਮੇਰੇ ਮਾਧੋ ਜੀ. ਸਤ ਸੰਗਤ ਮੇਰੇ ਮਾਧੋ ਜੀ. ਮੇਰੇ ਮਾਧੋ ਜੀ. ਮਾਧੋ ਜੀ ਮੇਰੇ ਮਾਧੋ. ਬੋਲੋ ਮੇਰੇ ਮਾਧੋ ਜੀ. ਮੇਰੇ ਮਾਧੋ ਜੀ. ਮੇਰੇ ਮਾਧੋ ਜੀ. ਮੇਰੇ ਮਾਧੋ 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 ਮਾਧੋ. ਹਮ ਐਸੇ ਮਾਧੋ
हम ऐसे तू ऐसा, हम ऐसे तू ऐसा। माधो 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 माधो। बोलो संगते हम तू ऐसा, माधो हम ऐसे तू ऐसा। माधो माधो बोलो माधो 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 माधो। हम ऐसे तू ऐसा, हम ऐसे हम पापी तुम पाप खंडन। पापी तुम पाप बोलो हम पापी नी को ठाकुर जैसा, नी को ठाकुर जैसा। माधो माधो हम पापी तुम पाप खंडन। तुम पाप खंडन। नी को ठाकुर जैसा, ठाकुर जैसा। माधो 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 माधो। हम ऐसे तू ऐसा, माधो हम ऐसे तू ऐसा। माधो हम ऐसे माधो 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 माधो। हम ऐसे तू ऐसा, माधो हम ऐसे तू ऐसा। सो आओ प्यारे, इतनी की सेवा प्रवान कर लेनी। ਗੱਜ ਕੇ ਆਨੰਦ ਸਾਹਿਬ ਵਿੱਚ ਬੋਲੀਏ। ਕੱਲ੍ਹ ਨੂੰ ਦਰਸ਼ਨ ਜੇ ਲੋਕਲ ਆ ਤੁਸੀਂ ਆਓਗੇ ਕਿ ਨਹੀਂ? ਬੋਲੋ ਜੇ ਲੋਕਲ ਆਓਗੇ ਕਿ ਨਹੀਂ? ਸਾਡੇ ਸਾਹ ਚੱਲਦੇ ਰਹੇ, ਪਾਤਸ਼ਾਹ ਕਿਰਪਾ ਰੱਖੇ, ਆਪਾਂ ਆਵਾਂਗੇ। ਬਸ ਘਰ ਵਿੱਚ ਸਮਾਗਮ ਹੋਵੇ ਤਾਂ ਆਪਾਂ ਘਰ ਬੈਠੇ ਟੀਵੀ ਵੇਖਦੇ ਰਹੀਏ ਤਾਂ ਯਾਰ ਕੀ ਫਾਇਦਾ। Let's learn something from coming into the presence of Guru Sahib. So आओ प्यारियों, let's sing आनंद साहिब। राम कली महला तीजा आनंद एक ओंकार, सतगुर प्रसाद आनंद पया मेरी माए, सतगुरु मैं पाया। राग रतन परवार भरिया शब्द गावण आया। गावो हरि केरा मन जिनी वसाया। कहे नानक आनंद हुआ सतगुरु मैं पाया। मन मेरे आस सदा हर नाले। नाद रहो तू मन मेरे दुख सब विसारना। अंगीकारो करे तेरा कारण सब गवारना। अपना गला समरत स्वामी सो क्यों मनो विसारे। नानक मन मेरे सदा हर नाले। साचे साहेबा
ਸਾਚੇ ਸਾਚੇ ਸਾਹਿਬਾ ਗਿਆਨ ਨਹੀਂ ਕਰਦੇ ਰਹਿ ਸਾਚੇ ਕਰਤਾ ਤੇਰਾ ਸਭ ਕੁਛ ਹੈ ਜਿਸ ਦੇ ਸੋ ਭਾਵੇ ਸਦਾ ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕਨੇਰੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰਦੇ ਰਹਿ ਸਾਚਾ ਨਾਮ ਮੇਰਾ ਆਧਾਰੋ ਸੱਚ ਨਾਮ ਆਧਾਰ ਸੁਖਾਂ ਸਭ ਗਵਾਈਆਂ ਹਰ ਸਾਥ ਸੁਖ ਮਨ ਆਏ ਵਸਿਆ ਜਿਨ ਇੱਛਾ ਸਭ ਪੁਜਾਈਆਂ ਕੁਰਬਾਨੀ ਗੁਰ ਵਿਟੋ ਜਿਤੀਆਂ ਕਹਿ ਨਾਨਕ ਸੁਣੋ ਸੰਤੋ ਸ਼ਬਦ ਤਰੋ ਪਿਆਰੋ ਸਾਚਾ ਨਾਮ ਮੇਰਾ ਆਧਾਰੂ ਵਾਜੇ ਪੰਜ ਸਬਦ ਘਰ ਸਪਾਵੇ ਘਰ ਸਪਾਵੇ ਦਵਾਦੇ ਕਾਜ ਕਰਤਾਰ ਪੰਜ ਕੋ ਤੁਦਵਾਸ ਕੀਤਾ ਕਾਲ ਕੰਟਕ ਮਾਰਿਆ ਦੁਰ ਕਰਮ ਪਾਇਆ ਮੋਤੀ ਨਾਮ ਹਰ ਕੇ ਲਾਗੇ ਕਹਿ ਨਾਨਕ ਤੈ ਸੁਭੋ ਆਦਿਤ ਕਰਿਆ ਨਾਦ ਵਾਜੇ ਅੰਗ ਸੁਣੋ ਆਗਿਓ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪ੍ਰਪਾਇਆ ਉਤਰੇ ਸਗਲ ਵਸੂਰੇ ਦੁਖ ਰੋ ਸੰਤਾਪ ਉਤਰੇ ਸੁਣੀ ਸੱਚੀ ਬਾਣੀ ਸੰਤ ਸਾਜਣ ਭਏ ਸਰਸੇ ਪੂਰੇ ਗੁਰ ਤੇ ਜਾਣੀ ਇਹ ਪਣੀਤ ਕਹਤੇ ਸਤਿਗੁਰ ਰਹਿਆ ਪਰ ਨਿਰਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਪੂਰੇ ਸੁਨੋ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਾਤਮ ਦਿਵਸ ਰਾਤ ਹੋਏ ਧਾਈ ਧਾਇਆ ਕੀ ਹੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵਾਜੇ ਧਰਮ ਦੂਰ ਆਣੀ ਕੇ ਨੇੜੇ ਕੇ ਦੂਰ ਜਿਨੀ ਨਾਮ ਤੇ ਆਇਆ ਕਹੇ ਮਸਕਤ ਕਾਲ ਤੇ ਮੁਕੇ ਉਜਲੇ ਕੀਤੀ ਛੁੱਟੀ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਤਿਹ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਤਿਹ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਤੂੰ ਠਾਕੁਰ ਤੁਮ ਪਹਿ ਅਰਦਾਸ ਜੀਓ ਪਿੰਡ ਸਭ ਤੇਰੀ ਰਾਸ ਤੁਮ ਮਾਤ ਪਿਤਾ ਹਮ ਬਾਰਕ ਤੇਰੇ ਤੁਮਰੀ ਕਿਰਪਾ ਹੋਈ ਸੋ ਆਗਿਆ ਤੁਮਰੀ ਗਤ ਮਿਤ ਤੁਮਹੀ ਨਾਨਕ ਦਾਸ ਬੋਲੋ ਜੀ ਵਾਹਿਗੁਰੂ। ਅਰਦਾਸ ਇੱਕ ਓਂਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਏ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਤੇ ਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਏ। ਅਰਜਨ ਹਰ ਗੋਬਿੰਦਨੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਜਿਸ ਡਿਠੈ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਆ ਕਰ ਨਾਉ ਦਾਵੈ ਧਾਏ। ਸਭ ਥਾਈ ਹੋਏ ਸਹਾਏ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਏ ਸਹਾਏ। ਦਸਾਂ ਹੀ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦੀ ਕਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਪਿਆਰਿਆਂ ਚੌਂ ਸਾਹਿਬਜ਼ਾਦਿਆਂ 40 ਮੁਕਤਿਆਂ ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਛਕਿਆ ਦੇਗ ਚਲਾਈ ਤੇਗ ਵਾਹੀ। ਦੇ ਕੇ ਅੰਡਰ ਕੀਤਾ ਤਨਾ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀ ਦਿੱਤੇ ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ ਚਰਖੜੀਆਂ ਦੇ ਚੜੇ ਤਨ ਆਰਿਆਂ ਨਾਲ ਚਰਵਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਧਰਮ ਨਹੀਂ ਹਾਰਿਆ ਸਿੱਖੀ ਕੀ ਸੰਸਵਾਸਾਂ ਸੰਗ ਨਿਵਾਹੀ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਪੰਜਾਂ ਤਖਤਾਂ ਤੇ ਸਰਬੱਤ ਗੁਰਦੁਆਰਿਆਂ ਦਾ ਧਿਆਨ ਤਰਕੀ ਖਾਲਸਾ ਜੀ ਬੋਲੋ ਜੀ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤਾਵੇ। ਚਿਤਾਵਨ ਕਾ ਸਦਕਾ ਸਰਵ ਸੁਖ ਹੋਵੇ। ਜਾਂ ਜਾਂ ਖਾਲਸਾ ਜੀ ਸਾਹਿਬ ਤਾਂ ਤਹ ਰਚਿਆ ਰਿਆ ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਏ ਖਾਲਸਾ ਜੀ ਕੇ ਬੋਲ ਵਾਲੇ ਖਾਲਸਾ ਜੀ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਵਿਸਾਹ ਦਾਨ ਭਰੋਸਾ ਦਾਨ ਦਾਨਾ ਸਿਰਦਾਨ ਨਾਮਦਾਨ। ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਹੋਵੇ ਖਾਲਸਾ ਜੀ ਬੋਲੋ ਜੀ। ਸਿੱਖਾਂ ਦਾ ਮਾਨ ਨੀਵਾ ਮਤ ਉੱਚੀ ਮਤ ਦਾ ਰਾਖਾ ਆਪ ਵਾਹਿਗੁਰੂ ਹੈ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਨੇ ਤਾਣਿਆਂ ਦੇ ਤਾਣ ਨੇ ਉਟਿਆਂ ਦੀ ਉਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਪ ਹੀ ਦੇ ਹਜੂਰ ਪਵਿੱਤਰ ਚਰਨਾਂ ਕਮਲਾਂ ਵਿਖੇ ਅਰਦਾਸ ਬੇਨਤੀ ਹੈ। ਆਪ ਹੀ ਨੇ ਸਮੂਹ ਸਰਬਤ ਸੰਗਤਾਂ ਨੂੰ ਬਲ ਉਦਮ ਬਖਸ਼ਿਸ਼ ਕੀਤਾ ਜੀ। ਸੋ ਆਪ ਹੀ ਦਾ ਕੋਟਾਨ ਕੋਟ ਧੰਨਵਾਦ ਹੈ ਸ਼ੁਕਰ ਹੈ ਦਾਤਾਰ ਜੀਓ। ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਆਪ ਨਾਰਾਇਣ ਕਲਾ ਧਾਰ ਜਗ ਮਹਿ ਪਰਵਰਿਓ। ਐਸੇ ਦੀਨ ਦਿਆਲ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਅਤੇ ਇਸ ਗੁਰਦੁਆਰਾ ਸਾਹਿਬ ਦੀ ਜ਼ਮੀਨ ਦਾ ਜੋ 100 ਸਾਲਾ ਹੈ ਦਾਤਾਰ ਜੀ ਉਸ ਨੂੰ ਮਨਾਉਂਦਿਆਂ ਹੋਇਆਂ ਆਪ ਹੀ ਦੇ ਚਰਨਾਂ ਦੇ ਊਟ ਆਸਰੇ ਲਏ ਨੇ ਦਾਤਾਰ ਜੀਓ। 4 ਰੋਜ਼ਾ ਸਮਾਗਮ ਆਪ ਹੀ ਦੀ ਕਿਰਪਾ ਸਦਕਾ ਪ੍ਰਾਰੰਭ ਹੋਇਆ। ਕੱਲ੍ਹ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ। ਅੱਜ ਦੂਸਰੇ ਦਿਨ ਸੰਧਿਆ ਦੇ ਵੇਲੇ ਆਪ ਹੀ ਦੀ ਕਿਰਪਾ ਹੋਈ ਹੈ। ਇਸੇ ਵੇਲੇ ਖੁੱਲ੍ਹੇ ਪੰਡਾਲਾਂ ਵਿੱਚ ਖੁੱਲ੍ਹੇ ਦੀਵਾਨ ਹਾਲ ਦੇ ਵਿੱਚ ਦੀਵਾਨ ਸਜਾਏ ਗਏ ਨੇ। ਸੰਧਿਆ ਦੇ ਵੇਲੇ ਸੂਦਾਰ ਰਹਿਰਾਸ ਸਾਹਿਬ ਦਾ ਪਾਠ ਹੋਇਆ। ਉਪਰੰਤ ਗੁਰਬਾਣੀ ਦੇ ਸ਼ਬਦ ਕੀਰਤਨ ਅਤੇ ਕਥਾ ਵਿਚਾਰਾਂ ਹੋਈਆਂ। ਇਸ ਵੇਲੇ ਸਮਾਪਤੀ ਹੋਈ ਹੈ। 6 ਪੜਨ ਸਾਹਿਬ ਦੇ ਕੀਰਤਨ ਹੋਏ ਨੇ ਦਾਤਾਰ ਜੀ। ਸੋ ਆਪ ਹੀ ਦੀ ਪਵਿੱਤਰ ਬਾਣੀ ਦੇ ਪਾਠ ਨਿਤਨੇਮ ਕਰਦਿਆਂ ਸ਼ਬਦ ਕੀਰਤਨ ਗਾਇਨ ਕਰਦਿਆਂ ਕਥਾ ਵਿਚਾਰਾਂ ਕਰਦਿਆਂ ਇਸ ਵੇਲੇ 6 ਪੜਨ ਸਾਹਿਬ ਦੇ ਕੀਰਤਨ ਹੋਏ ਨੇ ਜੀ। ਅੱਖਰ ਵਾਦ ਘਾਟ ਭੁੱਲ ਚੁੱਕ ਮੁਆਫ ਕਰ ਦੇਣਾ। ਅੱਗੇ ਤੋਂ ਸੁਧ ਸਪਸ਼ਟ ਬਾਣੀ ਪੜ੍ਹਨ ਦੇ ਕੀਰਤਨ ਕਥਾ ਵਿਚਾਰਾਂ ਕਰਨ ਦੇ ਵੱਲ ਉਦਮ ਬਖਸ਼ਿਸ਼ ਕਰਨੇ। ਪੜ੍ਹੀ ਸੁਣੀ ਗੁਰਬਾਣੀ ਦਾ ਮਹਾਤਮ ਸਮੂਹ ਸੰਗਤਾਂ ਦੇ ਹਿਰਦਿਆਂ ਦੇ ਵਸਾਉਣਾ। ਦਿੱਤੇ ਉਪਦੇਸ਼ਾਂ ਦੇ ਚੱਲਣ ਦੇ ਬਲ ਉਦਮ ਬਖਸ਼ਿਸ਼ ਕਰਨੇ ਦਾਤਾਰ ਜੀਓ। ਬੇਅੰਤ ਸੰਗਤਾਂ ਨੇ ਆਪ ਹੀ ਦੇ ਚਰਨਾਂ ਦੀ ਹਾਜ਼ਰੀ ਭਰੀ ਹੈ। ਸਾਰੀ ਸੰਗਤ ਦੀ ਹਾਜ਼ਰੀ ਪ੍ਰਵਾਨ ਕਰੋ ਜੀ। ਆਪਣੇ ਦਰੋਂ ਕਰੋ ਸਿੱਖੀ ਸਿਦਕ ਭਰੋਸਾ ਨਾਮ ਦੀ ਦਾਤ ਬਖਸ਼ਿਸ਼ ਕਰੋ। ਸੁਭਾਵਨਾਵਾਂ ਸੰਪੂਰਨ ਕਰਨੀਆਂ ਬੇਅੰਤ ਸੰਗਤਾਂ ਵੱਲੋਂ ਅਰਦਾਸਾਂ ਬੇਨਤੀਆਂ ਕਰਵਾਈਆਂ ਨੇ। ਆਪ ਜਾਣੀ ਜਾਣੋ ਸਾਰੀਆਂ ਸੰਗਤਾਂ ਦੀਆਂ ਅਰਦਾਸਾਂ ਬੇਨਤੀਆਂ ਪ੍ਰਵਾਨ ਕਰਨੀਆਂ। ਗੁਰਮਤਿ ਅਨੁਸਾਰ ਮਨੋਭਾਵਨਾਵਾਂ ਸੰਪੂਰਨ ਕਰਨੀਆਂ ਦਾਤਾਰ ਜੀਓ। ਸੋ ਇਸ ਵੇਲੇ ਸਮਾਪਤੀ ਵੇਲੇ ਆਪ ਹੀ ਦੀ ਹਜ਼ੂਰੀ ਅੰਦਰ ਦੀਗ ਹਾਜ਼ਰ ਹੈ ਜੀ। ਆਪ ਹੀ ਦੇ ਦਰ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਪ੍ਰਸਾਦ ਸੰਗ ਛਕੇ ਜੋ ਵੀ ਛਕੇ ਆਪ ਹੀ ਦਾ ਪਵਿੱਤਰ ਨਾਮ ਸਤਨਾਮ ਸ੍ਰੀ ਵਾਹਿਗੁਰੂ ਜਪੇ ਜੀ। ਕਿਰਪਾ ਕਰੋ ਜੀ। ਇਸ ਵੇਲੇ ਸਮਾਪਤੀ ਹੈ। ਹੁਕਮਨਾਮਾ ਸਾਹਿਬ ਬਖਸ਼ ਕੇ ਸੰਗਤ ਨੂੰ ਨਦਰੋ ਨਦਰ ਨਿਹਾਲ ਕਰੋ ਜੀ। ਸਹੀ ਪਿਆਰੇ ਮਿਲੋ ਜਿਨਾ ਮਿਲਿਆ ਤੇਰਾ ਨਾਮ ਅਠੇ ਹੀ ਪੈਰ ਜਿਤਾਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਗਿਆ ਭਈ ਅਕਾਲ ਕੀ ਤਬੈ ਚਲਾਇਓ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ। ਗ੍ਰੰਥ ਜੀ ਮਾਨਿਓ ਪ੍ਰਗਟ ਗੁਰ ਜੋ ਕੋ ਮਿਲਵੋਚ ਹੈ ਕੁਝ ਸ਼ਬਦ ਮੈਂ ਗਾ ਖਾਲਸਾ ਕੀ ਰਹਿ ਨਾ ਖੁਆਰ ਹੋਏ ਸਭ ਮੇ ਬਚੇ ਸਰਨ ਜੋ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋਤਰੇ ਜੋ ਸਰਦਾ ਕਰ ਸੇਵ ਗੁਰ ਪਾਰ ਉਤਾਰਨ। ਜੋ ਸਰਦਾ ਕਰ ਸੇਵੰਦੇ ਗੁਰ ਪਾਰ ਉਤਾਰਨ। ਬੋਲੇ
ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਜੀ ਹਮ ਅਵਗੁਣ ਬਰੇ ਇੱਕ ਗੁਣ ਨਾਹੀ, ਅੰਮ੍ਰਿਤ ਛਾੜ ਵਿਖੈ ਵਿਖਾਈ। ਮਾਇਆ ਮੋਹ ਪਰਮ ਪੈ ਭੂਲੇ, ਸੁਤ ਦਾ ਰਾਸਿਓਂ ਪ੍ਰੀਤ ਲਗਾਈ। ਏਕ ਉਤਮ ਗੁਰ ਸੰਗਤ, ਤਿਹ ਮਿਲੰਦ ਜਮ ਤਰਾਸ ਮਿਟਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਨਾਈ। ਸੋ ਕਹੋ ਟਲ ਗੁਰ ਸੇਵੀਐ, ਐਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਜਨਮ ਮਰਨ ਜਾਇ। ਹੋਵੈ ਸਿਰਤ ਸੰਗੀ, ਗੁਰ ਅਸੋ ਗੁਰ ਸੋ ਜਤੀਐ। ਜਿਥੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀਐ। ਸੱਜਣ ਸੱਚਾ ਪਾਤਸ਼ਾਹ, ਜਿਸ ਸਹਾਵੈ ਸਾਹ। ਜਿਸ ਪਾਸ ਰਹਿਆ ਸੋਹੀਐ, ਕਰਨਾ ਦਾ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਤੀਜਾ, ਘਰ ਪਹਿਲਾ ਤੇਤੂ ਕੀ। ਇਕੋ ਓੰਕਾਰ ਸਤਿਗੁਰ ਪ੍ਰਸਾਦ, ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਓ। ਤੁਰ ਤੂੰ ਰੱਖਦਾ ਆਇਆ, ਪ੍ਰਸਾਦ ਜਾਨ ਤੁਧ ਰਾਖ ਲੈ ਹਰ ਜੀਓ। ਹਰਨਾਕਸ਼ ਮਾਰ ਪਚਾਇਆ, ਗੁਰਮੁਖਾਂ ਨੂੰ ਪ੍ਰਤੀਤ ਹੈ ਹਰ ਜੀਓ। ਮਨਮੁਖ ਪਰਮ ਭੁਲਾਇਆ, ਭਗਤਾਂ ਦੀ ਸਦਾ ਤੂੰ ਰੱਖਦਾ ਜੀਓ। ਤੁਰ ਤੂੰ ਰੱਖਦਾ ਆਇਆ, ਪ੍ਰਹਿਲਾਦ ਜਾਨ ਤੁਧ ਰਾਖ ਲੈ ਹਰ ਜੀਓ। ਹਰਨਾਕਸ਼ ਮਾਰ ਪਚਾਇਆ, ਗੁਰਮੁਖਾਂ ਨੂੰ ਪ੍ਰਤੀਤ ਹੈ ਹਰ ਜੀਓ। ਮਨਮੁਖ ਭਰਮ ਭੁਲਾਇਆ, ਹਰ ਜੀ ਇਹ ਤੇਰੀ ਵਡਿਆਈ। ਭਗਤਾਂ ਕੀ ਪੈਜ ਰਖ ਤੂੰ ਸੁਆਮੀ, ਭਗਤ ਤੇਰੀ ਸਰਣਾਈ ਰਹਾਉ। ਭਗਤਾਂ ਨੂੰ ਜਮ ਜੋਹਿ ਨ ਸਾਕੈ, ਕਾਲ ਨ ਨੇੜੇ ਜਾਈ। ਕੇਵਲ ਰਾਮ ਨਾਮ ਮਨ ਵਸਿਆ, ਨਾਵੇਂ ਹੀ ਮੁਕਤ ਪਾਈ। ਰਿੱਧ ਸਿੱਧ ਸਭ ਭਗਤਾਂ ਚਰਨੀ ਲਾਗੀ, ਗੁਰ ਕੈ ਸਹਿਜ ਸੁਭਾਈ। ਮਨਮੁਖਾਂ ਨੂੰ ਪ੍ਰਤੀਤ ਨ ਆਵੀ, ਅੰਤਰ ਲੋਭ ਸੁਆਓ। ਗੁਰਮੁਖ ਹਿਰਦੈ ਸ਼ਬਦ ਨ ਭੇਦਿਓ, ਹਰ ਨਾਮ ਨ ਲਾਗਾ ਭਾਉ। ਕੂੜ ਕਪਟ ਪਾਜ ਲਹਿ ਜਾਸੀ, ਮਨਮੁਖ ਫੀਕਾ ਆਲਾਉ। ਭਗਤਾਂ ਵਿੱਚ ਆਪ ਵਰਤਦਾ ਪ੍ਰਭ ਜੀ, ਭਗਤੀ ਹੂ ਤੂੰ ਜਾਤਾ। ਮਾਇਆ ਮੋਹ ਸਭ ਲੋਕ ਹੈ ਤੇਰੀ, ਤੂੰ ਏਕੋ ਪੁਰਖ ਵਿਦਾਤਾ। ਹਉ ਮੈਂ ਮਾਰ ਮਨਸਾ ਮਨੇ ਸਮਾਣੀ, ਗੁਰ ਕੈ ਸ਼ਬਦ ਪਛਾਤਾ। ਅਚਿੰਤ ਕੰਮ ਕਰੇ ਪ੍ਰਭ ਤਿਨ ਕੇ, ਜਨ ਹਰ ਕਾ ਨਾਮ ਪਿਆਰਾ। ਗੁਰ ਪ੍ਰਸਾਦ ਸਦਾ ਮਨ ਵਸਿਆ, ਸਭ ਕਾਜ ਸਵਾਰਨ ਹਾਰਾ। ਉਹਨਾਂ ਕੀ ਰੀਸ ਕਰੇ ਸੋ ਬਿਗੁਚੈ, ਜਿਨ ਹਰ ਪ੍ਰਭ ਹੈ ਰਖਵਾਰਾ। ਬਿਨ ਸਤਿਗੁਰ ਸੇਵੇ ਕਿਨੈ ਨ ਪਾਇਆ, ਮਨਮੁਖ ਭਉ ਕੋ ਮੋਏ ਬਿਲ ਲਾਈ। ਆਵੇ ਜਾਵੇ ਠੌਰ ਨ ਪਾਵੇ, ਦੁਖ ਮੈਂ ਦੁਖ ਸਮਾਈ। ਗੁਰਮੁਖ ਹੋਵੈ ਸੋ ਅੰਮ੍ਰਿਤ ਪੀਵੈ, ਸਹਜੇ ਨਾ ਸਾਚ ਸਮਾਈ। ਬਿਨ ਸਤਿਗੁਰ ਸੇਵੇ ਜਨਮ ਨ ਛੋੜੈ, ਜੇ ਅਨੇਕ ਕਰਮ ਕਰੈ ਅਧਿਕਾਈ। ਵੇਦ ਪੜ੍ਹੇ ਤੈ ਬਾਦ ਵਖਾਣੇ, ਬਿਨ ਹਰਿ ਪਤ ਗਵਾਈ। ਸੱਚਾ ਸਤਿਗੁਰ ਸਾਚੀ ਜਿਸ ਬਾਣੀ, ਪਜ ਛੂਟੇ ਗੁਰ ਸਰਣਾਈ। ਜਿਨ ਹਰਿ ਮਨ ਵਸਿਆ ਸੇ ਦਰ ਸਾਚੇ, ਦਰ ਸਾਚੈ ਸਚਿਆਰਾ। ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਕੋਈ ਨਾ ਮੇਟਣ ਹਾਰਾ। ਨਾਨਕ ਤਿਨ ਕੈ ਸਦ ਬਲਿਹਾਰੈ, ਜਿਨ ਹਰਿ ਰਾਖਿਆ ਉਰ ਤਾਰਾ। ਜਿਨ ਹਰਿ ਮਨ ਵਸਿਆ ਸੇ ਦਰ ਸਾਚੇ, ਦਰ ਸਾਚੈ ਸਚਿਆਰਾ।
ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਕੋਈ ਨਾ ਮੇਟਣ ਹਾਰਾ। ਸਤਿਬਲਿਹਾਰੈ ਜਿਨ ਹਰ ਰਾਖਿਆ ਉਰ ਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਗੁਰੂ ਮਹਾਰਾਜ ਦਾ ਹੁਕਮਨਾਮਾ ਸਾਹਿਬ ਬੇਸ਼ੱਕ ਜੋ ਸਕਰੀਨ ਦੇ ਉੱਪਰ ਸੰਗਤ ਨੇ ਪੜ੍ਹ ਲਿਖ ਕੇ ਵਿਚਾਰ ਨੂੰ ਸਮਝ ਲਿਆ ਹੈ। ਸੋਠ ਮਹੱਲਾ ਤੀਜਾ। ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਦੇ ਪਾਵਨ ਉਹਨਾਂ ਦੀ ਮੁਬਾਰਕ ਰਸਨਾ ਤੋਂ ਬਚਨ ਅਮੋਲਕ ਉਚਾਰਨ ਹੋਏ, ਜੋ ਘਰ ਪਹਿਲੇ ਦੇ ਵਿੱਚ ਉਚਾਰਿਆ ਹੈ। ਤੇ ਤੁਕੀ 3 ਪੰਕਤੀਆਂ ਦਾ ਇੱਕ ਪਦ ਹੈ, ਜੋ ਹੁਕਮਨਾਮਾ ਸਾਹਿਬ ਹੈ 637 ਤੇ 38 ਅੰਗ ਹੈ। 673 637 ਤੇ 38 ਪੇਜ 'ਤੇ ਸਵਾਇਮਾਨ ਹੈ। ਸੋ ਹੁਕਮਨਾਮਾ ਕਾਫੀ ਲੰਮਾ ਹੈ। ਕੇਵਲ ਰਹਾਉ ਦੀ ਪੰਕਤੀ ਜਿਹਨੂੰ ਸੈਂਟਰਲ ਆਈਡੀਆ ਕੇਂਦਰੀ ਭਾਵ ਬਣਾ ਕੇ ਹੁਕਮਨਾਮੇ ਦੀ ਵਿਚਾਰ ਕੀਤੀ ਜਾਂਦੀ ਹੈ। ਸੋ 2 ਪੰਕਤੀਆਂ ਰਹਾਉ ਦੀਆਂ ਸਰਵਣ ਕਰੀਏ। ਹਰ ਜੀ ਇਹ ਤੇਰੀ ਵਡਿਆਈ, ਹੇ ਹਰੀ ਵਾਹਿਗੁਰੂ ਪਰਮਾਤਮਾ ਜੀ, ਇਹ ਤੇਰੀ ਸੋਭਾ ਹੈ, ਮਹਿਮਾ ਵਡਿਆਈ ਹੈ। ਕਿਉਂਕਿ ਭਗਤਾਂ ਕੀ ਪੈਜ ਰੱਖ ਤੂੰ ਸੁਆਮੀ, ਭਗਤ ਤੇਰੀ ਸਰਣਾਈ। ਗੁਰੂ ਮਹਾਰਾਜ ਜੀ, ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਹਨ, ਜੋ ਤੇਰੇ ਭਗਤ ਹਨ ਉਹ ਤੇਰੀ ਸ਼ਰਨ ਦੇ ਵਿੱਚ ਚੱਲਦੇ ਹਨ ਜਾਂ ਹੁਕਮ ਦੇ ਵਿੱਚ ਚੱਲਦੇ ਹਨ। ਕਹਿੰਦੇ ਹਨ ਉਹਨਾਂ ਦੀ ਪੈਜ ਤੂੰ ਹਮੇਸ਼ਾ ਰੱਖਦਾ ਹੈ। ਭਗਤਾਂ ਕੀ ਪੈਜ ਰੱਖ ਤੂੰ ਸੁਆਮੀ, ਭਗਤ ਤੇਰੀ ਸਰਣਾਈ। ਜਿਹੜੇ ਭਗਤ, ਜਿਹੜੇ ਗੁਰਸਿੱਖ ਜਾਂ ਕਿਸੇ ਵੀ ਜਾਤ ਕਿਸੇ ਵੀ ਧਰਮ ਦਾ ਹੈ, ਜਿਹੜਾ ਪਰਮਾਤਮਾ ਦਾ ਊਟ ਆਸਰਾ ਲੈਂਦਾ ਹੈ, ਪਰ ਪਰਮਾਤਮਾ ਉਹਦੀ ਇੱਜ਼ਤ ਪੈਜ ਦੋਨੇ ਲੋਕਾਂ ਦੇ ਵਿੱਚ, ਲੋਕ ਤੇ ਪਰਲੋਕ ਦੇ ਵਿੱਚ ਰੱਖਦਾ ਹੈ। ਇਹ ਪਰਮਾਤਮਾ ਦਾ ਬਿਰਦ ਹੈ। ਉਹ ਭੁੱਲਾਂ ਚੁੱਕਾਂ ਦੀ ਖਿਮਾ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।